ਦੀਵੇ ਦੀ ਲੋ ਮਾਈਆ। ਲੋਕਾਂ ਭਾਣੇ ਫੁੱਲ ਮਹਿਕਦੇ, ਆਵੇ ਤੇਰੀ ਖੁਸ਼ਬੂ ਮਾਈਆ। ਜ਼ਰਾ ਅੱਖ ਤੇ ਮਿਲਾ ਚੰਨਵੇ, ਮੁੱਖ ਤੇਰਾ ਵੇਖ ਵੇਖ ਕੇ ਸਾਡੇ ਚੱਲਦੇ ਨੇ ਸਾਹ ਚੰਨਵੇ। ਇਹ ਦਿਲਾਂ ਦੇ ਤਜ਼ਰਬੇ ਨੇ, ਬੁੱਲ ਜਦੋਂ ਚੁੱਪ ਬੈਠਦੇ ਫਿਰ ਨੈਣ ਗੱਲਾਂ ਕਰਦੇ ਨੇ। ਕੰਧੇ ਵਾਲਾ ਚ ਕਲਿੱਪ, ਕਲਿੱਪ ਮਾਈਆ ਬੇਬੇ ਕੀ ਸੀ ਕਲਿੱਪ? ਗੁੰਦੇ ਵਾਲਾਂ ਚ ਪਿੰਨ ਮਾਈਆ, ਗੁੰਦੇ ਵਾਲਾਂ ਚ ਪਿੰਨ ਮਾਈਆ। ਰੱਬ ਸਾਨੂੰ ਬੈਠਾ ਬਦਲਾ ਲਿਆ। ਆਜਾ ਪੁੱਤ, ਹੋਰ ਪੁੱਤ ਬੱਦਲ ਪਾੜ ਜੇ ਇੰਨੀ ਉੱਚੀ। ਅੱਛਾ ਆਜਾ ਪੁੱਤ। ਆ ਗਿਆ ਤੁਹਾਡੀ ਉਹ ਭੈਣ ਨੂੰ। ਮੁੰਡੇ ਦੀ ਆਵਾਜ਼ ਬਹੁਤ ਭਾਰੀ ਨਹੀਂ ਹੋ ਗਈ? ਬੇਜਰ ਕਾ ਪਹੁੰਚੀ ਜਾਗ ਪਿਆ, ਜਿੱਦੀ ਕਰ। ਬੇਬੇ ਤੂੰ ਲੇਟ ਹੋ ਜਾਣਾ, ਤੂੰ ਸਾਨੂੰ ਬਰਬਾਦ ਕਰ। ਬੇਬੇ ਤੂੰ ਜਾ ਇਹ ਤੋਂ। ਬੇਬੇ ਤੂੰ ਭੱਜ, ਮੂਰੇ ਜਾ, ਤੂੰ ਜਾ। ਉਹ ਬੁੱਟੇ, ਉਹ ਆ ਜਾ, ਓਏ ਆ ਜਾ, ਭੱਜ ਕੇ ਰਿਹਾ, ਉਹ ਭੱਜ ਕੇ ਜਾਣਾ ਚਾਹੀਦਾ। ਹੈ ਲੋ ਕੀ ਚੀਜ਼ ਸੀ ਓਏ? ਓ ਉਧਰ ਭੱਜ ਗਏ ਓਏ, ਚਲੋ। ਤੁਸੀਂ ਤਾਂ ਸੱਤ ਵਾਰੀ ਆਵਾਜ਼ ਲਾਉਣੀ ਸੀ। ਆ ਜਾ ਪੁੱਤ, ਆ ਜਾ ਓਏ, ਆ ਜਾ। ਪਿੱਛੇ ਹੀ ਆ, ਪਿੱਛੇ ਬੱਚੋ ਬੱਚੋ, ਫਿਰ ਮਰ ਗਿਆ ਕੋਈ ਟੂਣਾ ਕਰ ਗਿਆ। ਓ ਚੱਲ ਬੁੱਟੇ। ਓ ਸਰਪੰਚ, ਉਹ ਤਾਂ ਭੱਜ ਕੇ ਨਿਕਲ ਗਏ। ਸਵੇਰੇ ਪੰਚਾਇਤ ਕਰਦੇ ਆ, ਸ਼ੱਕ ਸਵੇਰੇ ਕੱਢਾਂਗੇ। ਆ ਜਾ ਬੇਬੇ, ਤੈਨੂੰ ਕੀ ਨਹੀਂ ਕਿਹਾ ਸੀ 8 ਫੁੱਟ ਦੀ ਕੰਧ ਟੱਪਣ ਨੂੰ? ਹੈ ਵਾਹਿਗੁਰੂ ਵਾਹਿਗੁਰੂ ਕਰਦੀ ਲੰਘ ਜਾਂਦੀ, ਲੋਕਾਂ ਲੱਗਣਾ ਸੀ ਬੇਬੇ ਗੁਰੂ ਘਰ ਚੱਲੀ ਆ। ਮੇਰਾ ਕਿਹੜਾ ਦਿਲ ਕਰਦਾ ਸੀ ਕੰਧ ਟੱਪਣ ਦਾ? ਮੈਂ ਤਾਂ ਆਪਦੇ ਜਾਣੇ ਸਿੱਧੀ ਭੱਜੀ ਸੀਗੀ, ਉਹ ਤਾਂ ਕੰਧ ਆ ਗਈ ਵਿੱਚ। ਮੈਥੋਂ ਬੁੜੀ ਤੋਂ ਮੁੜਨਾ ਹੋਇਆ, ਮੱਲੋ ਮੱਲੀ ਮੈਨੂੰ ਕੰਧ ਟੱਪਣੀ ਪੈ ਗਈ। ਇਹ ਕਿਹੋ ਜਿਹੀ ਬੁੱਢੀ ਹੋਈ ਤੂੰ? ਮੁੜਿਆ ਤੇ ਤੂੰ ਗਿਆ ਨੀ, ਕੰਧ ਤੂੰ 8 ਫੁੱਟ ਦੀ ਟੱਪ ਗਈ ਆ। 8 ਫੁੱਟ ਤਾਂ ਪੁੱਤ ਆਪਣੇ ਕੱਢੀ ਹੈ, ਉਧਰ ਤਾਂ 17 ਫੁੱਟ ਦੀ ਸੀ। ਡਿੱਗਦੇ ਡਿੱਗਦੇ ਇੱਕ ਵਾਰੀ ਤਾਂ ਰਾਹ 'ਚ ਮੈਨੂੰ ਲੱਗਿਆ, ਆਪਣੇ ਪੋਤੇ ਦਾ ਮੂੰਹ ਦੇਖ ਕੇ ਬਿਨਾਂ ਹੀ ਤੁਰ ਗਈ ਮੈਂ ਤਾਂ। ਡਿੱਗਦੀ ਨੂੰ ਰੱਬ ਦਾ ਨਾਂ ਨਾ ਚੇਤੇ ਆਇਆ। ਬੇਬੇ ਦੀਆਂ ਟੁੱਟੀਆਂ ਮੇਰੀਆਂ ਤੁਸੀਂ ਤੜਾਉਣੀਆਂ, ਤੁਹਾਨੂੰ ਮੈਂ ਦੱਸਾਂ ਯਾਰ, ਮਾੜੀ ਮੋਟੀ ਸੰਗ ਕਰ ਲਓ, ਪਿੰਡ ਦਾ ਪੰਚਾਇਤ ਮੈਂਬਰ ਆ ਮੈਂ। ਜੇ ਕਿਤੇ ਫੜੇ ਜਾਂਦਾ ਨਾ, ਜਲੂਸ ਬਹੁਤ ਨਿਕਲਣਾ। ਇਹ ਫੜੇ ਤਾਂ ਨਹੀਂ ਗਏ? ਉਹ ਮੈਂਬਰਾ ਘਰ ਹੀ ਹੈ। ਓ ਯਾਰ ਬੂਟੇ, ਐ ਤਾਂ ਫਿਰ ਜਿਹੜਾ ਮਰਜ਼ੀ ਕੁਝ ਫੜੇ ਗਈ। ਸਵੇਰੇ ਸਵੇਰੇ ਪੰਚਾਇਤਾਂ ਕਿੱਧਰ? ਤੂੰ ਤਾਂ ਮੈਂਬਰ ਐਂ ਕਰੀ ਜਾਂਦਾ ਯਾਰ, ਜਿਵੇਂ ਤੈਨੂੰ ਪਤਾ ਹੀ ਨਹੀਂ ਹੁੰਦਾ ਪਿੰਡ 'ਚ ਹੋ ਕੀ ਰਿਹਾ। ਸਾਨੂੰ ਤਾਂ ਕੁਝ ਵੀ ਨਹੀਂ ਪਤਾ ਕੀ ਹੋਇਆ। ਓ ਬੇੜਾ ਬਹਿ ਗਿਆ ਕਿਸੇ ਦਾ, ਪਿੰਡ 'ਚ ਕੋਈ 5 ਟੂਣਾ ਕਰ ਗਿਆ। 5 ਹੋ ਗਏ? ਤੁਹਾਡੇ 'ਚ ਦੇਖਿਆ ਕਿਸੇ ਨੇ ਕੋਈ, ਕਿਤੇ ਸ਼ੱਕ ਸ਼ੁੱਕ ਹੋਵੇ? ਮੈਂ ਦੇਖਿਆ ਇੱਕ ਤਾਂ ਯਾਰ, ਉਹਨਾਂ 'ਚੋਂ ਗੰਢ ਜੀ ਸੀ, ਖਿਲਰੇ ਜੇ ਵਾਲਾਂ ਵਾਲੀ, ਝੱਟ ਕੰਧ ਟੱਪ ਗਈ। ਊਂ ਪਤਾ ਤਾਂ ਨਹੀਂ ਲੱਗਿਆ ਵੀ ਕੀ ਚੀਜ਼ ਸੀ, ਬਸ ਡਿੱਗਣ ਦੀ ਆਵਾਜ਼ ਆਈ ਆ ਧੜਮ। ਬੇਬੇ ਤੂੰ ਕਿਵੇਂ ਸੇਕਾ ਜਾ ਦਈ ਜਾਣੀ ਹੈ, ਕਿਤੇ ਡਿੱਗ ਡੁੱਗ ਪੀ? ਫੱਕ,
बैटिंग में अपने कौशल का इस्तेमाल करें वन एक्स बैट्स। बे मैं गोड्डियां दी ग्रीस ठीक कर दी हां, अभी गोड्डे चलन लग जान। भाई होर देखा वे कहने कुछ। ओ जेड़े दूजे दो सी ओ भी भज गए। ओ बस जांदे होए कहंदे सीगे जेड़ी चीज 17 फुट डूंगे टोए च डिगी टुटी भजी ता जरूर हो। चल फिर ता हुण जावे नहीं सकदी हुणी। ਲੈ ਭਾਈ ਮੈਂ ਤੁਹਾਡੇ ਵਾਸਤੇ ਨਾ ਚਾਹ ਬਣਾ ਕੇ ਲਿਆਉਣੀ ਆ। ਉਹ ਬੇਬੇ ਖੁੰਡੀ ਤੇਰੀ ਇੱਥੇ ਰਹਿ ਗਈ। ਬੇ ਮੇਰੀ ਗਰੀਸ ਗਰਮ ਹੋ ਗਈ, ਹੁਣ ਖੁੰਡੀ ਖਾਂਡੀ ਦੀ ਲੋੜ ਨੀ ਪੁੱਤ। ਮੈਨੂੰ ਲੱਗਦਾ ਬੇਬੇ ਨੇ ਖੰਡ ਖਿਲਾਰ ਲਈ। ਦੇਖ ਲਓ ਕਿਤੇ ਬੇਬੀ ਤਾਂ ਨਹੀਂ ਖਿਲਰ ਗਈ। ਮੈਨੂੰ ਲੱਗਦਾ ਦੁੱਧ ਖਾਣੀ ਇੱਥੇ ਰੱਖਤਾ। ਮੈਨੂੰ ਲੱਗਦਾ ਬੇਬੇ ਨੇ ਦੁੱਧ ਵੀ ਡੋਲ ਲਿਆ। ਯਾਰ ਜੇ ਇਹਨਾਂ ਨੁਕਸਾਨ ਕਰਦੀ ਇਹਨੂੰ ਪੇਕੀ ਕਿਉਂ ਨਹੀਂ ਤੋੜਦੇ? ਮੇਰੀ ਮੰਨੋ ਮਤਾ ਪਾਲੋ ਬਈ, ਅੱਜ ਤੋਂ ਬਾਅਦ ਜਿਹੜਾ ਬੰਦਾ ਪਿੰਡ 'ਚ ਟੂਣਾ ਕਰਦਾ ਦਿਸ ਗਿਆ ਉਹਦੇ ਸਿੱਧਾ ਗੋਲੀ ਮਾਰ। ਆ ਜੀ ਫਿਰ ਸ਼ਾਮ ਨੂੰ ਥੜੇ ਤੇ ਮਤਾ ਪਾਵਾਂਗੇ, ਚਾਹ ਕੈਂਸਲ ਕਰਦੀ। ਚਲੋ ਬਈ ਟਾਈਮ ਸਿਰ ਆ ਜੀ ਭਾਈ। ਚਾਹ ਪੱਤੀ ਮੈਨੂੰ ਲੱਗਦਾ ਰਸੋਈ ਚ ਰਹਿ ਗਈ। ਰਹਿਣ ਦੇ ਬੇਬੇ ਗਏ ਹੋ। ਮੇਰੇ ਫੜੋ ਮੇ ਫੜੋ ਅਬੇ ਮੇਰੀ ਖੁੰਡੀ, ਹਾਏ ਮੈਂ ਮਰ ਗਈ। ਜਾ ਤੂੰ ਪਾਣੀ ਹੋਰ ਗਰਮ ਕਰਕੇ ਲਿਆ। ਜੇ ਐਤਕੀ ਬਾਬੇ ਨੇ ਟੂਣੇ ਟਾਣੇ ਨੂੰ ਕਹਿ ਦਿੱਤਾ ਨਾ, ਤਿਆਰ ਰਿਹਾ ਜੀ ਗੋਲੀ ਖਾਣ ਵਾਸਤੇ। ਪੁੱਤ ਮੈਂ ਤਿਆਰ ਹਾਂ ਆਪਦੇ ਪੋਤੇ ਵਾਸਤੇ ਸ਼ਹੀਦ ਹੋਣ ਲਈ। ਆਪਾਂ ਉਦੋਂ ਤੱਕ ਨਹੀਂ ਹਟਣਾ ਜਦੋਂ ਤੱਕ ਬਾਬੇ ਦੇ ਹੱਥ ਖੜੇ ਨਹੀਂ ਹੁੰਦੇ। ਲਓ ਜੀ ਬਾਬੇ ਦੇ ਹੱਥ ਖੜੇ ਆ, ਹੁਣ ਬਾਬਾ ਕੁਛ ਨਹੀਂ ਕਰ ਸਕਦਾ। ਬਾਬਾ ਜੀ ਆਏ ਨਾ ਕਹੋ, ਥੋੜੀ ਕਿਰਪਾ ਕਰ ਦੋ। ਕਿਰਪਾ? ਫਿਰ ਬੀਬਾ ਤੈਨੂੰ 1.25 ਮਹੀਨਾ ਡੇਰੇ ਦੀ ਸੇਵਾ ਲਾਉਣੀ ਪੈਣੀ ਹੈ, ਉਹ ਵੀ ਤਨੋ ਮਨੋ। ਬਾਬਾ ਜੀ ਇਹ ਤਾਂ ਨਾ ਮੈਸਾਂ ਹੱਥ ਪਈਆਂ ਹੋਈਆਂ ਨੇ, ਮੈਂ ਸੇਵਾ ਕਰਦਿਆ ਕਰੂੰਗੀ। ਉਹ ਬਜ਼ੁਰਗਾਂ ਤੋਂ ਕਾਹਦੀ ਸੇਵਾ ਕਰਾਉਣੀ ਹੈ? ਉਹ ਜਿਹਦੇ ਹੱਥ ਮੈਸਾਂ ਲੱਗਣੀਆਂ ਸੀ ਉਹ ਡੇਰੇ ਦੀ ਸੇਵਾ ਕਰਦੀ ਫਿਰਦੀ ਹੈ, ਤੇ ਜਿਹਨੇ ਡੇਰੇ ਦੀ ਸੇਵਾ ਕਰਨੀ ਉਹਦੇ ਹੱਥ ਮੈਸਾਂ ਲੱਗੀਆਂ ਹੋਈਆਂ ਨੇ। ਤੁਸੀਂ ਐਂ ਕਰੋ, ਤੁਸੀਂ ਡਾਕਟਰ ਕੋਲ ਜਾਓ। ਤੁਹਾਡੀਆਂ ਰਿਪੋਰਟਾਂ ਦੇਖ ਕੇ ਲੱਗਦਾ ਅਜੇ 1% ਚਾਂਸਿਸ ਹੈਗੇ ਬੱਚਾ ਹੋਣ ਦੇ। ਡਾਕਟਰ ਸਾਹਿਬ 6 ਸਾਲ ਹੋ ਗਏ ਤੁਹਾਨੂੰ ਆਈ ਕਹਿੰਦਿਆਂ ਨੂੰ, ਮਾੜਾ ਮੋਟਾ ਕੋਈ ਪਰਸੈਂਟ ਹੀ ਉੱਤੇ ਥੱਲੇ ਕਰਕੇ ਵੇਖ ਲਓ, 1.5 ਕਰ ਲਓ ਇਹਨੂੰ। ਦੇਖੋ ਜੀ ਇਹ ਤਾਂ ਰੱਬ ਹੀ ਕਰ ਸਕਦਾ। ਹੁਣ ਤੁਸੀਂ ਮੈਨੂੰ ਲੈ ਲਓ, ਮੈਂ ਆਪ 7 ਸਾਲ ਬਾਅਦ ਹੋਇਆ ਸੀ। ਤੇ ਮੈਂ ਦੱਸ ਇਹਦਾ ਮਤਲਬ ਇਹਨਾਂ ਦਾ ਨਿਆਣਾ ਜਾਂ ਤਾਂ ਡਾਕਟਰ ਬਣੂਗਾ ਜਾਂ ਨਰਸ। ਕੋਈ ਗੱਲ ਨਹੀਂ, ਫਿਕਰ ਨਾ ਕਰ, ਕੁਝ ਨਹੀਂ ਹੁੰਦਾ। ਆਹੀ ਤਾਂ ਫਿਕਰ ਹੈ ਕਿ ਕੁਝ ਨਹੀਂ ਹੁੰਦਾ ਯਾਰ, ਐਸੇ ਆਪ ਨਿਆਣੇ ਆ, ਆਪਣਾ ਆਪ ਤਾਂ ਆਪਣੇ ਤੋਂ ਸੰਭਾਲਿਆ ਨਹੀਂ ਜਾਂਦਾ। ਕੋਈ ਨਹੀਂ ਦੇਊਗਾ ਰੱਬ, ਰੱਬ ਦੇਊਗਾ। ਕੁਲਫੀ ਖਾਏਂਗੀ? ਕਿਹੜੀ? ਸੰਤਰੇ ਵਾਲੀ। ਤੁਸੀਂ? ਮੈਂ ਮੋਟੀ ਸੰਤਰੇ ਵਾਲੀ। ਤੁਹਾਡਾ ਤਾਂ ਵਧੀਆ ਨਾ, ਆਪ ਪੀ ਕੇ ਸੌਂ ਜਾਂਦੇ ਹੋ।
ਕਾਹਦੀ ਫਿਕਰ? ਇਹਨੇ ਨਾਲ ਮੇਰਾ ਕੀ ਹੋਣਾ? ਘੱਟ ਹੈ ਜ਼ਿਆਦਾ ਹੀ ਸੋਚ ਲੈਂਦੇ ਹਾਂ ਨਾ। ਵੱਡੀ ਮੰਮਾ ਮੈਨੂੰ ਗੋਦੀ ਚੱਕ ਲਾ। ਪਾਸੇ ਹੋ। ਵੱਡੀ ਮੰਮਾ ਡਾਕਟਰ ਕੀ ਕਹਿੰਦੇ, ਮੇਰੀ ਦੂਜੀ ਬਾਹ ਮੇਰਾ ਛੋਟਾ ਭਾਈ ਆਊਗਾ ਕਿ ਨਹੀਂ? ਆਊਗਾ ਪੁੱਤ, ਆਊਗਾ, ਥੋੜਾ ਲੇਟ ਆਊਗਾ। ਫਿਰ ਕੀ ਲੋੜ ਹੈ ਜੇ ਲੇਟ ਆਊਗਾ, ਮੈਂ ਹੈਗਾ ਨਾ ਵੱਡੀ ਮੰਮਾ। ਭੱਜ ਜਾ ਤੂੰ ਆਪਦੀ ਬੇਬੇ ਕੋਲ, ਚੱਲ। ਵੱਡੀ ਮਾਮਾ ਕਰਦਾ, ਇਹਦੀ ਮਾਂ ਇਹਨੂੰ ਸਿਖਾ ਕੇ ਭੇਜਦੀ ਹੈ। ਬੇਬੇ ਮੈਨੂੰ ਲੱਗਦਾ ਜ਼ਮੀਨ ਆਪਣੇ ਹੱਥੋਂ ਗਈ। ਕਿਉਂ ਪੁੱਤ, ਕੋਈ ਜਵਾਕ ਹੋਣ ਵਾਲਾ ਉਹਨਾਂ ਦੇ ਘਰੇ, ਕੋਈ ਕੋਈ ਖੁਸ਼ ਖਬਰੀ ਆ? ਬੇਬੇ ਕੋਈ ਖੁਸ਼ ਖਬਰੀ ਨੀ, ਬਸ ਉਹ ਚਲਾਕ ਬੜੇ ਨੇ। ਹਾਏ ਹਾਏ ਵੇ, ਤੂੰ ਤੇ ਤਰਾ ਹੀ ਕਰਤਾ ਸੀ। ਵੇ ਪੁੱਤ ਵੇ, ਆਪਾਂ ਘੱਟ ਚਲਾ ਕੇ ਆ, ਪੂਰੇ 50 ਕਿੱਲੇ ਜ਼ਮੀਨ ਆ, ਕਿਸੇ ਤਰ੍ਹਾਂ ਵੱਡੀ ਮੰਮਾ ਬਣਾ ਲਾ ਉਹਨੂੰ। ਠੀਕ ਆ ਬੇਬੇ, ਮੈਂ ਕੁਝ ਕਰਦਾ, ਪਰ ਮੇਰੇ ਤੋਂ ਇਹ ਸਕੂਲ ਦਾ ਜੱਬ ਨਹੀਂ ਹੋਣਾ। ਨਾ ਜਾਈ ਸਕੂਲ, ਸਕੂਲਾਂ 'ਚ ਕੀ ਰੱਖਿਆ ਹੋਇਆ? ਕਿਉਂ ਨੀ ਤੂੰ ਜਾਣਾ ਸਕੂਲ ਓਏ? ਉਹ ਤੂੰ ਚੁੱਪ ਕੀਤਾ ਰਹਿ, ਉਹਨੂੰ ਬਣਾ ਲਾ ਡੀਸੀ। ਪੁੱਤ ਛੇਤੀ ਕੁਛ ਕਰ ਲਾ, ਹਾਲੇ ਤਾਂ ਤੂੰ ਗੱਲੋ ਮੋਲੂ ਜਿਹਾ, ਵੱਡਾ ਹੋ ਕੇ ਤੇ ਮੈਨੂੰ ਵੀ ਚੰਗਾ ਨੀ ਲੱਗਣਾ। ਮੈਨੂੰ ਤੇ ਡਰ ਆ ਕਿਤੇ ਦੂਜਾ ਕੰਮ ਹੀ ਨਾ ਕਰ ਲੈਣਾ। ਗੱਲ ਸੁਣ ਪੁੱਤਰ, ਆਪਾਂ ਦੂਆ ਕੰਮ ਨਾ ਕਰ ਲਈਏ। ਕੀ? ਮੇਰੀ ਗੱਲ ਤਾਂ ਬੁਰਾ ਨਾ ਮੰਨੀ, ਜੇ ਗੱਡੀ ਦਾ ਟਾਇਰ ਪੈਂਚਰ ਹੋ ਜੇ ਤਾਂ ਆਪਾਂ ਸਟਿੱਪਣੀ ਲਾ ਕੇ ਗੱਡੀ ਚਲਦੀ ਕਰ ਲੈਂਦੇ ਹਾਂ। ਹਾਂ ਬੇਬੇ, ਪਰ ਇਹਦੇ 'ਚ ਬੁਰਾ ਮੰਨਣ ਵਾਲੀ ਕਿਹੜੀ ਗੱਲ ਹੈ? ਤੂੰ ਸਮਝੀ ਨੀ ਪੁੱਤ, ਮੇਰਾ ਮਤਲਬ ਬਈ ਜੇ ਛੁੱਟੀਆਂ ਗਿੱਲੀਆਂ ਹੋਣ ਤਾਂ ਨਾਲ ਸੁੱਕੀਆਂ ਰਲਾ ਕੇ ਅੱਗ ਬਾਲ ਕੇ ਰੋਟੀ ਪੱਕਦੀ ਹੋ ਜਾਂਦੀ ਹੈ, ਸਮਝ ਗਈ? ਪਰ ਬੁਰਾ ਮੰਨਣ ਵਾਲੀ ਤਾਂ ਇਹਦੇ 'ਚ ਵੀ ਕੋਈ ਗੱਲ ਨਹੀਂ। ਜੇ ਤੇਰੇ ਖਸਮ ਦਾ ਦੂਜਾ ਵਿਆਹ ਕਰਦੀ ਹੁਣ, ਸਮਝ ਗਈ? ਇਹ ਬਹੁਤ ਬੁਰਾ ਮੰਨਣ ਵਾਲੀ ਗੱਲ ਆ, ਤੁਸੀਂ ਵੀ ਰਲ ਗਏ ਬੇਬੇ। ਪੁੱਤ ਮੈਂ ਤੇਰੇ ਭਲੇ ਬਾਰੇ ਸੋਚਦੀ ਹਾਂ, ਜੇ ਤੂੰ ਆਪਦੇ ਹੱਥੀਂ ਲੈ ਕੇ ਆਏਗੀ ਤਾਂ ਤੇਰੇ ਅੱਖੇ 'ਚ ਰਹੂਗੀ, ਜੇ ਉਹ ਲਾਇਆ ਆ ਤਾਂ ਔਖਾ ਹੋ ਜੂਗਾ। ਬੇਬੇ ਉਹ ਐਵੇਂ ਤੇ ਹੈ ਹੀ ਨਹੀਂ, ਸਾਰੇ ਬੰਦੇ ਇਹੋ ਜਿਹੇ ਹੁੰਦੇ ਆ, ਹੈ ਨਹੀਂ ਉਹ ਜਿਹਾ। ਅਰੇ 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 ਮੈਂਬਰ ਸਾਹਿਬ, ਆਪ ਕਾਹੇ ਕਸ਼ਟ ਕਰਤ ਹੋ? ਅਰੇ ਤੂੰ ਕਿਆ ਹੋ ਗਈ, ਤੂੰ ਵੀ ਤਾਂ ਪਿਛਲੇ 10 ਸਾਲ ਸੇ ਹਮਾਰੇ ਘਰ ਮੇਂ ਕਾਮ ਕਰਤ ਹੋ, ਅਬ ਤੋ ਸੱਚ ਮੇਂ ਘਰ ਕੀ ਜੀ ਹੀ ਲਗਤਾ। ਅਰੇ ਵਾਹ, ਕਾ ਬਾਤ ਹੈ, ਹਮਰੇ ਸਾਥ ਰਹਿ ਰਹਿ ਕਰ ਆਪਕੀ ਬੋਲੀ ਇਕਦਮ ਸੁਧਰ ਗਈ ਹੈ। ਓਹ, ਇਹਨੂੰ ਤਾਂ ਰਹੀ ਗਿਓ। ਅਰੇ ਉਹ ਆਪ ਰਖਵਾਏ ਨਾ ਤੋ ਇਹਨੋ ਕੀ ਕਮੀ ਹਮਕੋ ਮਹਿਸੂਸ ਹੀ ਨਹੀਂ ਹੋਈ, ਬਹੁਤ ਹੀ ਅੱਛੇ ਹੋ ਆਪ। ਹਾਂ ਬਗਲੀ। ਅਰੇ ਮੀਨਾ, ਕੋਨੋ ਚੀਜ਼ ਕੀ ਜ਼ਰੂਰਤ ਹੋ ਤੋ ਬਿਨਾਂ ਸੰਕੋਚ ਉਠਾ ਕੇ ਲੈ ਜਾਇਆ ਕਰਤ। ਮੈਨੂੰ ਤਾਂ ਲੱਗਦਾ ਕਿਤੇ ਇਹਨੂੰ ਨਾ ਲੈ ਜੇ। ਚਲੀ ਮੇਰੀ ਰਾਂਝੀ। ਅਰੇ ਰਾਂਝੀ ਕਿਉਂ?
अरे अगर रांझे ने 12 साल वैंसे चलाई, तूने भी तो 13 साल गोबर उठाया। कोई नहीं मेरी रांझे की हो गए हो। क्या टुकड़ देख रही हो, भांडे मांजो, देऊंगा कि टोटी के नीचे। ਕਾਹਨੂੰ ਨਵੀਂ ਵਿਆਹੀ ਨੂੰਹ ਨੂੰ ਮੱਥੇ ਲਾਉਣਾ। ਚੱਲ ਪੁੱਤ ਅੰਦਰ, ਚੱਲ ਚੱਲ ਛੇਤੀ ਚੱਲ। ਕੋਈ ਕੰਬੇ ਨਹੀਂ, ਵਿਹਲੜ ਜੀ ਬਹਿ ਜਾਂਦੀ ਹੈ। ਚਲੋ ਪਿਛਲੇ ਬੂਹੇ ਤੇ ਲੰਘਦੇ ਹਾਂ। ਤੂੰ ਕਿੱਥੇ ਸੀ ਪੁੱਤ? ਮਸਾਂ ਤੰਦੂਰ 'ਚ ਪਾਇਆ। ਕੁੜੀਆ ਕੀ ਕਰਦਾ ਤੂੰ? ਇੰਨਾ ਔਖਾ ਮੈਂ ਤਪਾਇਆ। ਲਓ ਲਾਤੀਆਂ ਸੁੱਕੀਆਂ ਛਿੱਟੀਆਂ, ਹੁਣ ਬਲ ਜੂਗੀ ਅੱਗ, ਪੱਕਦੀ ਹੋ ਜੂਗੀ ਰੋਟੀ। ਤੂੰ ਨਿਰਮਲ ਨਾਲ ਗੱਲ ਕਰ ਲਈ? ਜਦੋਂ ਸੌਦਾ ਕਰਨਾ ਹੋਏ ਨਾ ਬੇਬੇ, ਸਾਹਮਣੇ ਸਾਈ ਰੱਖ ਤੋਂ ਬੰਦਾ ਮਨਾ ਨਹੀਂ ਕਰਦਾ। ਹੁਣ ਆਪਾਂ ਵੀ ਕੁੜੀ ਨੂੰ ਰੁਪਈਆ ਦੇ ਕੇ ਇਹਨਾਂ ਨਾਲ ਗੱਲ ਕਰਨੀ ਹੈ। ਮੈਂ ਸਮਝੀ ਨਹੀਂ ਜੀ, ਤੁਸੀਂ ਮੁੰਡੇ ਦੀ ਮਾਂ? ਮਾਂ ਜੀ। ਅੱਛਾ, ਤੇ ਪੁੱਤ ਤੂੰ? ਮੈਂ ਜੀ ਮੁੰਡੇ ਦੀ ਘਰ ਵਾਲੀ। ਕਿਹੜੇ ਮੁੰਡੇ ਦੀ ਘਰ ਵਾਲੀ? ਜਿਹਦੀ ਆ ਮਾਂ ਹੈ। ਤਾਂ ਫਿਰ ਹੁਣ ਲੱਭਦੇ ਕੀ ਫਿਰਦੇ ਹੋ? ਦੂਜੀ ਘਰ ਵਾਲੀ। ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਜੀ? 50 ਕਿੱਲਿਆਂ ਦਾ ਮਾਲਕ, ਨਸ਼ੇ ਪੱਤੇ ਤੋਂ ਰਹਿਤ, ਇੱਕ ਤੂੰ ਇੰਨੀ ਚੰਗੀ, ਤਾਂ ਸਾਨੂੰ ਕੀ ਇਤਰਾਜ਼ ਹੋਣਾ ਕੁੜੇ? ਆ ਲਓ ਫੜੋ ਸ਼ਗਨ ਦਾ ਰੁਪਈਆ ਤੇ ਗੱਲ ਕਰੋ ਪੱਕੀ। ਪਹਿਲਾਂ ਤੁਸੀਂ ਕੁੜੀ ਤਾਂ ਵੇਖ ਲਓ। ਨਹੀਂ ਨਹੀਂ, ਕੁੜੀ ਕਿਉਂ ਵੇਖਣੀ? ਬੇਬੇ। ਹਾਂ ਪੁੱਤ? ਇੱਥੇ ਨਹੀਂ ਕਰਨਾ। ਕਿਉਂ ਕੁੜੇ, ਕੁੜੀ ਤਾਂ ਬੜੀ ਸੋਹਣੀ ਹੈ। ਇਹੀ ਤਾਂ ਪੰਗਾ, ਬਾਲੀ ਸੋਹਣੀ ਹੈ। ਬਸ ਇੱਕ ਵਾਰੀ ਵਿਆਹ ਹੋ ਜੇ, ਫਿਰ ਆਪਾਂ ਦੋਵਾਂ ਭੈਣਾਂ ਨੇ ਰਲ ਮਿਲ ਕੇ ਘਰ ਸਾਂਭ ਲੈਣਾ। ਉਹ ਤਾਂ ਠੀਕ ਆ ਭੈਣੇ, ਪਰ ਬੰਦਾ ਕਿਵੇਂ ਆ? ਤੁਹਾਡਾ ਤਾਂ ਹੰਡਾਇਆ ਵਰਤਿਆ। ਇੱਕ ਨੰਬਰ, ਮੇਰੇ ਤਾਂ ਪੂਰੇ ਕਹਿਣੇ 'ਚ ਹੈ। ਫਿਰ ਭੈਣੇ ਥੋੜਾ ਜਿਹਾ ਤਾਂ ਕਹਿਣੇ 'ਚ ਬਾਹਰ ਕੱਢਣਾ ਹੀ ਪੈਣਾ ਹੈ, ਤਾਂ ਹੀ ਤਾਂ ਮੇਰੇ ਕਹਿਣੇ 'ਚ ਆਊਗਾ। ਮੇਰਾ ਘਰਾਲਾ ਤਾਂ ਇੱਕ ਨੰਬਰ ਆ, ਪੂਰਾ ਮੇਰੇ ਕਹਿਣੇ 'ਚ ਰਹਿੰਦਾ, ਜਿਵੇਂ ਮੈਂ ਕਹਿੰਦੀ ਹਾਂ ਉਵੇਂ ਹੀ ਕਰਦਾ। ਠੀਕ ਹੈ? ਹਾਂਜੀ। ਮੈਂ ਆਪਦੇ ਘਰ ਵਾਲੇ ਲਈ ਨਵੀਂ ਘਰ ਵਾਲੀ ਲੱਭ ਕੇ ਆਈ ਆ। ਹੈ ਕੀ? ਤੈਨੂੰ ਤਾਂ ਪਤਾ ਹੀ ਹੈ, ਬਥੇਰੇ ਡਾਕਟਰਾਂ ਤੇ ਬਾਬਿਆਂ ਦੇ ਧੱਕੇ ਖਾ ਲਏ, ਆ ਨਿਰਮਲ ਦਾ ਦੂਜਾ ਵਿਆਹ ਕਰ ਰਹੇ ਆ। ਨੀ ਕੁੜੀ ਤੇ ਚੰਗੀ ਤਰ੍ਹਾਂ ਵੇਖ ਲਈ ਜੇ,
ਕੁੜੀ ਤਾਂ ਬਹੁਤ ਭੋਲੀ ਆ, ਬਾਲੀ ਸਾਊ ਆ। ਨੀ ਇਸ ਵਹਿਮ ਚ ਨਾ ਰਵੀ, ਪਹਿਲਾਂ ਪਹਿਲਾਂ ਹੀ ਭੋਲੀਆਂ ਹੁੰਦੀਆਂ ਨੇ। ਆ ਮੇਰੇ ਪੇਕਿਆਂ ਦੀ ਗੱਲ ਸੁਣ ਲਾ, ਨਿਚਮਾ ਤੇਰੇ ਵਰਗਾ ਕੇਸ, ਐਡੇ ਚਾਵਾਂ ਨਾਲ ਕੁੜੀ ਵਿਆਹ ਕੇ ਲਿਆਂਦੀ, ਆਉਂਦਿਆਂ ਘਰ ਵਾਲੇ ਨਾਲ ਰਲ ਕੇ ਨਾ ਆ ਤਾਂ ਪਹਿਲੀ ਨੂੰ ਜ਼ਹਿਰ ਦੇ ਦਿੱਤਾ ਸੀ। ਤੂੰ ਇੰਨਾ ਡਰਾਈ ਜਾ, ਸਾਰੀਆਂ ਕੁੜੀਆਂ ਇੱਕੋ ਵਰਗੀਆਂ ਥੋੜਾ ਹੁੰਦੀਆਂ, ਮੈਂ ਤਾਂ ਭੈਣ ਬਣਾ ਕੇ ਰੱਖੂੰਗੀ। ਨੀ ਤੂੰ ਪਾਗਲ ਨਾ ਬਣ, ਤੂੰ ਬਗਾਨੀ ਨੂੰ ਜੋ ਭੈਣ ਬਣਾ ਕੇ ਲਿਆਂਗੀ, ਉਹ ਤੂੰ ਆਪਣੀ ਭੈਣ ਲੈ ਆ। ਕਿਰਨਾ ਆਹੋ, ਨੀ ਜੇ ਆਪਣੀ ਮਾਰੂਗੀ ਛਾਵੇਂ ਤੇ ਸੁੱਟੂਗੀ, ਕਿਉਂ ਬੇਬੇ? ਹਾਂ ਪੁੱਤ, ਫਰਕ ਤਾਂ ਹੁੰਦਾ ਹੀ ਹੈ ਆਪਣੇ ਤੇ ਬਗਾਨੇ ਚ। ਹਾਂ ਪਰ ਕਿਰਨਾ ਕਿਉਂ ਮੰਨੂਗੀ, ਸਾਡੀ ਤਾਂ ਭੈਣਾਂ ਦੀ ਬਣਦੀ ਵੀ ਨਹੀਂ, ਨਾਲੇ ਛੋਟੇ ਹੁੰਦਿਆਂ ਮੈਂ ਉਹਦੇ ਗੁੱਡੇ ਵੀ ਖੋ ਲੈਂਦੀ ਸੀ। ਆ ਗਿਆ ਟਾਈਮ ਫਿਰ ਗੁੱਡਾ ਵਾਪਸ ਕਰਨ ਦਾ। ਨਹੀਂ, ਆਪਣੀ ਸਾਲੀ ਲਈ ਨਿਰਮਲ ਵੀ ਕਿਉਂ ਮੰਨੂਗਾ? ਪੁੱਤ ਤੂੰ ਕੋਸ਼ਿਸ਼ ਤਾਂ ਕਰ, ਨਹੀਂ ਇੱਧਰ ਤਾਂ ਰੁਪਇਆ ਫੜਾ ਹੀ ਆਈ ਆ। ਹਾਏ, ਇੱਕ ਤਾਂ ਕੰਮ ਹੀ ਨਹੀਂ ਨਿਬੜਦੇ, ਥੱਕ ਜਾਂਦੀ ਆ। ਪਹਿਲਾਂ ਦਾ ਜ਼ਮਾਨਾ ਸਹੀ ਸੀ ਨਾ, ਇਕੱਲੇ ਇਕੱਲੇ ਰਾਜੇ ਦੀ 300-300 ਰਾਣੀਆਂ, ਸਾਰਿਆਂ ਨੇ ਰਲ ਮਿਲ ਕੇ ਮਹਿਲ ਦਾ ਸਾਰਾ ਕੰਮ ਸਾਂਭ ਲੈਣਾ। ਰਾਜੇ ਵਿਚਾਰੇ ਧੰਨ ਸੀ ਜਿਹੜੇ 300-300 ਰਾਣੀਆਂ ਸਾਂਭ ਲੈਂਦੇ, ਅੱਜ ਕੱਲ੍ਹ ਬੰਦੇ ਤੋਂ ਇੱਕ ਨਹੀਂ ਸਾਂਭਦੇ, 300 ਸ਼ਦਾਈ ਕਰ ਦੇਣ ਬੰਦੇ ਨੂੰ। ਮੈਂ ਤੁਹਾਨੂੰ ਤੰਗ ਕਰਦੀ ਹਾਂ? ਤੇਰੀ ਥੋੜ੍ਹਾ ਗੱਲ ਕੀਤੀ ਮੈਂ, ਰਾਜੇ ਰਾਣੀ ਦੀ ਗੱਲ ਕੀਤੀ ਹੈ। ਨਹੀਂ ਡਰੋ ਨਾ, ਵੈਸੇ ਤੁਹਾਡੀ ਗੱਲ ਤਾਂ ਸਹੀ ਹੈ, 300 ਤਾਂ ਬਹੁਤ ਜ਼ਿਆਦਾ, ਬਹੁਤ ਤੰਗ ਕਰਦੀਆਂ ਹੋਣੀਆਂ, ਹੈ ਨਾ? ਦੋ ਕੁ ਠੀਕ ਨੇ, ਜਨਾਨੀ ਵੀ ਖੁਸ਼, ਮੰਦੇ ਨੂੰ ਵੀ ਆ ਮੰਜਿਆਂ ਦੀ ਵਿਛਾਉਣ ਦੀ ਲੋੜ ਨਹੀਂ। ਮਤਲਬ ਤੁਸੀਂ ਸਮਝੇ ਨਹੀਂ? ਗੁੱਸਾ ਤਾਂ ਨਹੀਂ ਕਰੋਂਗੇ? ਦੇਖੋ, ਜਿਵੇਂ ਜਦੋਂ ਗੱਡੀ ਦਾ ਇੱਕ ਟਾਇਰ ਖਰਾਬ ਹੋ ਜਾਂਦਾ, ਕਿਵੇਂ ਆਪਾਂ ਸਟੈਪ ਨਹੀਂ ਲਾ ਕੇ ਗੱਡੀ ਜਲਦੀ ਕਰ ਲੈਂਦੇ ਹਾਂ, ਸਮਝ ਆਈ? ਇਧਰ ਵੈਤੀ ਗੱਲ ਆ, ਇਹ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ? ਤੁਹਾਨੂੰ ਸਮਝ ਨਹੀਂ ਆਈ? ਜਿਵੇਂ ਛਿੱਟੀਆਂ ਗਿੱਲੀਆਂ ਹੋਣ, ਕਿਵੇਂ ਆਪਾਂ ਸੁੱਕੀਆਂ ਛਿੱਟੀਆਂ ਲਾ ਕੇ ਅੱਗ ਬਲਦੀ ਕਰ ਲੈਂਦੇ ਹਾਂ ਅਤੇ ਰੋਟੀ ਪੱਕ ਜਾਂਦੀ ਹੈ। ਹੁਣ ਆਈ ਸਮਝ? ਤੁਸੀਂ ਮੇਰੀ ਛੋਟੀ ਭੈਣ ਕਿੰਨਾ ਨਾਲ ਦੂਜਾ ਵਿਆਹ ਕਰ ਲਓ, ਹੁਣ ਆ ਗਈ ਸਮਝ? ਕੀ ਬਕਵਾਸ ਕਰੀਏ ਨੀ, ਤੇਰਾ ਦਿਮਾਗ ਲੱਗਾ ਦਿਮਾਗ? ਕਿਉਂ, ਤੁਹਾਨੂੰ ਕਿੰਨਾ ਸੋਹਣੀ ਨਹੀਂ ਲੱਗਦੀ? ਯਾਰ ਉਹ ਮੇਰੀ ਸਾਲੀ ਆ, ਮੈਂ ਉਹਨੂੰ ਕਦੇ ਉਹਨਾਂ ਦੇ ਨਾਲ ਵੇਖਿਆ ਹੀ ਨੀਗਾ। ਕੋਈ ਗੱਲ ਨੀ, ਹੁਣ ਦੇਖ ਲਓ, ਹੁਣ ਦੇਖ ਲਓ ਦੂਜੀ ਨਜ਼ਰ ਨਾਲ। ਉਹ ਕੰਮ ਕਰ ਆਪਦਾ ਜਾ ਕੇ। ਦੇਖੋ ਸਰਦਾਰ ਜੀ, ਮੇਰੀ ਆਹ ਗੱਲ ਮੰਨ ਲਓ, ਜੇ ਆਪਣੀ ਲੈ ਕੇ ਆਵਾਂਗੀ, ਘੱਟੋ ਘੱਟ ਮੈਨੂੰ ਮਾਰ ਕੇ ਛਾਵੇਂ ਤਾਂ ਸਿੱਟੂਗੀ। ਸਰਦਾਰਨੀ ਜੀ, ਤੁਸੀਂ ਮੇਰੀ ਗੱਲ ਮੰਨੋ, ਤੁਸੀਂ ਮਰਨ ਵਾਲੇ ਬਣੋ, ਛਾਵੇਂ ਤੁਹਾਨੂੰ ਮੈਂ ਸਿੱਟ ਦੂੰਗਾ। ਆ ਗਈ ਨਾ ਦਿਲ ਵਾਲੀ ਗੱਲ ਮੂੰਹ ਤੇ, ਤੁਸੀਂ ਤਾਂ ਚਾਹੁੰਦੀ ਹੈ ਕਿ ਮੈਂ ਫਿਕਰਾਂ ਲੈ ਕੇ ਮਰ ਜਾ। ਠੀਕ, ਕੋਈ ਗੱਲ ਨਹੀਂ, ਮਰ ਜਾਂਦੀ ਮੈਂ ਫਿਰ। ਓਏ ਹੁਣ ਕਿੱਥੇ ਚੱਲੀ ਆ? ਤੁਹਾਨੂੰ ਕਿ ਮੈਂ ਕਿੱਥੇ ਵੀ ਜਾਵਾਂ, ਤੁਸੀਂ ਤਾਂ ਨਹੀਂ ਮੰਨੀ ਨਾ ਮੇਰੀ ਛੋਟੀ ਜਿਹੀ ਵੀ ਗੱਲ। ਯਾਰ ਕਿਹੜੇ ਪਾਸੋਂ ਛੋਟੀ ਗੱਲ ਆ, ਛੋਟੀ ਗੱਲ ਆ। ਯਾਰ ਭਾਬੀ ਤੁਹਾਡੀ ਜਿੱਦ ਫੜੀ ਬੈਠੀ ਆ, ਵੀ ਇਹਦੇ ਨਾਲ ਵਿਆਹ ਕਰਾ ਲਾ। ਇਹ ਉਹੀ ਨਹੀਂ ਜਿਹਨੇ ਤੇਰੇ ਵਿਆਹ 'ਚ ਹਰੇ ਜਿਹੇ ਰੰਗ ਦਾ ਲਹਿੰਗਾ ਪਾਇਆ ਸੀ? ਉਹ ਵਾਲ ਵੀ ਕੱਕੇ ਜਿਹੇ ਕਰਾਏ ਹੋਏ ਸੀ। ਅੜ ਗਈ ਸੀ, ਕਹਿੰਦੀ ਸੀ 500 ਰੁਪਇਆ ਲੈਣਾ ਰੀਮ ਨੇ ਕਟਾਈ ਦਾ। ਜਵਾਬ ਤਾਂ ਨਹੀਂ ਦੇਤਾ ਤੂੰ? ਯਾਰ ਜਵਾਬ ਹੀ ਦੇਣਾ ਸੀ, ਕਮਾਲ ਕਰਦੇ ਹੋ ਸਾਲੀਆਂ ਮੇਰੀ। ਦਿਮਾਗ ਖਰਾਬ ਹੈ ਤੇਰਾ? ਸ਼ੁਕਰ ਕਰ ਤੇਰੇ ਜਵਾਕ ਨਹੀਂ ਹੋਇਆ। ਇੱਦਾਂ ਦੀਆਂ ਚੀਜ਼ਾਂ ਨੱਕ ਰਗੜ ਰਗੜ ਕੇ ਨਹੀਂ ਮਿਲਦੀਆਂ।
ਮੈਂਬਰਾ ਯਾਰ ਕਮਾਲ ਕਰੀ ਜਾਂਦੇ ਹੋ ਤੁਸੀਂ। ਓਏ ਮੈਂਬਰਾ, ਮੇਲਾ ਚਾਰ ਦਿਨਾਂ ਦਾ, ਦੁਕਾਨਾਂ ਦੋ, ਕਦੀ ਉਧਰੋਂ ਸਮਾਨ ਜਿਹਾ ਲੈ ਲਿਆ, ਕਦੀ ਉਧਰੋਂ ਧਾਰ ਚੱਕ ਲਿਆ, ਐਂ ਸਰੀ ਜਾਓ। ਤੁਸੀਂ ਤਾਂ ਬਸ ਆ ਸੋਚੋ ਕਿ ਆਪਾਂ ਦੋਵੇਂ ਭੈਣਾਂ ਮਿਲ ਕੇ ਤੁਹਾਡੀ ਕਿੰਨੀ ਸੇਵਾ ਕਰਿਆ ਕਰਾਂਗੇ। ਸਵੇਰੇ ਤੜਕੇ ਉੱਠ ਕੇ ਉਹ ਤੁਹਾਡੇ ਲਈ ਚਾਹ ਬਣਾ ਦੂਗੀ, ਦੁਪਹਿਰ ਨੂੰ ਚਾਹ ਮੈਂ ਬਣਾ ਦੂੰਗੀ, ਦੁਪਹਿਰ ਦੀ ਰੋਟੀ ਮੈਂ ਬਣਾ ਲਿਆ ਕਰੂੰਗੀ, ਰਾਤ ਦੀ ਉਹ ਬਣਾ ਲਿਆ ਕਰੂੰਗੀ, ਕਦੇ ਮੈਂ ਤੁਹਾਡੀਆਂ ਲੱਤਾਂ ਘੁੱਟ ਦਿਆ ਕਰੂੰਗੀ, ਕਦੇ ਉਹ ਤੁਹਾਡੀਆਂ ਲੱਤਾਂ ਘੁੱਟ ਦਿਆ ਕਰੂੰਗੀ। ਤੁਹਾਡੇ ਤਾਂ ਨਜ਼ਾਰੇ ਆ, ਤੁਸੀਂ ਬਸ ਇੱਕ ਛੋਟਾ ਜਿਹਾ ਕੰਮ ਕਰ ਲਓ। ਕੀ? ਸਰਦਾਰ ਜੀ, ਤੁਹਾਨੂੰ ਨਾ ਮੇਰੀ ਭੈਣ ਨੂੰ ਆਪਣੇ ਪਿਆਰ 'ਚ ਪਾਉਣਾ ਪੈਣਾ। ਮਤਲਬ? ਉਹ ਤੂੰ ਮੈਨੂੰ ਮੁੱਕੀ ਨਾ ਕਾਲੀ ਸਰਦਾਰ ਨੀ, ਕੀ ਗੱਲਾਂ ਕਰੀ ਜਾਣੀ ਯਾਰ, ਮੈਂ ਤੂੰ ਨਹੀਂ ਹੋਣਾ ਇਹ ਕੰਮ। ਲੈ ਸਦਕੇ ਜਾਵਾਂ, ਸੁੱਖੀ ਸਾਂਦੀ ਧੀ ਆ ਗਈ ਮੇਰੀ। ਲਓ ਜੀ, ਸਾਡਾ ਵੱਡਾ ਪ੍ਰਾਹੁਣਾ ਵੀ ਆ ਗਿਆ। ਉਹ ਆ ਜਾ, ਆ ਜਾ ਪ੍ਰਾਹੁਣਿਆ। ਲੰਘਿਆ ਲੰਘਿਆ। ਅੱਜ ਤਾਂ ਸੋਚਿਆ ਸੀ ਕਿਰਨਾਂ ਦਾ ਰਿਸ਼ਤਾ ਪੱਕਾ ਕਰਕੇ ਫੇਰ ਹੀ ਖੁਸ਼ਖਬਰੀ ਦੇਵਾਂਗੇ। ਉਹ ਤੁਸੀਂ ਆ ਗਏ, ਚੰਗਾ ਕੀਤਾ, ਆ ਜਾਓ ਹਜੇ ਲੰਘਿਓ। ਉਹ ਜਵਾਕੋ ਲਿਓ, ਫੁੱਫੜਾ ਕੇ ਤੁਹਾਡਾ ਕੁਰਸੀ ਲਿਆ ਕੇ ਰੱਖੋ ਇੱਥੇ। ਗੁਰਵਿੰਦਰ ਸਿੰਘ ਹੈ ਜੀ, ਕਾਕੇ ਦੇ ਪਿਓ, ਪਿੰਡ ਮਾਜਰਾ, 20 ਕਿੱਲੇ ਜ਼ਮੀਨ ਆਉਂਦੀ ਆ, ਚੰਗਾ ਪੜ੍ਹਿਆ ਲਿਖਿਆ। ਹਾਂ ਪੁੱਤ, ਕਿਵੇਂ ਲੱਗਾ ਮੁੰਡਾ? ਹਾਂ ਹਾਂਜੀ, ਵਧੀਆ ਵਧੀਆ। ਲੈ ਜੀ, ਆ ਵੀ ਰੱਖ ਫੜ। ਇੱਕ ਮਿੰਟ ਸੁਣੋਗੇ ਜੀ, ਮਾੜਾ ਜਿਹਾ। ਕੀ ਗੱਲ ਹੋ ਗਈ? ਮੋਟਰ ਸਿਪਾ, ਮੈਂ ਛੱਡ ਦਿੰਦਾ ਮੋਟਰ। ਨਾ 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 ਵੀਰੇ, ਤੁਸੀਂ ਆ ਜਾਓ। ਮੈਂ ਇੱਕ ਮਿੰਟ ਬਈ, ਮੁੰਡਾ ਮੈਨੂੰ ਤਾਂ ਪਸੰਦ ਆ। ਅੱਛਾ ਅੱਛਾ, ਮੈਂ ਮੋਟਰ ਚਲਾਵਾਂ? ਨਹੀਂ, ਫਿਰ ਰਿਸ਼ਤਾ ਤੁੜਾਓ। ਤੇਰਾ ਭਲਾ ਹੋ ਜੇ, ਰਿਸ਼ਤਾ ਤੁੜਾਓ? ਭੈਣ ਆ ਤੇਰੀ, ਚੰਗਾ ਭਲਾ ਰਿਸ਼ਤਾ, 20 ਕਿੱਲੇ ਜ਼ਮੀਨ ਆਉਂਦੀ ਮੁੰਡੇ ਨੂੰ। ਹਾਂ ਤਾਂ ਤੁਸੀਂ ਮਾੜੇ ਹੋ, ਤੁਹਾਨੂੰ ਵੀ 50 ਕਿੱਲੇ ਆਉਂਦੇ ਆ, ਉਹਦੇ ਹਿੱਸੇ 25 ਕਿੱਲੇ ਹੋਣਗੇ, ਰਾਣੀ ਬਣ ਕੇ ਰਹੋਗੀ ਰਾਣੀ। ਰੱਬ ਤੋਂ ਡਰ ਯਾਰ ਮਾੜਾ ਮੋਟਾ। ਲੈ, ਰੱਬ ਨੇ ਤਾਂ ਭੇਜਿਆ ਸਾਨੂੰ ਇੱਥੇ, ਆਹੀ ਤਾਂ ਉਹਦਾ ਇਸ਼ਾਰਾ ਸੀ ਜੇ ਆਪਾਂ ਕੱਲ ਨੂੰ ਆਉਂਦੇ ਤਾਂ ਰਿਸ਼ਤਾ ਪੱਕਾ ਹੋਣਾ ਸੀ, ਇਸ਼ਾਰਾ ਸਮਝੋ ਸਰਦਾਰ ਜੀ, ਤੁਸੀਂ ਵੀ ਨਾ। ਫਿਰ ਕੀ ਕਰਾਂ ਮੈਂ? ਕੀ ਜਿਵੇਂ ਤੁੜਵਾਉਂਦਾ ਤੁੜਵਾਓ, ਮੈਨੂੰ ਨਹੀਂ ਪਤਾ, ਜੋ ਵੀ ਕਹਿਣਾ ਜਾ ਕੇ ਕਹੋ। ਕਰਨਾ ਪਤਾ ਨਹੀਂ ਵਿਚਾਰੀ ਕਿੰਨੀ ਖੁਸ਼ ਹੋਣੀ। ਕੋਈ ਖੁਸ਼ ਨਹੀਂ ਹੋਣੀ, ਪੜ੍ਹਾਈ ਦਾ ਸ਼ੌਕ ਆ ਉਹਨੂੰ, ਆਪਾਂ ਉਹਨੂੰ ਪੜ੍ਹਾਵਾਂਗੇ। ਪੜ੍ਹਾਈ ਕਿੱਥੇ ਪੜ੍ਹਾਉਂਦੇ ਹੁੰਦੇ? ਪੜ੍ਹਾ ਲਿਖਾ ਕੇ ਨਾ ਉਹਨੂੰ ਮੈਡਮ ਲਵਾਵਾਂਗੇ। ਹਾਏ ਰੱਬਾ, ਤੂੰ ਤਾਂ ਮੇਰੀ ਭੈਣ ਤੋਂ ਭਲਾ ਹੀ ਕਰਦਾ। ਹਾਏ ਸੱਚੇ ਪਾਤਸ਼ਾਹ, ਤੂੰ ਤਾਂ ਮੇਰੀ ਭੈਣ ਪਾਰ ਲਾਤੀ ਹੈ। ਚੀਚਾ ਜੀ, ਸੋਹਣੀ ਲੱਗ ਰਹੀ ਹੈ। ਵਧੀਆ ਲੱਗਾ ਮੁੰਡਾ, ਸੋਹਣਾ ਨਾ? ਮੁੰਡਾ ਸੋਹਣਾ, ਮੁੰਡਾ ਸੋਹਣਾ ਹੈ, ਪਰ ਤੇਰੇ ਜਿੰਨਾ ਨਹੀਂ। ਲੈ, ਆਪਣੇ ਜਿੰਨਾ ਸੋਹਣਾ ਲੱਭਣ ਲੱਗੀ ਨਾ, ਸਾਰੀ ਉਮਰ ਕੁਆਰੀ ਬੈਠੀ ਰਹੂੰਗੀ। ਲੈ, ਉਮਰ ਨੂੰ ਤਾਂ ਕੋਈ ਬੁੱਢੀ ਹੋਣ ਲੱਗੀ, ਆਹੀ ਤਾਂ ਤੇਰੀ ਪੜ੍ਹਨ ਦੀ ਉਮਰ ਹੈ, ਪੜ੍ਹਾਈ 'ਚ ਧਿਆਨ ਦੇ,
ਪੜ੍ਹਾਈ ਤੋਂ ਬੱਚਣ ਦੀ ਮਾਰੀ ਨੇ ਤਾਂ ਹਾਂ ਕੀਤੀ ਆ। ਮੈਂ ਤਾਂ ਕਹਿੰਦੀ ਪੇਪਰਾਂ ਤੋਂ ਪਹਿਲਾਂ ਕੰਮ ਨਿਬੜ ਜਾ, ਹੁਣ ਤਾਂ ਪਰਚੀਆਂ ਵੀ ਨਹੀਂ ਚੱਲਦੀਆਂ, ਫਲੈਂਕੜੀ ਪੈਂਦੀ ਆ। ਨਿਰਮਲ ਸਿਆ ਬੋਤਾ ਮੁੰਡੇ ਨੂੰ ਲੈ ਜਾ ਬਾਹਰ, ਖੇਤ ਬਣਾ ਵਗਾ ਲਿਆ। ਹਾਏ ਕਮਾ ਲਿਆਉਣਾ ਵਿਚਾਰੇ ਨੂੰ। ਅੱਖੀ ਵੇਖ ਲਿਆ ਹੁਣ ਤੁਸੀਂ ਵਿਚਾਰੀ ਕਿੰਨੀ ਤਾਂ ਖੁਸ਼ ਆ। ਖੁਸ਼ ਆ? ਲੈ ਉਹ ਨਿਆਣੀ ਤਾਂ ਪੇਪਰਾਂ ਤੋਂ ਡਰਦੀ ਹਾਂ ਕਰੀ ਬੈਠੀ ਆ। ਮਚਾ ਲਓ ਉਹਨੂੰ। ਜੀ ਆ ਗਈਆਂ ਦਾ ਫਾਰਮ? ਹਾਂ ਉਹ ਮੰਨੇ ਨੇ ਪਾਇਆ ਸੀ ਪਰ ਫੇਲ ਹੋ ਗਿਆ, ਚੱਲਿਆ ਨਹੀਂ। ਅਤੇ ਆ ਜਮੀਨ ਜੀ? ਇਹ ਜਿਹੜੀ ਪੈਲੀ ਇਹ ਮੇਰੇ ਵਿਆਹਵੜੇ ਦੇ ਗਹਿਣੇ ਆ, ਪਤਾ ਨਹੀਂ ਕਾਗਜ਼ ਲੈ ਕੇ ਨਹੀਂ ਹੈ ਜੀ। ਅਤੇ ਆਹ 2 ਕਿੱਲੇ ਹੁਣ ਕਿਰਨਾਂ ਦੇ ਵਿਆਹ ਨੂੰ ਰੱਖਣਗੇ, ਮਹਿੰਗਾਈ ਵੱਧ ਗਈ ਨਾ। ਕਿਰਨਾਂ ਜੀ ਦਾ ਸੁਭਾਅ ਕਿਵੇਂ ਹੈ ਜੀ? ਹੁਣੀ ਮਰੇ ਜੀ ਜੀ ਕਰਨ ਲੱਗ ਪਿਆ, ਮੈਨੂੰ ਵੀ ਮਰਵਾਉ ਹੈ ਸੁਭਾਅ ਦਾ। ਯਾਰ ਤੈਨੂੰ ਕੀ ਦੱਸਾਂ, ਬੜਾ ਮਲਾਪੜਾ ਸੁਭਾਅ। ਅੱਛਾ ਤੈਨੂੰ ਪਾਪ ਲੱਗੇਗਾ ਪਾਪ, ਤੂੰ ਤੇ ਵਤੰਦਰਾ ਸਾਰੇ ਘਰ ਦੀ ਰੌਣਕ ਹੀ ਲੈ ਚੱਲਾਂ। ਯਾਰ ਇਹਦੇ ਕਰਕੇ ਤੇ ਆਉਂਦੇ ਸਾਂ ਇੱਥੇ, ਹੁਣ ਵੀ ਜਦੋਂ ਕਣਕ ਬੀਜਣੀ ਤਾਂ ਤੁਹਾਡੇ ਕੋਲ, ਜਦੋਂ ਕਣਕ ਵੱਢਣੀ ਤਾਂ ਤੁਹਾਡੇ ਕੋਲ, ਸਾਡਾ ਯਾਰ ਜੀ ਨਹੀਂ ਲੱਗਣਾ ਇੱਥੇ, ਪਿੱਛੇ ਰਹਿ ਕੇ ਗਿਆ ਮਗਰ ਇਹਦੇ ਚਵਲਾਂ ਦਾ ਟੱਬਰ ਹੈ ਸਾਰਾ। ਇਹ ਘਰ ਦੀ ਤੈਨੂੰ ਮੈਂ ਗੱਲ ਦੱਸਾਂ, ਚੱਲ ਛੱਡ ਪਰਾ, ਚੱਲ ਦੱਸ ਦੇਣਾ ਇਹ ਕਰੀ ਨਾ, ਅਸੀਂ ਸਾਰਿਆਂ ਨੇ ਕਿਤੇ ਵਿਆਹ ਗਏ ਹਾਂ ਤੇ ਕਿਰਨਾ ਕਹਿੰਦੀ ਚੀਜ਼ਾਂ ਹੀ ਮੈਂ ਚੁੰਡੀ ਵੱਢਣੀ ਵੱਢਣੀ ਆ, ਸਾਲੀ ਆ ਤੇ ਹਨੇਰੇ ਦਾ ਟਾਈਮ, ਚੁੰਡੀ ਵੱਢਣੀ ਤੇ ਮੂੰਹ ਤੇ ਹੀ ਉਹ ਕਿਤੇ ਮੈਂ ਭੁਲੇਖੇ ਨਾਲ ਪਵਾਉਂਦੀ ਸੌ ਗਿਆ, ਉਹ ਚੁੰਡੀ ਨਾ ਫਿਰ ਪੈਰ ਤੇ ਵੱਢ ਹੋ ਗਈ। ਕੰਜਰ ਦੇ ਸਤਿ ਸ੍ਰੀ ਅਕਾਲ ਬੁਲਾ ਕੇ ਵੀ ਨਹੀਂ ਗਏ, ਕੀ ਗੱਲ ਹੋ ਗਈ, ਰੋਟੀ ਵੀ ਨਹੀਂ ਖਾਧੀ? ਪ੍ਰਾਹੁਣਿਆ ਮੁੰਡੇ ਨਾਲ ਕੋਈ ਗੱਲ ਹੋਈ ਸੀ? ਨਹੀਂ ਗੱਲ ਤੇ ਕੋਈ ਨਹੀਂ ਹੋਈ, ਉਹਦੇ ਸਮਾਂ ਦੀ ਖੁਸ਼ੀ ਬੜਾ ਸੀ। ਹਾਂ ਫਾਰਮ ਦੀ ਗੱਲ ਹੋਈ ਸੀ, ਮੈਂ ਵੀ ਮੰਨੇ ਵੀਰ ਨੇ ਪਾਇਆ ਸੀ, ਥੋੜ੍ਹਾ ਘਾਟਾ ਪੈ ਗਿਆ। ਤੂੰ ਜਮੇ ਘਾਟੇ ਪਾਉਣ ਲਈ ਬਸ ਬਸ ਚੁੱਪ ਕਰ ਮੇਰੀ ਧੀ, ਉਹਨਾਂ ਦੀ ਕਿਸਮਤ ਤੇ ਮਾੜੀ ਸੀ। 20 ਕਿੱਲੇ ਆਉਂਦੇ ਸੀ ਮੁੰਡੇ ਨੂੰ, ਲੈ ਆਪਾਂ ਤੈਨੂੰ 25 ਕਿੱਲੇ ਵਾਲਾ ਦਵਾਵਾਂਗੇ ਕਿਰਨਾ, ਟੱਪੂਗੀ 25 ਕਿੱਲੇ ਵਾਲਾ। ਕੱਲਾ ਕੱਲਾ ਮੁੰਡਾ ਸੀ, ਨਣਾਨ ਵੀ ਕੋਈ ਨਹੀਂ ਸੀ। ਉਹ ਫਿਕਰ ਨਾ ਕਰ ਪੁੱਤ, ਤੇਰੇ ਲਈ ਇਸ ਵਾਰ ਆਪਾਂ ਉਹ ਕਰ ਲੱਭਾਂਗੇ ਜਿੱਥੇ ਸੱਸ ਸਹੁਰਾ ਹੋਵੇ ਨਾ। ਉਹ ਸੱਸ ਸਹੁਰਾ ਕਿਉਂ ਬਾਪੂ, ਮੈਂ ਤਾਂ ਕਿਰਨਾ ਵਾਸਤੇ ਉਹ ਮੁੰਡਾ ਲੱਭੂ ਜਿਹਦੇ ਸੱਜਾ ਹੱਥੀ ਨਾ ਹੋਵੇ, ਲੱਪੜ ਵੀ ਨਾ ਮਾਰ ਸਕੇ। ਸਿਆਣੀ ਗੱਲ ਕਰੀਦੀ ਆ, ਮੈਂ ਨਹੀਂ ਦੇਣੇ ਯਾਰ ਕਾ ਪੇਪਰ ਪੂਪਰ ਬੇਬੇ। ਚੱਲ ਨਾ ਦਈ ਪੁੱਤ, ਲੈ ਆਪਾਂ ਤੈਨੂੰ ਮੈਡਮ ਲਿਖਾਵਾਂਗੇ। ਆਪ ਤਾਂ ਤੇਰੇ ਕੋ 5ਵੀਂ ਵੀ ਪਾਸ ਨਹੀਂ ਹੋਈ, ਹੋਮ ਸਾਇੰਸ ਪਤਾ ਕਿੰਨੀ ਔਖੀ ਹੁੰਦੀ ਆ। ਓਹੋ ਆ ਕੁੜੀ ਵੀ ਨਾ ਬਸ, ਚੱਲ ਕੋਈ ਨਾ ਪੁੱਤ ਤੈਨੂੰ ਪਤਾ ਤਾਂ ਹੈ ਕਹੀ ਜੀ ਹੈ। ਅਰੇ ਇਹਦਾ ਕਰ ਲੈਨੇ ਪਤਾ, ਸੁਸਾਇਟੀ ਤੋਂ ਪੁੱਛ ਲੈਨੇ ਆ। ਆਹੋ ਪੁੱਤ ਹਾਂਜੀ, ਫੁੱਫੜ ਵਾਸਤੇ ਅੰਦਰੋਂ ਫੜ ਕੇ ਲਿਆਓ ਪੁੱਜਿਆ ਲਿਆਉਣਾ, ਪਾਣੀ ਪੂਣੀ ਲਾ ਲੈ ਚੋ ਲੈਣਾ ਬੇਬੇ। ਹਾਂ ਪੁੱਤ, ਮੈਂ ਨਾ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਕਰ, ਤੁਹਾਨੂੰ ਤਾਂ ਪਤਾ ਹੀ ਆ ਸਾਡੇ ਨਿਆਣਾ ਨਹੀਂ ਹੋ ਰਿਹਾ। ਹਾਂ ਤੇ
ਪਤਾ ਇਹਨਾਂ ਦੀ ਬੇਬੇ ਕੀ ਕਹਿੰਦੀ ਹੈ ਕਿ ਮੂਲੀ ਤਾਂ ਪੱਤਿਆਂ ਨਾਲ ਹੀ ਸੋਹਣੀ ਲੱਗਦੀ ਹੈ ਤੇ ਉਹ ਦੂਜੀ ਪੱਤਿਆਂ ਵਾਲੀ ਮੂਲੀ ਲਿਆਉਣ ਨੂੰ ਫਿਰਦੇ ਹਾਏ ਮੈਂ ਮਰ ਗਈ ਮੈਂ ਕਿਹਾ ਜੀ ਗੱਲ ਸੁਣੀ ਨਹੀਂ ਬੇਬੇ ਪ੍ਰਾਹੁਣਾ ਦੂਜਾ ਵਿਆਹ ਕਰ ਬਾਪੂ ਕੀ ਗੱਲ ਹੋ ਗਈ ਅੱਛਾ ਮੈਨੂੰ ਵੀ ਮਾੜਾ ਮੋਟਾ ਕੋਈ ਕੰਨ ਚ ਦੱਸ ਦੋ ਮੈਂ ਵੀ ਕਰ ਲਾਂ ਅੱਛਾ ਕੋਈ ਨੀ ਦੱਸਦੇ ਬਾਪੂ ਜਾਨ ਨਾ ਦੇ ਇਹਨੂੰ ਪ੍ਰਾਹੁਣਾ ਸਾਨੂੰ ਤੇਰੇ ਤੇ ਉਮੀਦ ਨਹੀਂ ਸੀ ਤੈਨੂੰ ਅਸੀਂ ਸਮਝਦਾਰ ਆਦਮੀ ਸਮਝਦੇ ਸੀ ਪਿੰਡ ਦਾ ਮੈਂਬਰ ਹੈ ਤੂੰ ਇੰਨੀ ਘਟੀਆ ਹਰਕਤ ਕਰੇਗਾ ਨਾ ਜੇ ਤੁਹਾਡੇ ਘਰੇ ਧੀਆਂ ਭੈਣਾਂ ਨਹੀਂ ਤਾਂ ਇਹਦਾ ਮਤਲਬ ਇਹ ਥੋੜੇ ਵੀ ਤੁਸੀਂ ਲੋਕਾਂ ਦੀਆਂ ਧੀਆਂ ਨਾਲ ਐਂ ਕਰੋਗੇ ਮੈਨੂੰ ਗੱਲ ਤੇ ਦੱਸੋ ਆ ਗਏ ਮੈਨੂੰ ਤੇ ਗੱਲ ਤੇ ਨਹੀਂ ਪਤਾ ਖਰਜਾ ਮੈਂ ਦੱਸਦਾ ਤੈਨੂੰ ਗੱਲ ਕੀ ਹੋਈ ਆ ਓਏ ਇੱਕ ਮਿੰਟ ਕੀ ਕਹਿੰਦਾ ਸੀ ਕੀ ਕਹਿੰਦੇ ਉਹ ਦੱਸ ਕੀ ਕਹਿੰਦੇ ਹੀ ਮੈਂ ਤਾਂ ਬਸ ਆਹੀ ਕਹਿਣਾ ਕਿ ਤੁਸੀਂ ਦੂਜਾ ਵਿਆਹ ਕਰਾਉਣ ਨੂੰ ਫਿਰਦੇ ਹੋ ਨਹੀਂ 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 ਪੂਰੀ ਗੱਲ ਪੂਰੀ ਗੱਲ ਦੱਸ ਪੂਰੀ ਗੱਲ ਪੂਰੀ ਗੱਲ ਆ ਦੂਜਾ ਵਿਆਹ ਕਿਰਨਾਂ ਨਾਲ ਕਰਾਉਣ ਨੂੰ ਫਿਰਦੇ ਆ ਅੱਛਾ ਤੂੰ ਕਿਰਨਾਂ ਨਾਲ ਕਿਰਨਾਂ ਨਾਲ ਵਿਆਹ ਨਹੀਂ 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 ਮੇਰੀ ਮਾਂ ਦੱਸ ਤੇ ਪੂਰੀ ਗੱਲ ਇੱਕ ਮਿੰਟ ਮੈਂ ਸਾਰੀ ਗੱਲ ਦੱਸੀ ਇਹਨਾਂ ਨੇ ਮੈਨੂੰ ਕਿਹਾ ਫਿਕਰ ਨਾ ਕਰ ਮੈਂ ਕਿਰਨਾਂ ਦਾ ਆਪੇ ਦਿਲ ਜਿੱਤ ਲੂੰਗਾ ਅੱਛਾ ਦਿਲ ਜਿੱਤ ਲਏਗਾ ਤੂੰ ਕਿਰਨਾਂ ਦਾ ਹੈ ਨਹੀਂ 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 ਪੂਰੀ ਗੱਲ ਦੱਸ ਪੂਰਾ ਉਤੋਂ ਬਾਅਦ ਦੱਸਣੀ ਪੂਰੀ ਗੱਲ ਦੱਸ ਬੰਦੂਕ ਰੱਖੇ ਤੁਹਾਡੇ ਉੱਤੇ ਮੈਨੂੰ ਡਰ ਲੱਗ ਰਿਹਾ ਮੈਂ ਗੱਲ ਭੁੱਲ ਗਈ ਹਾਂ ਇੱਕ ਮਿੰਟ ਥੱਲੇ ਕਰ ਥੱਲੇ ਕਰ ਲੈ ਵੀਰ ਵੇਖੋ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਕਿ ਸਾਡੇ ਨਿਆਣਾ ਨਹੀਂ ਹੋ ਰਿਹਾ ਸਾਨੂੰ ਸੀ ਬੇਗਾਨੀ ਤੋਂ ਤਾਂ ਕਿਰਨਾ ਹੀ ਚੰਗੀ ਆ ਤੇ ਸਾਡੇ ਸਾਰਿਆਂ ਤੋਂ ਤਾਂ ਕਿਰਨਾ ਨਹੀਂ ਸਮਝਦੀ ਤਾਂ ਮੈਂ ਇਹਨਾਂ ਨੂੰ ਕਹਿਤਾ ਕਿ ਤੁਸੀਂ ਕਿਰਨਾਂ ਦਾ ਦਿਲ ਜਿੱਤ ਲਓ ਅੱਛਾ ਦਿਲ ਜਿੱਤੇਗਾ ਚੱਲ ਬਾਈ ਮੇਰਾ ਦਿਲ ਜਿੱਤ ਕੇ ਦਿਖਾ ਚੱਲ ਸਹੀ ਤਾਂ ਬੰਦੇ ਆ ਜੀ ਅੱਛਾ ਕੁੜੀਆਂ ਦਾ ਦਿਲ ਜਿੱਦਾ ਤੂੰ ਬਾਪੂ ਬੜੀਆਂ ਰੌਣਕਾਂ ਲਾਈਆਂ ਜੋ ਆਵਾਜ਼ਾਂ ਤੁਹਾਡੀਆਂ ਉਹ ਬਾਹਰ ਤੱਕ ਸੁਣ ਰਹੀਆਂ ਖੋਣ ਕਿਹਦਾ ਦਿਲ ਜਿੱਤ ਰਿਹਾ ਤੇਰਾ ਜੀਜਾ ਦਿਲ ਜਿੱਤਣ ਨੂੰ ਫਿਰਦਾ ਸਾਡੇ ਲੈ ਜੀਜਾ ਜੀ ਬੰਦਿਆਂ ਦੇ ਦਿਲ ਜਿੱਤਣੇ ਕੋਈ ਔਖਾ ਕੰਮ ਮੂਹਰੇ ਇੱਕ ਬੋਤਲ ਰੱਖੋ ਦਿਲ ਜਿੱਤਿਆ ਜਾਂਦਾ ਪ੍ਰਾਹੁਣਿਆ ਤੂੰ ਸੱਚੀਓਂ ਸਾਡਾ ਦਿਲ ਜਿੱਤ ਲਿਆ ਮਾਫ ਕਰੀ ਯਾਰ ਐਵੇਂ ਹਰਕ ਜਾ ਕੇ ਤੇਰੇ ਤੇ ਬੰਦੂਕੜੀ ਜੀ ਤਾਣ ਬੈਠਾ ਕੀਤਾ ਮਾਫ ਕੀਤਾ ਚੱਲ ਕੋਈ ਨੀ ਇਹ ਵੀ ਤੇ ਸਾਡੇ ਪੁੱਤਾਂ ਵਰਗਾ ਹੀ ਆ ਜਿਵੇਂ ਮੇਰੀ ਵੱਡੀ ਧੀ ਆ ਉਵੇਂ ਮੈਨੂੰ ਮੇਰੀ ਛੋਟੀ ਧੀ ਬਹੁਤ ਪਿਆਰੀ ਜੇ ਉਹ ਖੁਸ਼ੀ ਖੁਸ਼ੀ ਤੁਹਾਡੇ ਨਾਲ ਜਾਣਾ ਚਾਹੇ ਤੇ ਜੀ ਸਦਕੇ ਜਾਵੇ ਜ਼ਰੂਰ ਜਾਵੇ ਤੇ ਜੇ ਉਹ ਖੁਸ਼ੀ ਖੁਸ਼ੀ ਨਾ ਜਾਣਾ ਚਾਹੇ ਜੀ ਸਦਕੇ ਨਾ ਜਾਵੇ ਇਹ ਵੀ ਠੀਕ ਹੈ ਉਹਦੀ ਖੁਸ਼ੀ ਚ ਸਾਡੀ ਖੁਸ਼ੀ ਆ ਬਾਪੂ ਜੀ ਜੇ ਅਸੀਂ ਦੋਵੇਂ ਜੀ ਮਿਲ ਕੇ ਉਹਦਾ ਦਿਲ ਜਿੱਤ ਲਈਏ ਖੁਸ਼ੀ ਖੁਸ਼ੀ ਹਾਂ ਕਰਾਈਏ ਫਿਰ ਕਰਾ ਲਓ ਸਾਡੀ ਮੰਗ ਰਹੇ ਹਾਂ ਤੁਸੀਂ ਦਿਲ ਜਿੱਤ ਲਓ ਤਾਂ ਵੀ ਠੀਕ ਆ ਪਹਿਲਾਂ ਤੁਸੀਂ ਦਿਲ ਜਿੱਤ ਲਓ ਜੇ ਤੁਹਾਡੇ ਤੋਂ ਨਾ ਜਿੱਤਿਆ ਗਿਆ ਫਿਰ ਮੈਂ ਜਿੱਤ ਲੂੰਗੀ ਜੇ ਮੇਰੇ ਤੋਂ ਵੀ ਨਾ ਜਿੱਤਿਆ ਗਿਆ ਫਿਰ ਤੁਸੀਂ ਜਿੱਤ ਲਿਓ ਪਿਗ ਫੜੋ ਪਿਗ ਮੋਟਾ ਆ ਵੀ ਖਾ ਲਓ
ਸੋਟੀ ਨਹੀਂ ਮਾਰੀ ਉਹ ਵੀ ਹੱਥ ਹੋ ਗਿਆ ਹੈ ਬਸ ਇੰਨੀ ਕੁ ਕਸਰ ਛੱਡਤੀ ਕਿਸੇ ਨੇ ਉਹਦੇ ਮੂੰਹ 'ਤੇ ਨਹੀਂ ਥੱਪੜ ਮਾਰਿਆ ਕੀ ਹੋ ਗਿਆ ਉਹ ਕੁਛ ਨਹੀਂ ਕੱਲ੍ਹ ਪ੍ਰਾਹੁਣਾ ਕੁੱਟਿਆ ਗਿਆ ਪਿੰਡ ਦਾ ਕੀ ਕਰਦਾ ਇਹ ਆਸ਼ਕੀ ਕਰਦਾ ਸੀ ਮੇਰੀ ਸਾਲੀ ਆ ਉਹ ਵੀ ਸਾਲੀ ਪਿੱਛੇ ਹੀ ਸੀ ਤੁਸੀਂ ਇੱਥੇ ਕਰ ਦੇਵੇ ਜੀਜਾ ਜੀ ਮੈਂ ਬੱਤਾ ਪੀਣਾ ਹੈ ਤੁਸੀਂ ਪੀਣਾ ਹਾਂ ਪੀਣਾ ਤਾਂ ਹੈ ਪਰ ਇੱਕ ਨਾਲ ਨਹੀਂ ਸਰਨਾ ਅੰਦਰ ਮੇਰੀਆਂ ਬਥੇਰੀਆਂ ਸਹੇਲੀਆਂ ਬੈਠੀਆਂ ਸਾਰੇ ਲਈ ਲੈਵਾਂ ਹਾਂ ਸਾਰਿਆਂ ਲਈ ਲੈ ਆਓ ਤੁਹਾਡਾ ਕਿੰਨਾ ਵਧੀਆ ਨਾ ਅਸਲਾਈ ਕਢਾਈ ਦੇ ਬਹਾਨੇ ਰੋਜ਼ ਇਕੱਠੀਆਂ ਹੋ ਜਾਂਦੀਆਂ ਜੀ ਪੜ੍ਹਦੇ ਹੋ ਜੀ ਤੁਸੀਂ ਹਾਂ ਸਾਰੀਆਂ ਨਾਲ ਲੈਕਾਂ ਮੇਰੇ ਨਾਲ ਹੀ ਨੇ ਵੈਸੇ ਗੱਲ ਕਹਾਂ ਜੀਜਾ ਜੀ ਬੁਰਾ ਤੇ ਨਹੀਂ ਮੰਨੋਗੇ ਤੁਸੀਂ ਪਤਾ ਨਹੀਂ ਕਿੱਥੇ ਫਸ ਗਏ ਅਸੀਂ ਬੋਦੀ ਸਾਡੇ ਪਿੰਡ 'ਚ ਕਿਸੇ ਨਾਲ ਨਹੀਂ ਬਣਦੀ ਤੇ ਸਾਡੇ ਸਾਰਿਆਂ ਨਾਲ ਵੀ ਲੜੀ ਹੋਈ ਆ ਸੁਣ ਲਓ ਤਰੀਫਾਂ ਮੇਰੀ ਭੈਣ ਦੀਆਂ ਜੇ ਕਿਤੇ ਮੇਰੇ ਜੀਜਾ ਜੀ ਦਾ ਵਿਆਹ ਨਾ ਹੋਇਆ ਹੁੰਦਾ ਜਿਹੜੀ ਕੁੜੀ ਤੇ ਹੱਥ ਧਰ ਦੇਣਾ ਮੈਂ ਉੱਥੇ ਵਿਆਹ ਕਰਾ ਦੇਣਾ ਸੀ ਛੱਡ ਕਮਲੀਏ ਹੁਣ ਤੇ ਹੋ ਗਿਆ ਹਾਏ ਨੀ ਤੇਰੇ ਜੀਜੇ ਨੇ ਤਾਂ ਤੇਰੇ ਤੇ ਹੱਥ ਧਰਤਾ ਪਿੰਡ ਚਲੋ ਸਭ ਤੋਂ ਪਹਿਲਾਂ ਤੈਨੂੰ ਮੈਂ ਇਹ ਦੱਸਾਂ ਤੇਰੀ ਕੋਈ ਪਿੰਡ 'ਚ ਬਹੁਤ ਇੱਜ਼ਤ ਨਹੀਂ ਗੀ ਸ਼ੁਕਰ ਕਰ ਤੇਰਾ ਵੇਲੇ ਸਿਰ ਵਿਆਹ ਹੋ ਗਿਆ ਨਹੀਂ ਤੇ ਤੇਰਾ ਹੋਣ ਨਹੀਂ ਸੀ ਦੇਣਾ ਉਹ ਮੈਨੂੰ ਪਤਾ ਜਿਹੜੇ ਕਮਲੇ ਭੇਜਿਆ ਸੀ ਉਹਦੇ ਬਾਰੇ ਦੱਸ ਤੂੰ ਅੱਜ ਸਹੇਲੀਆਂ ਨੂੰ ਮਿਲਿਆ ਸੀ ਮੈਂ ਇਹਦਿਆਂ ਨੂੰ ਬੱਤੇ ਪਿਆ ਅੱਛਾ ਕਿੰਨੇ ਲੱਗ ਗਏ ਉਹ ਦਿਨ ਮੈਂ ਖਾਤਾ ਖਲਾਤਾ ਹੁਣ ਮੈਂ ਬਾਅਦ 'ਚ ਵੇਖੂੰਗਾ ਚਲੋ ਬਾਤੇ ਘਾਟੇ ਤਾਂ ਨਹੀਂ ਸੋਚੀ ਤਾਂ ਉਹ ਮੈਂ ਸਮੋਸੇ ਵੀ ਖਵਾਏ ਪਕੌੜੇ ਥੋੜ੍ਹੇ ਜਿਹੇ ਇੰਨਾ ਖਰਚਾ 20-25 ਰੁਪਈਏ ਲੱਗੇ ਸ਼ੁਕਰ ਕਰ ਤੂੰ ਘਰ ਦਾ ਕੰਮ ਆ ਤਾਂ ਬਚਾ ਰਹਿ ਜਾਂਦਾ ਨਹੀਂ ਤੇ ਬਾਹਰ ਅੰਦਰ ਹੋਵੇ ਤੇ ਰੋਜ਼ ਇੰਨੇ ਲੱਗਦੇ ਸੱਚੀ ਹਾਂ ਆਸ਼ਕ ਤਾਂ ਇਹਦੇ ਘਾਟੇ 'ਚ ਰਹਿੰਦੇ ਵਿਚਾਰੇ ਅੱਛਾ ਅੱਛਾ ਚਲੋ ਫਿਰ ਕੀ ਹੋਇਆ ਫਿਰ ਮੈਨੂੰ ਆਉਂਦੀ ਵੀ ਜਿੱਥੇ ਇੱਥੇ ਤੁਸੀਂ ਕਿੱਥੇ ਫਸ ਗਏ ਜਿੰਨੇ ਤੁਸੀਂ ਸੁਣੇ ਜੇ ਤੁਸੀਂ ਤਾਂ ਅੱਖਾਂ ਮੀਚ ਕੇ ਕਿਸੇ ਦੇ ਮੋਢੇ 'ਤੇ ਹੱਥ ਧਰ ਦਿੰਦੇ ਉਹਨੇ ਹਾਂ ਕਰ ਦੇਣੀ ਸੀ ਮੇਰਾ ਇਹਦੇ ਭੁਲੇਖੇ ਨਾਲ ਇਹਦੇ ਮੋਢੇ 'ਤੇ ਹੱਥ ਰੱਖੋ ਗਿਆ ਮੈਂ ਕਿਹਾ ਸੀ ਮੋਢੇ 'ਤੇ ਹੱਥ ਰੱਖਣ ਲਈ ਨਹੀਂ ਮੈਂ ਕਿਹਾ ਸੀ ਮੋਢੇ 'ਤੇ ਹੱਥ ਰੱਖਣ ਲਈ ਨਹੀਂ ਫਿਰ ਕਿਉਂ ਰੱਖਿਆ ਜਿੰਨਾ ਕਿਹਾ ਜਾਏ ਨਾ ਓਨਾ ਹੀ ਕਰੀਦਾ ਬਹੁਤੀ ਲੋੜ ਨਹੀਂ ਮੋਟਿਆਂ ਮੋਟਿਆਂ 'ਤੇ ਹੱਥ ਹੁੱਥ ਰੱਖਣ ਦੀ ਬੰਦੇ ਨੇ ਕੋਈ ਮਾੜਾ ਮੋਟਾ ਆਪਦਾ ਵੀ ਹਿਸਾਬ ਲਾਉਣਾ ਹੁੰਦਾ ਕਿਉਂ ਲਾਉਣਾ ਹੁੰਦਾ ਜਿੰਨਾ ਕਿਹਾ ਜਾਂਦਾ ਨਾ ਓਨਾ ਹੀ ਕਰੀਦਾ ਮੈਂ ਪਤਾ ਕਿੰਨਾ ਦਿਲ 'ਤੇ ਪੱਥਰ ਰੱਖ ਕੇ ਤੁਹਾਨੂੰ ਭੇਜਦੀ ਹਾਂ ਤੇ ਫਿਰ ਨਾ ਭੇਜ ਮੈਂ ਕਿਹਾ ਭੇਜਣ ਨੂੰ ਨਾ ਭੇਜਿਆ ਕਰ ਮਤਲਬ ਮੈਂ ਕਿਹੜਾ ਆਪਦੇ ਲਈ ਕਰ ਰਹੀ ਹਾਂ ਸਾਡੇ ਦੋਵਾਂ ਲਈ ਕਰ ਰਹੀ ਹਾਂ ਘਰ ਦੇ ਲਈ ਕਰ ਰਹੀ ਹਾਂ ਮੇਰੇ ਤੋਂ ਨਹੀਂ ਹੁੰਦਾ ਫਿਰ ਮੈਂ ਤੇ ਮਾੜਾ ਮੋਟਾ ਆਪਦੇ ਕੋਲੋਂ ਕਰੂੰਗਾ ਸਿੱਧੀ ਤੈਨੂੰ ਮੈਂ ਗੱਲ ਦੱਸਾਂ ਪਰ ਮੇਰੇ ਜੀਜਾ ਜੀ ਕੀ ਕਹਿੰਦੀ ਇਹ ਕੁਝ ਨਹੀਂ ਮੇਰੀ ਗੱਲ ਸੁਣ ਲੈ ਭੈਣੇ ਖਬਰਦਾਰ ਜੇ ਸਾਡੇ ਜੀਜਾ ਜੀ ਨੂੰ ਕੁਛ ਕਿਹਾ ਆਪਣੇ ਪਿੰਡ ਜੋ ਮਰਜ਼ੀ ਕਰੋ ਇੱਥੇ ਨਹੀਂ ਲੜਨਾ ਇੰਨੇ ਚੰਗੇ ਸਾਡੇ ਜੀਜਾ ਜੀ ਨੇ ਚੰਗੇ ਚੰਗੇ ਕੋਈ ਨਹੀਂ ਤੈਨੂੰ ਨਹੀਂ ਪਤਾ ਇਹਨਾਂ ਦੇ ਬਾਰੇ ਉਹ ਮੈਨੂੰ ਇੰਨਾ ਦਾ ਵੀ ਪਤਾ ਤੇਰਾ ਵੀ ਚੰਗੀ ਤਰ੍ਹਾਂ ਪਤਾ ਜੀਜਾ ਜੀ ਸਹੀ ਗੱਲ ਕਹਿੰਦੇ ਸੀ ਤੁਸੀਂ ਇਹਦੇ ਬਾਰੇ ਕੀ ਕਹਿੰਦੇ ਸੀ ਕੀ ਕਹਿੰਦੇ ਸੀ ਮੇਰੇ ਬਾਰੇ ਕੋਈ ਨਹੀਂ ਐਵੇਂ ਬਸ ਸੁਭਾਅ ਜੀ ਦੀ ਗੱਲ ਕਰਦੇ ਮੇਰੇ ਨਾਲ ਵਾਦੇ ਦਾ ਸੁਭਾਅ ਕੌਣ ਜਾਣਦਾ ਛੱਡੋ ਜੀਜਾ ਜੀ ਚਲੋ ਆਪਾਂ ਚਿੱਤਰਾਰ ਵੇਖਦੇ ਹਾਂ
ਕੀ ਹੋ ਗਿਆ? ਹਵਾ ਨਿਕਲ ਗਈ ਟਾਇਰ ਦੀ। ਓ ਮੈਂ ਛੱਡ ਦੇਣਾ ਆ ਜਾ। ਕੱਢ ਜਾ ਪਾਸੇ ਜਾ ਪਾਸੇ ਸੀ ਬੋ ਪਾਸੇ। ਕੀ ਕੀ ਕੀਤਾ? ਇੱਕ ਮਿੰਟ, ਕੁਲਫੀ ਖਾਧੀ ਸੀ। ਦਾਰੂ ਵਾਲੀ ਕੁਲਫੀ ਨਹੀਂ, ਸੁਪਰ ਕੁਲਫੀ ਆ। ਸ਼ੱਕ ਨਹੀਂ ਕਰੀਦਾ ਸੀ ਬਾ। ਉਹ ਕਿਰਨੇ ਗੱਲ ਸੁਣ ਮੁਕੇ, ਉਹ ਗੱਲ ਸੁਣ ਮੁਕੇ। ਕੁੜੀ ਨਾਲ ਸਿੱਧੀ ਗੱਲ ਕਰੋ ਭਾਈ, ਇਹ ਨਾ ਹੋਵੇ ਕੱਲ ਨੂੰ ਜੀਜਾ ਦਿਲ ਦੁਲ ਜੇ ਜਿੱਤ ਕੇ ਲੰਘ ਜੇ ਤੇ ਵਿਆਹ ਕਰਾ ਵੀ ਨਾ। ਅੱਜ ਤਾਂ ਕੀ ਕਹਿਣਾ, ਪਰ ਜਿੱਡਾ ਇਹ ਮਿਰਜ਼ਾ ਬਣਿਆ ਫਿਰਦਾ ਨਾ, ਪਿੰਡ ਚ ਕੋਈ ਹੋਰ ਹੀ ਨਾ ਵੱਢ ਜੇ। ਮੈਂ ਤੁਹਾਨੂੰ ਕਿੰਨਾ ਤਾਂ ਦਿਲ ਜਿੱਤਣ ਲਈ ਭੇਜਿਆ ਸੀ, ਆਪ ਤਾਂ ਹਾਰਨ ਲਈ ਨਹੀਂ। ਕਮਲੀ, ਇਸ਼ਕ ਚ ਜਿੱਤ ਹਾਰ ਚੱਲਦੀ ਰਹਿੰਦੀ ਆ, ਨਾਲੇ ਅੱਜ ਹਾਰਾਂਗੇ ਤਾਂ ਹੀ ਤਾਂ ਕੱਲ ਨੂੰ ਜਿੱਤਾਂਗੇ। ਚੁੱਪ ਕਰ, ਕੱਲ ਨੂੰ ਕਿਤੇ ਜਾਣ ਜਾਣ ਦੀ ਲੋੜ ਨਹੀਂ, ਅਸੀਂ ਕੱਲ ਸਿੱਧਾ ਕਿਰਨਾਂ ਨਾਲ ਗੱਲ ਕਰ ਲਾਂਗੇ। ਉਹ ਕਮਲ ਕੇ, ਹੁਣ ਤੇ ਕੰਮ ਸਾਰਾ ਬਣਿਆ ਪਿਆ, ਐਵੇਂ ਖੇਡ ਨਾ ਖਰਾਬ ਕਰਦੀ। ਉਹਨੇ ਤੇ ਆਪ ਆ ਕੇ ਹਾਂ ਕਰਨੀ ਆ, ਇਸ਼ਕ ਦੀ ਇੰਤਹਾ ਹੋ ਗਈ। ਕਿਤੇ ਜਾਣ ਦੀ ਲੋੜ ਨਹੀਂ, ਪੈ ਜਾ। ਸੀਪੋ, ਸਵੇਰੇ ਜਾਣਾ ਬੜਾ ਜ਼ਰੂਰੀ ਆ, ਉਹਨਾਂ ਕਰੋਸ਼ੀਆ ਨਾਲ ਚਿੜੀਆਂ ਦੇ ਚੁੰਝਾਂ ਦੇ ਕੰਮ ਚੱਲ ਰਹੇ, ਚੁੰਝਾਂ ਦੇ। ਜ਼ਿਆਦਾ ਚੁੰਝਾਂ ਨਾ ਲੜਾ, ਮੇਰੇ ਤੋਂ ਠੰਗ ਨਾ ਮਰਵਾ ਲਈ। ਮੈਂ ਆਪ ਸਵੇਰੇ ਸਭ ਕੁਝ ਸਹੀ ਕਰ ਲੂੰਗੀ। ਆਪਾਂ ਵੀ ਮਾਸਾ ਮੱਖਣ ਤੇ ਪਾ ਦੇ, ਹੋਰ ਪਾ ਦੇ ਮਾੜੇ ਆ। ਕਿਰਨਾ ਪੁੱਤ, ਗੱਲ ਸੁਣੀ? ਆ ਜਾ ਇੱਥੇ ਆ ਮੇਰਾ ਪੁੱਤ, ਬੈਠ। ਪੁੱਤ ਕਿਰਨੇ, ਤੈਨੂੰ ਤਾਂ ਪਤਾ ਹੀ ਆ ਤੇਰੀ ਭੈਣ ਦੇ ਨਿਆਣਾ ਨਹੀਂ ਹੁੰਦਾ ਪੁੱਤ। ਇਹਦੇ ਸਹੁਰੇ ਤੇਰੇ ਜੀਜੇ ਦਾ ਦੂਜਾ ਵਿਆਹ ਕਰਨ ਨੂੰ ਫਿਰਦੇ ਨੇ। ਇਹ ਮੰਨ ਗਈ? ਹੋਰ ਵਿਚਾਰੀ ਮੰਨਦੀ ਨਾ ਤਾਂ ਹੋਰ ਕੀ ਕਰਦੀ। ਇਹਨੂੰ ਤਾਂ ਵਿਚਾਰੀ ਨੂੰ ਇਹੀ ਡਰ ਵੱਡ ਵੱਡ ਖਾਈ ਜਾਂਦਾ ਵੀ ਬਗਾਨੀ ਨਾਲ ਕਿਵੇਂ ਕੱਟੂਗੀ। ਅਗਲੀ ਨੂੰ ਡਰਨਾ ਚਾਹੀਦਾ ਬਗਾਨੀ ਨੂੰ, ਇਹ ਬੜੀ ਮੀਸਣੀ ਹੈ ਤੇਰੀ ਕੁੜੀ ਬੇਬੇ। ਪੁੱਤ ਕਿਰਨਾ, ਤੂੰ ਤੇ ਤੇਰਾ ਜੀਜਾ ਨਾ ਮੈਨੂੰ ਹੱਸਦੇ ਖੇਡਦੇ ਬਾਲਾ ਹੀ ਸੋਹਣੇ ਲੱਗਦੇ, ਬਾਲਾ ਹੀ ਮੋਹ ਕਰਦਾ ਚੰਦਰਾ ਤੇਰਾ। ਕੁੜੇ, ਤੇਰਾ ਇੰਨਾ ਵਿਆਹ ਕਰਦੀ ਹੈ ਤੇਰੇ ਜੀਜੇ ਨਾਲ? ਬੇਬੇ, ਸਿਰ ਸਿਰ ਮਜ਼ਾਕ ਨਾ ਕਰ ਮੇਰੇ ਨਾਲ। ਨਾ ਪੁੱਤ, ਮੈਂ ਕਾਹਨੂੰ ਮਜ਼ਾਕ ਕਰਨਾ, ਮਜ਼ਾਕ ਤਾਂ ਰੱਬ ਕਰੀ ਜਾਂਦਾ ਸਾਡੇ ਨਾਲ। ਸੰਗ ਗਈ ਕੁੜੀ, ਮਾੜਾ ਜਿਹਾ ਪਹਿਲੇ ਗੁੱਸਾ ਕੀਤਾ ਸੀ, ਹੁਣ ਲੱਗਦਾ ਸੰਗਦੀ ਹੈ। ਸ਼ਰਮ ਕਰ ਲਓ, ਸ਼ਰਮ ਸੰਗਦੀ ਨਹੀਂ ਪਈ। ਤੁਹਾਡਾ ਦਿਮਾਗ ਦਮੁਕ ਤੇ ਨਹੀਂ ਹਿੱਲ ਗਿਆ? ਮੈਂ ਆਪਣੇ ਜੀਜੇ ਨਾਲ ਵਿਆਹ ਕਰ ਲਾਂ, ਇਹ ਮੈਂ ਸੋਚ ਵੀ ਨਹੀਂ ਸਕਦੀ। ਤੂੰ ਸਿਖਾਇਆ ਨਾ ਬੇਬੇ ਨੂੰ ਆ ਸਾਰਾ ਕੁਛ, ਤੂੰ ਲੜਾਉਣੀ ਫਿਰਦੀਆਂ ਨਾ ਸਕੀਮਾਂ, ਤਾਂ ਮੁੜ ਮੁੜ ਆਉਂਦੀ ਇੱਥੇ। ਲੈ ਬੇਬੇ, ਤੂੰ ਮੈਨੂੰ ਦੱਸਿਆ ਹੀ ਨਹੀਂ, ਆਹ ਕਿਹੜੀ ਗੱਲ ਹੋਈ ਕਰਨ ਵਾਲੀ? ਮੈਂ ਤੈਨੂੰ ਦੱਸਿਆ ਹੀ ਨਹੀਂ? ਨਾ ਫਿਰ, ਮੈਂ ਇੰਨਾ ਇਕੱਲੀ ਸੋਚ ਗਈ ਸਾਰਾ ਕੁਛ। ਓਹੋ, ਜੇ ਬੇਬੇ ਤੂੰ ਮੇਰੀ ਮਾਂ ਨਾਲ ਨਾ ਹੁੰਦੀ, ਤੇਰੀ ਮੈਂ ਅਸੀਂ ਮਾਪੇ। ਪੁੱਤ ਗੱਲ ਤਾਂ ਸੁਣ, ਕਿਰਨੇ ਇੱਕ ਗੱਲ ਦੱਸ, ਜੀਜਾ ਜੀ ਨੂੰ ਪਤਾ ਇਸ ਬਾਰੇ? ਤੂੰ ਕਿਤੇ ਤਾਈਆਂ ਤਾਂ ਨਹੀਂ ਸਾਨੂੰ ਇਕੱਠਿਆਂ ਨੂੰ ਭੇਜਦੀ? ਉਹ ਤਾਂ ਵਿਚਾਰੇ ਬਹੁਤ ਭੋਲੇ ਨੇ, ਉਹਨਾਂ ਨੂੰ ਤਾਂ ਮੈਨੂੰ ਲੱਗਦਾ ਕੋਈ ਲੁਕੜਮੀ ਚੇਤਾ ਤੁਸੀਂ ਖੇਡ ਰਹੇ ਹੋ ਸਾਰਾ ਟੱਬਰ ਮੇਰੇ ਨਾਲ ਰਲ ਕੇ। ਫੜੇ ਗਏ, ਚੱਲ ਕਰਨਾ ਆਪਾਂ ਚੱਲੀਏ, ਤੇਰੀ ਕਲਾਸ ਆ ਕਰੋਸ਼ੀਏ ਦੀ। ਲੇਟ ਹੋ ਗਈ, ਦੂਜੀ ਕੁੜੀ ਅੱਗੇ ਲੰਘ ਜਾਣਗੀਆਂ। ਹੈ ਤੇਰਾ ਭਲਾ ਹੋ ਜਾ, ਰੋਟੀ ਤਾਂ ਸਾਰੀ ਰਹਿੰਦੀ ਖਾਣ ਵਾਲੀ। ਚਲੋ ਵੰਡ ਕੇ ਖਾ ਲੈਂਦੇ ਹਾਂ, ਪਿਆਰ ਵੱਧਦਾ ਹੈ ਕਿ ਨਹੀਂ?
ਕਾਦੀ ਵੋ ਲੈ ਖਾ ਓ ਖਾਲਾ ਮੰਮੀ ਕੁਛ ਨਹੀਂ ਦਾ ਖਾ ਲੈ ਹੁਣ ਵਾਰੀ ਟੱਬਰ ਦੇ ਮੇਨ ਬੰਦੇ ਦੀ ਨਹੀਂ ਜੀਜਾ ਜੀ ਉਹ ਤੂੰ ਟੱਬਰ ਚ ਨਹੀਂ ਆਉਂਦੀ ਉਹ ਤੂੰ ਮੇਨ ਆ ਸਾਰਿਆਂ ਚੋਂ ਹੈ ਕਿ ਨਹੀਂ ਲੈ ਫੜ ਖਾ ਖਾਲ ਖਾ ਮੇਰੇ ਪੁੱਤ ਲੈ ਦੱਸ ਉਹ ਕਾਲ ਪੁਰਖਾ ਇੰਜ ਕਿਰਪਾ ਕਰੇ ਆਪਾਂ ਸਾਂਝੇ ਇੱਕ ਦੂਜੇ ਦੇ ਮੂੰਹ ਚ ਬੁਰਕੀਆਂ ਪਾਉਂਦੇ ਰਹੀਏ ਬੁਰਕੀਆਂ ਖੋਈਏ ਨਾ ਚੱਲ ਕਰਨਾ ਚੱਲੀਏ ਲੇਟ ਆਉਂਦਾ ਅੱਜ ਮੋਟਰਸਾਹਿਬ ਭਜਾ ਕੇ ਲੈ ਕੇ ਜਾਣਾ ਚੱਲ ਚੱਲੀਏ ਅੱਜ ਥੋੜਾ ਜਿਹਾ ਧਿਆਨ ਰੱਖਣਾ ਪਿੱਛੋਂ ਆਵਾਜ਼ ਨਹੀਂ ਮਾਰੀ ਦਿੰਦੀ ਬਣਿਆ ਬਣਾਇਆ ਕੰਮ ਰਹਿ ਜਾਂਦਾ ਜੀਜਾ ਜੀ ਹਾਂਜੀ ਮਾੜਾ ਹੀ ਮੋਟਰਸਾਈਕਲ ਰੁਕਿਆ ਜ਼ਰੂਰੀ ਗੱਲ ਕਰਨੀ ਹੈ ਚੱਲਦੇ ਚੱਲਦੇ ਚ ਕਰ ਲਓ ਏਡੀ ਕਿਹੜੀ ਜ਼ਰੂਰੀ ਗੱਲ ਜਿਹੜੀ ਚੱਲਦੇ ਚ ਨਹੀਂ ਹੁੰਦੀ ਬਹੁਤ ਜ਼ਰੂਰੀ ਗੱਲ ਆ ਰੁਕਿਓ ਇੱਕ ਮਿੰਟ ਰੋਕ ਲੈਂਦੇ ਰੋਕਣ ਵਾਲੀ ਕਿਹੜੀ ਗੱਲ ਰੋਕ ਲੈਂਦੇ ਇਹ ਕਿੱਡੀ ਗੱਲ ਹੋ ਗਈ ਲਓ ਜੀ ਜੀ ਫਰਮਾਏ ਤੁਹਾਨੂੰ ਪਤਾ ਵੀ ਘਰੇ ਵਿਆਹ ਦੀ ਗੱਲ ਚੱਲਦੀ ਪਈ ਜਾਉਣ ਜੋਗੀ ਹੈ ਵਿਆਹਣ ਜੋਗੀ ਹੋ ਗਈ ਆ ਘਰ ਕੀ ਘਰ ਘਰ ਵਿਆਹ ਦੀਆਂ ਗੱਲਾਂ ਹੋਣਗੀਆਂ ਹਾਂ ਜਿਹੜੀਆਂ ਗੱਲਾਂ ਇਹ ਕਰ ਰਹੇ ਆ ਨਾ ਘਰ ਘਰ ਹੀ ਗੱਲਾਂ ਹੋਣਗੀਆਂ ਆਪਣੇ ਵਿਆਹ ਦੀ ਗੱਲ ਚੱਲ ਰਹੀ ਆ ਅੱਛਾ ਹੁਣ ਫਿਰ ਹੁਣ ਫਿਰ ਕੀ ਨਾ ਮੈਨੂੰ ਇੱਕ ਗੱਲ ਦੱਸੋ ਵੀ ਬੰਦਾ ਚੰਗਾ ਲੱਗਦਾ ਇਹ ਜਿਹੀਆਂ ਗੱਲਾਂ ਕਰਦਾ ਨਹੀਂ ਇਹ ਥੋੜਾ ਕੁ ਖਾਲੀ ਕਰਨ ਵਾਲੀ ਅੱਛਾ ਤਾਂ ਹੀ ਆਪਾਂ ਨੂੰ ਦੋਵਾਂ ਨੂੰ ਇਕੱਠਿਆਂ ਘੱਲ ਦਿੰਦੇ ਜਿੱਥੇ ਜਾਣਾ ਹੈ ਤੇ ਹੋਰ ਵੀ ਦਰੀਆਂ ਲੈਣ ਜਾਣਾ ਉੱਥੇ ਮੇਰਾ ਕੀ ਕੰਮ ਉਹੀ ਤੇ ਜਦੋਂ ਸਕੂਟਰ 'ਚ ਮਗਲੈਲ ਪਾਉਣ ਜਾਣਾ ਉੱਥੇ ਤੇਰਾ ਕੀ ਕੰਮ ਹਾਂ ਪੱਗ ਵੀ ਫਿਰ ਮੈਨੂੰ ਤਾਂ ਹੀ ਰਲਾ ਕੇ ਦਿੱਤੀ ਤੇਰੀ ਚੁੰਨੀ ਨਾਲ ਯਾਰ ਇਹ ਤੇ ਚੰਗਾ ਭਲਾ ਜੀਜੇ ਸਾਲੀ ਦੇ ਰਿਸ਼ਤੇ ਨੂੰ ਲੋਕਾਂ ਸਾਹਮਣੇ ਜੋੜੀ ਬਣਾਈ ਜਾਂਦੇ ਆ ਤੁਹਾਨੂੰ ਸੱਚੀ ਨਹੀਂ ਪਤਾ ਸੀ ਇਸ ਗੱਲ ਦਾ ਨਾ ਮਤਲਬ ਤੁਹਾਡੇ ਸਾਹਮਣੇ ਕਦੀ ਗੱਲ ਵੀ ਨਹੀਂ ਹੋਈ ਮਤਲਬ ਗੱਲ ਹੋਈ ਹੋਣੀ ਕੋਈ ਪਿੱਠ ਪਿੱਛੇ ਜਿਵੇਂ ਤੈਨੂੰ ਪਤਾ ਵੀ ਸਾਡੇ ਨਿਆਣਾ ਨਹੀਂ ਹੋ ਜਾਂਦਾ ਤੇ ਤੇਰੀ ਭੈਣ ਨੂੰ ਆਦਤ ਆ ਥਾਂ ਥਾਂ ਵਿਆਹ ਦੀ ਗੱਲ ਕਰਨ ਦੀ ਉਹਨੇ ਕਿਤੇ ਕੀਤਾ ਹੋਣਾ ਤੇਰਾ ਵੀ ਜ਼ਿਕਰ ਬਸ ਲੱਗ ਗਿਆ ਮੈਨੂੰ ਪਤਾ ਜੀਜਾ ਜੀ ਹਾਂ ਨਾ ਸਭ ਕਰਿਆ ਤੇਰੇ ਮੇਰੀ ਭੈਣ ਦਾ ਹੀ ਆ ਉਹਨੂੰ ਭਲਾ ਮੈਂ ਜਾਣਦੀ ਨਹੀਂ ਉਹਨੇ ਤੁਹਾਨੂੰ ਕਿਹਾ ਹੋਣਾ ਵੀ ਆਪਣਾ ਤਾਂ ਜਵਾਕ ਨਹੀਂ ਹੁੰਦਾ ਪਿਆ ਤੂੰ ਕਿਰਨਾ ਨਾਲ ਵਿਆਹ ਕਰ ਲਾ ਤੇ ਤੁਸੀਂ ਮੈਨੂੰ ਪਤਾ ਕੀ ਕਿਹਾ ਹੋਣਾ ਤੁਸੀਂ ਕਿਹਾ ਹੋਣਾ ਕਿ ਉਹ ਤਾਂ ਮੇਰੀ ਸਾਲੀ ਹੈ ਤੇ ਮੈਂ ਆਪਣੀ ਸਾਲੀ ਨੂੰ ਇਸ ਨਜ਼ਰ ਨਾਲ ਥੋੜ੍ਹੀ ਵੇਖਦਾ ਹਾਂ ਬਿਲਕੁਲ ਇਹੋ ਕਹਿਣਾ ਸੀ ਮੈਂ ਇਹੋ ਆਖਿਆ ਪਰ ਤੂੰ ਫਿਕਰ ਨਾ ਕਰ ਤੇਰਾ ਜੀਜਾ ਤੇਰੀ ਨਜ਼ਰ ਨਹੀਂ ਡਿੱਗਦਾ ਨਹੀਂ ਹਾਂ ਠੋਕ ਕੇ ਜਵਾਬ ਦੇਊਂਗਾ ਨਾ ਤੇਰੇ ਘਰਦਿਆਂ ਨੂੰ ਤੇਰਾ 2-4 ਸਾਲ ਵਿਆਹ ਕਰਨ ਬਾਰੇ ਨਹੀਂ ਸੋਚਣਗੇ ਹਾਂ ਜੀਜਾ ਜੀ ਮੈਂ ਇੰਨੀ ਮਾੜੀ ਹਾਂ ਠੋਕ ਕੇ ਕਿਉਂ ਆਰਾਮ ਨਾਲ ਵੀ ਤਾਂ ਜਵਾਬ ਦੇ ਸਕਦੇ ਹੋ ਮੈਂ ਜੇ ਜਵਾਬ ਦੇਊਂਗਾ ਮੈਂ ਤਾਂ ਠੋਕ ਕੇ ਦੇਊਂਗਾ ਜੇ ਰਾਮ ਰੂਮ ਨਾਲ ਜਵਾਬ ਦੇਣਾ ਫਿਰ ਆਪੇ ਦੇ ਲਾ ਮੈਂ ਠੋਕ ਕੇ ਜਵਾਬ ਦੇਊਂਗਾ ਰਾਮ ਰੂਮ ਨਾਲ ਤੇ ਫਿਰ ਮੈਂ ਵੀ ਨਹੀਂ ਮੈਂ ਵੀ ਠੋਕ ਕੇ ਜਵਾਬ ਦਊਂਗਾ ਹੁਣ ਤੂੰ ਦੇ ਲਈ ਜਵਾਬ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੇ ਲਿਆ ਤੁਸੀਂ ਇੱਕ ਵਾਰੀ ਤਾਂ ਗੱਲ ਕਰੋ ਘਰੇ ਚੱਲ ਫਿਰ ਜਿਹਨੂੰ ਪਹਿਲਾਂ ਜਵਾਬ ਆ ਗਿਆ ਉਹ ਦੇ ਦਿਓ ਇਹ ਕੋਈ ਏਡੀ ਜ਼ਰੂਰੀ ਗੱਲ ਵੀ ਨਹੀਂ ਜਿਹੜੀ ਥੱਲੇ ਉਤਰ ਕੇ ਹੋਣੀ ਮੋਟਰਸਾਈਕਲ ਤੇ ਵੀ ਹੋ ਸਕਦੀ ਸੌਰੀ ਮੋੜ ਲਈਏ ਦਰੀਆਂ ਤੇ ਲੈ ਲਈਏ ਤੁਸੀਂ ਨਾ ਕਰਤੀ ਨਹੀਂ ਮੇਰਾ ਟਾਈਮ ਜਾਣ ਲੱਗਿਆ ਤੂੰ ਕਰਤੀ
ਮੇਰਾ ਵੀ ਟਾਈਮ ਨਹੀਂ ਲੱਗਾ। ਇਹ ਸਾਰਾ ਕੁਝ ਜਵਾਕ ਕਰਕੇ ਹੁੰਦਾ ਪਿਆ ਨਾ। ਮੈਂ ਸੋਚ ਲਿਆ ਜਿਹੜਾ ਸਾਡਾ ਪਹਿਲਾ ਜਵਾਕ ਹੋਇਆ ਨਾ ਉਹ ਅਸੀਂ ਤੁਹਾਨੂੰ ਦੇ ਦਾਂਗੇ। ਐਂ ਜਿਹੜਾ ਹੁੰਦਾ ਤੇਰੇ ਘਰ ਵਾਲੇ ਨੇ ਨਹੀਂ ਮੰਨਣਾ, ਫਿਰ ਦੂਜਾ ਦੇ ਦਾਂਗੇ। ਜੇ ਤੇਰੀ ਸੱਸ ਨੇ ਕਿਹਾ ਸਾਨੂੰ ਜੁੜਿਆ ਚਾਹੀਦਾ ਫਿਰ ਤੀਜਾ ਦੇ ਦਾਂਗੇ। ਤੂੰ ਨਿਆਣੇ ਜੰਮੀ ਜਾਣੇ। ਨਹੀਂ ਹੁਣ ਜਿੰਦਰ ਤੁਹਾਡੇ ਨਿਆਣੇ ਦੀ ਵਾਰੀ ਨਹੀਂ ਆਉਂਦੀ। ਕਿਰਨੇ ਆਈ ਕੁੜੇ ਮੰਜੇ ਤਾਂ ਵਿਛਾ ਦੇ। ਪੁੱਤ ਤੇਰੀ ਮਾਂ ਨੇ ਤੇਰੇ ਨਾਲ ਗੱਲ ਤਾਂ ਕੀਤੀ ਹੋਣੀ ਆ, ਦੱਸ ਤੇਰਾ ਕੀ ਫੈਸਲਾ? ਤੇਰੇ 'ਤੇ ਕੋਈ ਦਬਾਅ ਨਹੀਂ, ਤੇਰੀ ਖੁਸ਼ੀ 'ਚ ਸਾਡੀ ਖੁਸ਼ੀ ਆ। ਦੱਸ ਇਸ ਰਿਸ਼ਤੇ ਵਾਸਤੇ ਤੇਰੀ ਹਾਂ ਹੈ ਕਿ ਨਾ ਹੈ। ਨਾ ਹੀ ਆ ਬਾਪੂ ਜੀ ਮੇਰੇ ਵੱਲੋਂ। ਚਲੋ ਬਈ ਹੋ ਗਿਆ ਫੈਸਲਾ, ਉੱਠ ਬਾਪੂ ਟਰਾਲੀ ਪਵਾ। ਚਲੋ ਬਾਈ ਤੁਸੀਂ ਵੀ ਚਲੋ ਆਪਣੇ ਘਰ। ਚਲੀ ਤੁਸੀਂ ਤਿਆਰ ਹੋ ਜਾਓ, ਮੈਂ ਵੀ ਲੀੜੇ ਪਾ ਲੈਣੀ ਆ ਚੋਲੇ 'ਚ। ਚੀਚਾ ਜੀ ਸਾਰੀ। ਕੋਈ ਨਹੀਂ ਆਇਆ, ਉਹ ਤਾਂ ਫਿਕਰ ਨਾ ਕਰ, ਤੂੰ ਬਸ ਵਾਹਦੇ ਤੇ ਪੱਕੀ ਰਹੀ। ਤੀਜਾ ਨੈਣਾ ਸਾਡਾ ਟਾਇਰ 'ਚ ਭੂਖ ਭਰਾ ਲਈ ਥੋੜ੍ਹੀ ਜਿਹੀ ਘੱਟ ਆ। ਕੋਈ ਗੱਲ ਨਹੀਂ ਛੱਡ ਪਰਾਂ, ਅਗਲੀ ਦੀ ਮਰਜ਼ੀ ਪੁੱਤ। ਮੇਰੇ ਵੱਲ ਕੀ ਵੇਖੀ ਜਾਂਦੀ ਯਾਰ, ਮੈਂ ਕੀ ਕੀਤਾ? ਤੁਸੀਂ ਉਹ ਕਰਨਾ ਸੀ ਜੋ ਕਰਨਾ ਸੀ। ਓਹੋ ਹੁਣ ਖੜਾ ਵੀ ਛੱਡ ਦਿਓ ਇਸ ਗੱਲ ਦਾ। ਮਿੱਠੂ ਆ ਜਾ ਪੁੱਤ ਆ ਜਾ। ਵੱਡੀ ਮੰਮਾ, ਵੱਡੀ ਮੰਮਾ ਤੁਸੀਂ ਆ ਗਏ, ਤੁਹਾਨੂੰ ਪਤਾ ਮੇਰੀ ਅਕਲ ਜਾਣ ਨਿਕਲ ਆਈ ਹੈ। ਮਿੱਠੂ ਜਾ ਪੁੱਤ ਯਾਰ। ਪੁੱਤ ਚੂਰੀ ਖਾਏਗਾ? ਮੈਨੂੰ ਲੱਗਦਾ ਤੁਹਾਡੇ ਵੀ ਅਕਲ ਜਾਣ ਨਿਕਲ ਆਈ ਹੈ। ਹਾਂ ਚੱਲ ਮੈਂ ਤੈਨੂੰ ਚੂਰੀ ਕੁੱਟ ਕੇ ਖਵਾਉਣੀ ਹੈ, ਆ ਜਾ। ਇੱਕ ਤਾਂ ਪਤਾ ਨਹੀਂ ਪੰਚਾਇਤ ਵਾਲਿਆਂ ਨੂੰ ਕਿੱਥੋਂ ਪਤਾ ਲੱਗ ਗਿਆ ਮੈਂ ਪਿੰਡ ਆ ਗਿਆ। ਹੈਲੋ। ਹਾਂ ਪੁੱਤ ਨਿਰਮਲ, ਵਧਾਈਆਂ ਭਾਈ। ਇੱਕ ਖੁਸ਼ਖਬਰੀ ਦੇਣੀ ਹੈ ਤੈਨੂੰ। ਹਾਂਜੀ ਹਾਂਜੀ। ਆਪਣੀ ਕਿਰਨਾ ਵਿਆਹ ਨੂੰ ਮੰਨ ਗਈ। ਸੱਚੀ ਜੀ? ਹਾਂ। ਖਾਲਾ ਚੋਰੀ ਸੀਬੋ ਕਿਰਨਾ ਵਿਆਹ ਨੂੰ ਮੰਨ ਗਈ।
ਸੱਚੀ? ਹਾਂ, ਬਸ ਕਹਿੰਦੀ ਮੇਰੀਆਂ ਦੋ ਕੁ ਸ਼ਰਤਾਂ ਆ। ਕੀ? ਇੱਕ ਤਾਂ ਕਹਿੰਦੀ ਵੀ ਉਹਨੂੰ ਇੱਕ ਪੇਟੀ ਦਿੱਤੀ ਸੀ, ਮੈਨੂੰ ਦੋ ਦਿਓ। ਇੱਕ ਕਹਿੰਦੀ ਵੀ ਉਹਨੂੰ ਇੱਕ ਦਿਵਾਨ ਬੈੱਡ ਦਿੱਤਾ ਸੀ ਤੇ ਮੈਨੂੰ ਇੱਕ ਡਬਲ ਬੈੱਡ ਦੇ ਦਿਓ। ਨਾਲੇ ਕਹਿੰਦੀ ਵੀ ਬਸ ਮੇਰਾ ਵੱਡੀ ਨਾਲ ਖਰਚਾ ਜ਼ਿਆਦਾ ਕਰਿਓ ਵਿਆਹ ਤੇ। ਕਰਦਿਆਂ ਤੋਂ ਦੁੱਗਣਾ ਖਰਚਾ ਕਰਾਉਣਾ ਬਸ। ਮਨਜ਼ੂਰ ਆ। ਆਓ ਫਿਰ ਮੂੰਹ ਮਿੱਠਾ ਕਰੋ। ਹਾਂ। ਓਏ ਚੂਰੀ ਤਾਂ ਮੇਰੀ ਹੈ। ਛੱਡ ਯਾਰ ਪਿਛੜ। ਤੂੰ ਛੱਡ। ਤੇਰੇ ਪਿੱਛੇ ਉਤਰੋ ਜਾ। ਤੁਸੀਂ ਚੰਗਾ ਨਹੀਂ ਕੀਤਾ ਵੱਡੀ ਮਮਾ। ਤੁਹਾਨੂੰ ਪਾਪ ਲੱਗੂਗਾ ਪਾਪ। ਓ ਚੋਰੇ ਤੈਨੂੰ ਜ਼ਿਆਦਾ ਲੱਗੂਗਾ। ਕੁੜਤ ਜਾਂਦਾ। ਨਹੀਂ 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 ਰੁਕ ਜਾ ਰੁਕ ਜਾ। ਤੈਨੂੰ ਜ਼ਿਆਦਾ ਲੱਗੂ ਨਾਲੇ ਹੋਰ। ਆ ਜਾ ਆ ਜਾ। ਨਾ ਆ ਜਾ। ਜਾਣ ਦੋ ਉਹਨੂੰ। ਆਪਾਂ ਵਿਆਹ ਦੀਆਂ ਤਿਆਰੀਆਂ ਕਰਦੇ। ਕਿਉਂ? ਮੈਂ ਤਾਂ ਕਾਹਦੀ ਤਿਆਰੀ ਕਰਨੀ ਹੈ ਬੇਬੇ? ਦੇਖੋ ਮੁੰਡਾ ਸੰਗਦਾ ਪਿਆ। ਵਧਾਈ ਹੋਵੇ ਭਾਈ। ਕਿਹਦੀ ਕੁੜੀ ਐ ਤੂੰ? ਬਾਬੇ ਨੇ ਭਾਗ ਲਾਤੇ। ਦੋ ਦੋ ਖੁਸ਼ ਖਬਰੀਆਂ ਹੋ ਗਈਆਂ। ਨਾਲੇ ਤੂੰ ਘਰ ਵਾਲਾ ਵਿਆਹ ਤਾ, ਨਾਲੇ ਜਵਾਕ ਹੋਣ ਵਾਲਾ ਹੋ ਗਿਆ। ਖੁਸ਼ ਖਬਰੀਆਂ ਤਾਂ ਤੂੰ ਹੋਣਗੇ, ਪਰ ਜ਼ਿੰਦਗੀਆਂ ਦਾ ਦਿਨ ਬਰਬਾਦ ਹੋ ਜਾਣਗੀਆਂ। ਫਿਰ ਹੁਣ ਕੀ ਕਰੇਂਗੀ? ਉਹੀ ਤਾਂ ਮੈਨੂੰ ਸਮਝ ਨਹੀਂ ਆ ਰਿਹਾ, ਕੀ ਕਰਾਂ? ਨਹੀਂ ਇਹ ਵੀ ਤੇ ਹੋ ਸਕਦਾ ਵਾ ਉੱਥੇ ਤੂੰ ਕੁਛ ਗਲਤ ਮਲਤ ਖਾ ਲਿਆ ਹੋਵੇ। ਪਨੀਰ ਦੇ ਪਕੌੜੇ ਖਾਧੇ ਸੀ? ਨਾ। ਤੇ ਗੁਲਾਬ ਜਾਮਣ? ਨਾ। ਤੂੰ ਕੁਝ ਖਾਧਾ ਹੀ ਨੀ? ਤੂੰ ਬਸ ਘਰ ਵਾਲਾ ਹੀ ਵਿਆਹ ਗਈ ਸਾਂ। ਤੂੰ ਕੁਝ ਖਾਧਾ ਨੀ ਨਾ ਤਾਂ ਹੋਇਆ ਹੀ। ਆਪਾਂ ਸਵੇਰੇ ਸੂਰਜ ਚੜ੍ਹਦੇ ਹੀ ਨਾ ਨਰਸ ਭੈਣਜੀ ਕੋਲ ਚੱਲਦੇ ਆ ਚੈੱਕ ਕਰਾਉਣ। ਅਜੇ ਵੀ ਕੁਛ ਨੀ ਵਿਗੜਿਆ ਡੁੱਲੇ ਬੇਰਾ ਦਾ। ਪਰ ਉਹ ਤੇ ਪੌੜੀ ਚੜ ਗਿਆ ਨਾ। मेरे पास इतना कठिन कार्य है, लेकिन मैं आसान चीजों को पसंद करता हूं। एक चाल, एक पुश, एक टच। एक लैप, एक क्लिक, वन एक्स बैट। ਮੈਂ ਤੈਨੂੰ ਇਹ ਵੀ ਨੀ ਕਹਿ ਸਕਦੀ
ਪਿਸਾਉਣ ਜੀ। ਆਪ ਕੁੰਡਿਆ ਚੁੱਕ ਲੈਂਦੇ, ਮੈਨੂੰ ਉੱਪਰ ਲੱਗੀ ਜਾਂਦਾ। ਸ਼ੁਕਰ ਆ, ਮੈਂ ਤਾਂ ਆਪ ਬੜੀ ਔਖੀ ਸੀ, ਗਰਮੀਆਂ ਦਾ ਵਿਆਹ, ਉੱਤੋਂ ਇੰਨੇ ਗਹਿਣੇ ਗੱਟੇ। ਕਿਵੇਂ ਰਿਹਾ ਦਿਨ? ਤੁਹਾਡੇ ਸਾਹਮਣੇ ਸੀ, ਇੰਨੇ ਕਾਰ ਵਿਹਾਰ, ਬੰਦਾ ਥੱਕ ਜਾਂਦਾ। ਤੇਰਾ ਪਹਿਲੀ ਵਾਰੀ ਸੀ ਨਾ, ਤਾਂ ਦਿਨ ਲੱਗਿਆ ਹੋਣਾ, ਮੈਨੂੰ ਤਾਂ ਪਤਾ ਹੀ ਸੀ ਲਾਵਾਂ ਵੇਲੇ ਕਦੋਂ ਉੱਠਣਾ ਅਤੇ ਕਦੋਂ ਬਹਿਣਾ। ਖਾਧਾ ਪੀਤਾ ਕੁਛ? ਮੇਰਾ ਨਾ ਜੀ ਜਿਹਾ ਨਹੀਂ ਕਰ ਰਿਹਾ, ਚੱਕਰ ਜਿਹਾ ਹੀ ਜਾ ਰਿਹਾ, ਕਾਰ 'ਚ ਨਾ ਉਹ ਤੇਲ ਜਿਹਾ ਚੜ੍ਹੀ ਜਾ ਰਿਹਾ ਸੀ। ਦੁੱਧ ਪੀ ਲਵਾਂ ਸਾ? ਦੁੱਧ ਹੈ ਨਹੀਂ ਆ? ਰੱਖਿਆ ਹੀ ਨਹੀਂ। ਦੇਖ ਨਹੀਂ ਕਿ ਤੂੰ ਕਮਾਲ ਹੋ ਗਈ, ਅਗਲਾ ਬੰਦਾ ਕੀ ਸੋਚੂਗਾ ਹੈ? ਸਾਡੇ ਕਿਹੜੇ ਪਹਿਲੀ ਵਾਰੀ ਦੁੱਧ ਦੇ ਕੇ ਜਾਣਾ ਚਾਹੀਦਾ, ਦੁੱਧ ਰੱਖਣਾ ਚਾਹੀਦਾ ਯਾਰ ਪਹਿਲੇ ਦਿਨ। ਵਾਹ, ਮੈਂ ਲਾਦਾ ਆ ਗਈ। ਦੁੱਧ ਦੁੱਧ ਨਹੀਂ ਲੈ ਕੇ? ਦੁੱਧ ਦੁੱਧ ਨਹੀਂ ਹੈਗਾ ਅੰਦਰ। ਦੁੱਧ ਹੈ ਨਹੀਂ? ਲੈ, ਐਂ ਕਿਵੇਂ ਹੋ ਸਕਦਾ? ਨਾ ਨਾ, ਇੱਥੇ ਹੀ ਹੋਣਾ, ਥੱਲੇ ਤਾਂ ਨਹੀਂ ਪਿਆ, ਦੁੱਧ ਤਾਂ ਹੋਣਾ ਚਾਹੀਦਾ ਸੀ। ਕੋਈ ਗੱਲ ਨਹੀਂ, ਮੈਂ ਹੁਣੇ ਲੈ ਕੇ ਆਉਂਦੀ, ਤੁਸੀਂ ਬਹਿ ਜਾਓ, ਮੈਂ ਲੈ ਕੇ ਆਉਂਦੀ ਹਾਂ। ਨਾ ਨਾ ਭੈਣੇ, ਖੇਚਲ ਨਾ ਕਰੋ, ਮੈਨੂੰ ਤਾਂ ਅੱਗੇ ਭੁੱਖ ਨਹੀਂ ਲੱਗੀ, ਧੱਕੇ ਨਾ ਕਹੀ ਜਾਂਦੇ। ਅੱਛਾ, ਮੈਂ ਨਾ ਇੱਕ ਗੱਲ ਕਰਨੀ ਸੀ। ਮੈਨੂੰ ਨਾ ਭੈਣੇ, ਮੈਨੂੰ ਨਾ ਉਪਰਾ ਉਪਰਾ ਜਿਹਾ ਲੱਗ ਰਿਹਾ ਸੀ, ਮੈਨੂੰ ਆਦਤ ਨਹੀਂ ਇਕੱਲੇ ਸੌਣ ਦੀ, ਮੈਂ ਅੱਜ ਦੀ ਰਾਤ ਇੱਥੇ ਪੈ ਜਾ। ਪੈ ਤੇ ਗਈ ਹੁਣ ਪਈ ਰਹਿ। ਠੀਕ ਆ ਫਿਰ, ਤੁਸੀਂ ਵੀ ਪੈ ਜਾਓ, ਪੈ ਜਾ ਕਿਰਨਾ, ਆ ਜਾਓ। ਆਪਾਂ ਤਾਂ ਕਿੰਨੀ ਵਾਰੀ ਇਕੱਠੀਆਂ ਪਈਆਂ ਨਾ ਛੋਟੇ ਹੁੰਦੇ ਨੇ, ਅਤੇ ਆਪਾਂ ਤਾਂ ਹਾਂ ਹੁਣ ਆ ਜਾ ਕੇ ਨਹੀਂ। ਕਿੰਨਾ ਲਾਈਟਾਂ ਬੰਦ ਕਰਦੇ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ ਹੈ। ਕੁੜਸੀਬੋ, ਚਾਹ ਧਰ ਲਈ ਪੁੱਤ? ਇੱਥੇ ਵੀ ਨਹੀਂ ਨੀ ਸੀਬੋ, ਕਿਤੇ ਡੰਗਰ ਵਾਲੇ ਤਾਂ ਨਹੀਂ ਗਈ? ਅਰੇ ਨਹੀਂ ਬੀਬੀ ਜੀ, ਉਧਰ ਤੋਂ ਨਹੀਂ। ਨਿਰਮਲੇ, ਵੇ ਨਿਰਮਲਿਆ, ਕੀ ਹੋ ਗਿਆ, ਸੌਣ ਕਿਉਂ ਦੇਣ ਦੀ? ਪੁੱਤ ਮੈਨੂੰ ਤਾਂ ਫਿਕਰ ਹੋ ਗਿਆ, ਵੱਡੀ ਨਹੀਂ ਲੱਭਦੀ। ਉਹ ਸੁੱਤੀ ਪਈ। ਤੇ ਛੋਟੀ ਬੇ? ਉਹ ਸੁੱਤੀ ਪਈ। ਸ਼ਰਮ ਕਰ। ਡਾਕਟਰਾਂ ਦੀ ਹੜਤਾਲ ਕਰਕੇ ਡਿਸਪੈਂਸਰੀ 3 ਦਿਨਾਂ ਲਈ ਬੰਦ ਰਹੇਗੀ। ਨੀ ਤੂੰ ਘਬਰਾ ਨਾ, ਆਪਾਂ ਦਾਈ ਕੋ ਚੱਲ ਜਾਂਦੇ। ਆ ਜਾ, ਚੱਲ ਚੱਲ। ਵਧਾਈਆਂ ਕੁੜੇ ਤੈਨੂੰ। ਸੱਚੀ ਬੇਬੇ,
ਤੂੰ ਤੇ ਆਪਣੇ ਘਰ ਵਾਲਾ ਵਿਆਹ ਲਿਆ ਤੇ ਲੱਡੂ ਵੀ ਨਹੀਂ ਖਵਾਏ। ਸਖਤ ਹੈ ਪੁੱਤ ਬੇਬੇ, ਉਹ ਮੇਰਾ ਗੋਡਾ ਇੱਥੇ ਰੱਖ। ਮਨ ਕੱਚਾ ਕੱਚਾ ਹੁੰਦਾ ਹੈ। ਮਨ ਤਾਂ ਕੱਚਾ ਹੁੰਦਾ ਬੇਬੇ, ਉਲਟੀ ਵੀ ਆਈ ਸੀ। ਕੀ ਲੱਗਦਾ ਬੇਬੇ? ਲਿਆ ਕੁੜੇ ਹੱਥ ਦਿਖਾ। ਹਾਲੇ ਪੱਕਾ ਪਤਾ ਨਹੀਂ ਲੱਗ ਰਿਹਾ ਪੁੱਤ, ਥੋੜਾ ਠਹਿਰ ਕੇ ਆਈ। ਅੱਧੇ ਘੰਟੇ ਚ ਆ ਜਾਣੇ ਬੇਬੇ। ਅੱਧਾ ਘੰਟਾ ਨਹੀਂ, 4 ਦਿਨਾਂ ਬਾਅਦ। ਚੱਲ ਕੋਈ ਨੀ, 4 ਦਿਨ ਉਹ ਵੀ ਨਿਕਲ ਹੀ ਜਾਣਗੇ। ਦਿਨ ਤਾਂ ਲੰਘ ਹੀ ਜਾਣਗੇ, ਫਿਕਰ ਤਾਂ ਮੈਨੂੰ ਰਾਤਾਂ ਦੀ। ਲੈ ਵੀ ਅੱਜ ਬਹੁਤ ਖਾ ਲਿਆ, ਰੱਜ ਗਏ। ਪੁੱਤ ਨਿੱਕੀ ਨੇ ਬਣਾਈ ਹੈ, ਸਵਾਦ ਹੈ ਨਾ? ਸਵਾਦ ਤੇ ਹੈ ਬੇਬੇ, ਪਰ ਦਾਲ ਚ ਲੂਣ ਥੋੜਾ ਜਿਹਾ ਜ਼ਿਆਦਾ। ਆ ਖਾ ਕੇ ਦੇਖੋਗੇ? ਇਹ ਸਵਾਦ ਆ। ਆ ਜਾਓ, ਮੈਂ ਲੱਤਾਂ ਘੁੱਟ ਦਿੰਦੀ ਹਾਂ, ਲਿਆਓ। ਮੈਂ ਕੀ ਕਹਿੰਦੀ ਹਾਂ, ਆਪਾਂ ਸਾਰਾ ਟੱਬਰ ਰਲ ਕੇ ਇੱਥੇ ਸੌ ਜਾਂਦੇ ਹਾਂ, ਬਾਤਾਂ ਪਾਵਾਂਗੇ। ਪਰ ਉਹ ਤੇ ਪੌੜੀਆਂ ਚੜ੍ਹ ਗਏ। ਮੈਂ ਤਾਂ ਕਹਿੰਦਾ ਤੁਸੀਂ ਵੀ ਸਮੋ, ਮੈਂ ਤੇ ਆਪ ਥੱਕਿਆ ਆਇਆ ਯਾਰ, ਹੈ ਨਾ? ਆ ਕਰੋ ਗੁੱਲੇ ਦਾ ਸਿੱਧਾ, ਜੋੜ ਦੋ ਮੰਜੀਆਂ। ਹੈ ਓਏ, ਦੁੱਧ ਰਹਿ ਗਿਆ ਬੇਬੇ, ਡਰਨਾ ਤਾਂ ਨਹੀਂ ਇਹਨੂੰ। ਨਹੀਂ ਮੈਂ ਪੁੱਤ, ਪਿੱਛੋਂ ਆਵਾਜ਼ ਨਹੀਂ ਮਾਰਦੀ ਹੁੰਦੀ, ਤੂੰ ਨਾ ਮੇਰੇ ਨਾਲ ਪੈ ਜਾ, ਮੈਂ ਨਾ ਤੈਨੂੰ ਰੂਪ ਬਸੰਤ ਦੀ ਬਾਤ ਸੁਣਾਉਂਗੀ, ਠੀਕ ਹੈ? ਇੱਕ ਰਾਜਾ ਸੀ, ਰਾਣੀ ਸੀ, ਰਾਣੀ ਦੇ ਨਾ 2 ਮੁੰਡੇ ਸੀ, ਇੱਕ ਰੂਪ ਸੀ ਪੁੱਤ, ਅਤੇ ਰਾਣੀ ਨੇ ਮਹਿਲ ਵਿੱਚ ਦੀ ਚਿੜੇ ਦੇ ਘੋਸਲੇ ਨੂੰ ਦੇਖਦੀ ਸੀ। ਇੱਕ ਦਿਨ ਚਿੜੀ ਮਰ ਗਈ ਅਤੇ ਦੂਜੀ ਚਿੜੀ ਵਿਆਹ ਲਿਆਇਆ। ਬੇਬੇ ਕਹਾਣੀ ਕਿੰਨੀ ਲੰਬੀ ਹੈ? ਥੋੜ੍ਹੀ ਜਿਹੀ ਹੈ ਪੁੱਤ, ਅਤੇ ਆਂਡੇ ਥੱਲੇ ਸਿੱਟਦੇ ਉਹਨੇ, ਜੇ ਮੈਂ ਮਰ ਗਈ ਤਾਂ ਤੂੰ। ਦੂਜਾ ਵਿਆਹ ਜੇ ਤੂੰ ਮਰ ਗਿਆ ਤਾਂ ਮੈਂ ਦੂਜਾ ਵਿਆਹ ਨਹੀਂ ਕਰਾਉਂਦੀ। ਮੈਨੂੰ ਨਾ ਬਹੁਤ ਡਰ ਲੱਗ ਰਿਹਾ ਯਾਰ ਬੇਬੇ, ਹੈਗੀ ਤੇ ਹੈਗੀ ਥੱਲੇ ਨਾਲ, ਤਾਂ ਹੀ ਤਾਂ ਮੈਨੂੰ ਡਰ ਲੱਗ ਰਿਹਾ। ਕਿਰਨਾ ਬੇਬੇ ਪਤਾ ਨੀ ਕੀ ਬੁੜਬੜਾਈ ਜਾਂਦੀ ਹੈ, ਵੇ ਨਿਰੰਜਨਾ ਵੇ ਨਿਰੰਜਨਾ। ਮੈਨੂੰ ਤਾਂ ਲੱਗਦਾ ਬੇਬੇ ਨੂੰ ਨਾ ਬਾਪੂ ਦੀ ਬਹੁਤ ਯਾਦ ਆ ਰਹੀ ਹੈ ਅੱਜ। ਬਾਪੂ ਦਾ ਨਾਂ ਸੁਜਾਨ ਸਿੰਘ ਸੀ। ਹਾਏ, ਫਿਰ ਨਿਰੰਜਨ ਕੌਣ? ਮੈਂ ਤੁਹਾਨੂੰ ਦੋਵਾਂ ਨੂੰ ਤੰਗ ਤਾਂ ਨਹੀਂ ਕਰ ਰਹੀ? ਨਹੀਂ ਨਹੀਂ, ਅਸੀਂ ਤੇ ਆਪ ਡਰਨ ਡੇ, ਚੰਗਾ ਕੀਤਾ ਤੂੰ ਆ ਗਈ ਆ। ਫਿਰ ਠੀਕ ਆ, ਮੈਂ ਤਾਂ ਕਿੰਨੀ ਪੈ ਜਾਂਦੇ ਹਾਂ, ਸਵੇਰੇ ਸਵੇਰੇ ਧਾਰਾਂ ਵੀ ਕੱਢਣੀਆਂ ਨਾ। ਕੋਈ ਨਹੀਂ, ਤੁਸੀਂ ਬਹਿ ਜਾਓ, ਮੈਂ ਕੁਛ ਸੋਚ ਕੇ ਪਊਂਗਾ।
ਡੰਗਰਾਂ ਵਾਲੇ ਵੀ ਕਰਨਾ ਕਿਵੇਂ ਦੰਦ ਕੱਢੀ ਜਾਂਦੀ ਹੈ। ਤੂੰ ਡਾਂਟ ਕਾਹ ਰਹੇ ਹੋ, ਹਮ ਥੋੜਾ ਕਿਸੇ ਕੋ ਬਤਾਏਗੀ। ਉਹ ਕਿਵੇਂ ਆ ਮੈਂਬਰਾ, ਟਰੈਕਟਰ ਮਗਰ ਦੋ ਦੋ ਟਰਾਲੀਆਂ ਜੋੜੀ ਫਿਰਦਾ, ਕਿਤੇ ਇੰਜਣੇ ਨਾ ਬਹਾ ਲਈ। ਓਏ ਨਹੀਂ ਦਾਦਾ, ਭਾਵੇਂ ਤੀਜੀ ਵੀ ਪਾ ਦੋ। ਚੰਗਾ ਚੱਲ ਕੁੜੇ, ਪਾ ਲੀੜੇ, ਆਪਾਂ ਮੇਰੀ ਭੈਣ ਕੋਲ ਦੋ ਦਿਨ ਕੱਟੇ ਆਈਏ। ਬੇਬੇ ਆਪਾਂ ਪਰਸੋਂ ਤੱਕ ਚੱਲੀਏ। ਨਹੀਂ ਮੇਰਾ ਕੀ ਭਰੋਸਾ ਹੈ, ਕੀ ਪਤਾ ਮੇਰਾ ਟਾਈਮ ਨੇੜੇ ਆ ਗਿਆ ਹੋਵੇ, ਜਿਹੜੀ ਮੇਰੀ ਭੈਣ ਮੈਨੂੰ ਯਾਦ ਆਈ ਜਾਂਦੀ ਹੈ। ਆ ਜਾ ਤੁਰਿਆ। ਬੇਬੇ ਪਰ ਘਰ ਆਪੇ ਸਾਂਭ ਲੈਣਗੇ। ਉਹ ਤਾਂ ਨਵੀਂ ਆ, ਮੱਝਾਂ ਵੀ ਮੇਰੇ ਹੱਥ ਲੱਗੀਆਂ। ਨਹੀਂ ਜਿਹੜੀਆਂ ਚੀਜ਼ਾਂ ਤੇਰੇ ਹੱਥ ਲੱਗੀਆਂ ਨੇ ਉਹਦੇ ਹੱਥ ਲੱਗ ਜਾਣ ਦੇ। ਬੇਬੇ ਤੁਸੀਂ ਸਮਝ, ਆਏ ਹਾਏ, ਇਸ ਘਰ 'ਚ ਤਾਂ ਮੇਰੀ ਕੋਈ ਗੱਲ ਹੀ ਨਹੀਂ ਸੁਣਦਾ। ਤੈਨੂੰ ਕੀ ਪਤਾ ਮੇਰੀ ਭੈਣ ਮੈਨੂੰ ਕਿੰਨੀ ਯਾਦ ਆਈ ਜਾਂਦੀ ਆ, ਜੇ ਮੈਂ ਇਕੱਲੀ ਗਈ ਤਾਂ ਕਿਤੇ ਰਾਹ 'ਚ ਰੋਲੀ ਨਾ ਜਾਵਾਂ। ਆ ਬੇਬੇ ਮੈਂ ਤੁਹਾਡੇ ਤੋਂ ਇਹ ਗੱਲ ਲੁਕੋਈ ਆ। ਲੁਕਿਆ ਲੱਕਿਆ ਕੁਛ ਨਹੀਂ, ਸਾਰੇ ਪਿੰਡ ਨੂੰ ਪਤਾ। ਜਿਹੜੀ ਗੱਲ ਮੈਨੂੰ ਪਤਾ ਉਹ ਹੋਰ ਕਿਸੇ ਨੂੰ ਨਹੀਂ ਪਤਾ। ਕਿਹੜੀ ਕੁੜੇ? ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੈਂ ਤਾਂ ਕੁਛ ਹੋਰ ਹੀ ਸਮਝੀ ਬੈਠੀ ਸੀ। ਹੋਰ ਫਿਰ ਮੈਨੂੰ ਵੀ ਤਾਂ ਐਂ ਫਿਕਰ ਸੀ ਕਿ ਕਿਤੇ ਤਿੰਨ ਜ਼ਿੰਦਗੀਆਂ ਨਾ ਖਰਾਬ ਹੋ ਜਾਣ। ਚੰਗਾ ਪੁੱਤ, ਕੱਲ੍ਹ ਨੂੰ ਮੈਂ ਤੈਨੂੰ ਸ਼ਹਿਰ ਲੈ ਕੇ ਜਾਊਂਗੀ, ਠੀਕ ਹੈ? ਸਵੇਰ ਦਾ ਤਾਂ ਠੀਕ ਆ, ਪਰ ਰਾਤ ਦਾ? ਦੇਖ ਪੁੱਤ, ਜਿੱਥੇ ਤੂੰ ਦੋ ਰਾਤਾਂ ਕਟਾਈਆਂ ਨੇ, ਉੱਥੇ ਨਾ ਅੱਜ ਦੀ ਰਾਤ ਮੈਂ ਕਟਵਾ ਦੂੰਗੀ। ਕੱਲ ਨੀ ਕਰਦੀ? ਕੋਈ ਨੀ ਪੁੱਤ, ਹਾਲੇ ਕੂਲਰ ਚ ਪਾਣੀ ਪਾਊਗਾ, ਫੇਰ ਚਲਾਊਗਾ, 5 ਮਿੰਟ ਆਪਣੇ ਕੋਲੇ ਬਹਿ ਕੇ ਜਾਊਗਾ। ਅੱਜ ਮੈਂ ਕਹਿ ਦੂੰਗੀ ਸਾਡੇ ਪਾਣੀ ਦੀ ਵਾਰੀ ਹੈ। ਆਵਾ ਕੂਲਰ ਚ ਪਾਣੀ ਪਾਤਾ, ਆਰਾਮ ਨਾਲ ਸੌਵੋ, ਨਾਲੇ ਪਾਣੀ ਦਾ ਗਲਾਸ ਰੱਖ ਲਈ ਰਾਣੇ, ਮਾੜੇ ਖਿਆਲ ਨਹੀਂ ਆਉਣਗੇ। ਚੰਗਾ ਪੁੱਤ, ਅੱਜ ਆਪਣੀ ਬੈਠੀ ਕਰਦੇ ਪਾਣੀ ਦਾ ਗਲਾਸ ਫੜ ਲਿਆ। ਤੁਸੀਂ ਗੱਲ ਹੀ ਨਹੀਂ ਕੀਤੀ। ਪੁੱਤ ਮੈਂ ਗੱਲ ਕੀ ਕਰਦੀ, ਮੈਨੂੰ ਤਾਂ ਹੱਥੋਂ ਆ ਗਿਆ। ਕੀ ਹੋ? ਉਹ ਤਾਂ ਪੌੜੀਆਂ ਚੜ ਗਿਆ। ਅੜੀ ਛੇਤੀ ਪੌੜੀ ਚੜ ਗਿਆ, ਮੈਂ ਆਪ ਜਾ ਕੇ ਛੇਤੀ ਕਰੋ, ਛੇਤੀ ਛੇਤੀ। ਨਹੀਂ ਮੇਰੀਆਂ ਚੱਪਲਾਂ ਮੰਜੇ ਥੱਲੇ ਕਰ ਦਿੱਤੀਆਂ। ਬੇਬੇ ਆਲੋ, ਮੇਰੀ ਚੱਪਲਾਂ ਪਾ ਲਓ, ਪਾ ਲਓ, ਪਾ ਲਓ, ਪਾ ਲਓ। ਮੇਰੀ ਚੁੰਨੀ, ਚੁੰਨੀ ਆਲੋ, ਤੁਹਾਡੀ ਚੁੰਨੀ ਬੇਬੇ, ਚੁੰਨੀ ਛੇਤੀ ਤੁਰ ਜਾਓ। ਮੇਰੀ ਖੁੰਡੀ ਫੜਾਈ, ਅੱਗੇ ਪਿੱਛੇ ਤਾਂ ਭੱਜ ਕੇ ਪੌੜੀਆਂ ਚੜ ਜਾਂਦੀਆਂ, ਅੱਜ ਤੈਨੂੰ ਖੁੰਡੀ ਚਾਹੀਦੀ ਆ। ਉਹ ਸ਼ਾਮ ਦਾ ਟਾਈਮ ਹੈ, ਹੱਡ ਗੋਡੇ ਦੁਖਦੇ ਨੇ, ਕਿਤੇ ਠੇਡਾ ਖਾ ਕੇ ਨਾ ਡਿੱਗ ਪਾ। ਮੈਂ ਲੈ ਕੇ, ਮੈਂ ਲੈ ਕੇ। ਸ਼ੁਕਰ ਹੈ ਬੇਬੇ, ਪੌੜੀਆਂ ਚੜ ਗਈਆਂ।
ਪਹੁੰਚ ਗਈ। ਲਿਆਪਤ ਮੇਰੀ ਖੁੰਡੀ। ਹੈਲੋ ਬੇਬੇ, ਤੂੰ ਇੱਥੇ ਗਈ ਨਹੀਂ? ਪੁੱਤ, ਮੈਂ ਦੁੱਧ ਨੂੰ ਜਾਗ ਲਾਉਣ ਗਈ ਸੀ। ਮੱਖਿਆ ਦਹੀਂ ਜੰਮਜੂ, ਤੜਕੇ ਲੱਸੀ ਪਿੱਛੇ ਔਖੇ ਨਹੀਂ ਹੋਵਾਂਗੇ। ਬੇਬੇ ਜਾਗ ਮੈਂ ਲਾ ਦੂੰਗੀ, ਲੱਸੀ ਮੈਂ ਬਣਾ ਦੂੰਗੀ, ਤੁਸੀਂ ਚਲੋ। ਓ ਤੁਸੀਂ ਚਲੋ। ਲਾਈਟ ਬੰਦ ਹੋ ਗਈ। ਨਹੀਂ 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 ਨਹੀਂ, ਵੱਟ ਜੋੜੇ ਬੇਬੇ, ਚੱਲ ਜਾ। ਮੈਂ ਨਿਮ ਲਿਆ। ਹਾਂ ਬੇਬੇ। ਪੁੱਤ, ਅੱਜ ਆਪਣੀ ਪਾਣੀ ਦੀ ਵਾਰੀ ਹੈ। ਉਹ ਬੇਬੇ, ਮੈਂ ਮਗਰ ਨੂੰ ਕਹਿਤਾ ਸੀ ਉਹ ਲਾ ਦੂਗਾ। ਮਗਰ ਦਾ ਕੀ ਹੈ, ਉਹ ਤਾਂ ਸ਼ਰਾਬੀ ਕਵਾਬੀ ਬੰਦਾ ਹੈ। ਤੂੰ ਆ ਜਾ ਬੇਬੇ, ਪਾਣੀ ਵੀ ਲਾਉਣਾ ਹੈ, ਖਾਲ ਚ ਗੱਡੀ ਥੋੜੀ ਚਲਾਉਣੀ ਲਾ ਦੂਗਾ ਉਹ। ਪੁੱਤ, ਤੂੰ ਸਿਆਣਾ, ਤੇਰੀਆਂ ਹੁਣ ਦੋ ਜ਼ਿੰਮੇਵਾਰੀਆਂ ਹੋ ਗਈਆਂ। ਆ ਜਾ ਮੇਰੇ ਪੁੱਤ, ਆ ਜਾ ਬੇਬੇ। ਲਾ ਦੂਗਾ ਪਾਣੀ, ਪਾਣੀ ਕੀ ਹੋ ਚੱਲਿਆ, ਲਾ ਦੂਗਾ ਆਪੇ ਉਹ। ਆਏ ਮੇਰੇ ਰੱਬਾ, ਇਸ ਘਰ 'ਚ ਮੇਰੀ ਕੋਈ ਵੀ ਨਹੀਂ ਸੁਣਦਾ। ਜੇ ਮੇਰੇ ਸਿਰ ਦਾ ਸਾਈ ਹੁੰਦਾ ਤਾਂ ਮੈਂ ਤੇਰੇ ਕੋਲ ਆਉਂਦੀ ਵੀ। 10 ਮਿੰਟ ਰਹਿ ਕੇ ਪਾਣੀ ਨੂੰ ਕੋਈ ਵੱਢ ਲੂਗਾ। ਮੈਨੂੰ ਕਹੀ ਫੜਾ ਪਾਈ, ਮੈਂ ਆਪ ਹੀ ਜਾਉਂਗੀ। ਆਇਓ ਰੱਬਾ, ਬਾਕੀ ਦੀ ਕਹਾਣੀ ਕੱਲ ਸੁਣਾਉਣਾ ਮੈਂ। ਬੇਬੇ ਬੇਬੇ, ਲਾ ਆਨਾ ਮੈਂ। ਬੱਚੇ ਦਾ ਤਾਂ ਬੀਬੀ ਵਹਿਮ ਹੀ ਹੈ ਤੁਹਾਨੂੰ। ਵਿਆਹ 'ਚ ਇਹਨਾਂ ਨੇ ਕੁਛ ਪੁੱਠਾ ਸਿੱਧਾ ਖਾ ਲਿਆ, ਉਸ ਕਰਕੇ ਉਲਟੀਆਂ ਆ ਰਹੀਆਂ ਨੇ। ਸ਼ੁਕਰ ਹੈ ਬਾਬੇ ਦਾ, ਕੋਈ ਖੁਸ਼ਖਬਰੀ ਨਹੀਂ, ਤਾਂ ਸਾਡੇ ਘਰ ਪੰਗਾ ਹੀ ਪੈ ਜਾਣਾ ਸੀ। ਚੱਲ ਪੁੱਤ, ਛੇਤੀ ਕਰ, ਬੱਸ ਨਾ ਲੰਘ ਜੇ। क्या आप कुछ बड़ा खरीदने का सपना देख रहे हैं? वन एक्सपर्ट के साथ जीतकर इसे अभी पूरा करें। किसी भी खेल पर बैट लगाएं, पोकर या कैसीनो में जीतें, साइबर स्पोर्ट पर बैट लगाएं या स्लॉट खेलें, और आप अपनी इच्छा अनुसार कुछ भी खरीद सकते हैं। वन एक्सपर्ट की साइट पर जाएं और अपनी पहली जमा राशि पर 100% बोनस प्राप्त करें। मैं भी पीना से। ਬੇਬੇ, ਮੇਰਾ ਨਾ ਜੀ ਜਿਹਾ ਨਹੀਂ ਲੱਗ ਰਿਹਾ, ਅਤੇ ਮੈਂ ਸੋਚ ਰਹੀ ਸੀ ਮੈਂ 2 ਦਿਨ ਪੇਕੇ ਨਾ ਲਾਵਾਂ। ਲੈ, ਤੂੰ ਕਿਉਂ ਜਾਣਾ? ਤੂੰ ਰਹਿ, ਮੈਂ ਸੋਚ ਰਹੀ ਸੀ ਮੈਂ ਹੋਇਆ ਵਾਂ। ਤੁਹਾਨੂੰ ਵੀ ਸੋਚਣ ਦੀ ਲੋੜ ਆ, ਤੁਸੀਂ ਤਾਂ ਆਪਣੀ ਮਰਜ਼ੀ ਕਰੋ, ਜਾਓ। ਨਹੀਂ ਕਿਰਨਾ, ਮੈਂ ਹੁਣੇ ਹੁਣੇ ਹੀ ਸੋਚਿਆ ਸੀ। ਨਹੀਂ, ਵਧੀਆ ਸੋਚਿਆ, ਜਾਓ। ਨਹੀਂ, ਮੈਂ ਜਾਣਾ ਤਾਂ ਹੈ ਹੀ, ਪਰ ਤੂੰ ਨਾ ਕਹਿ। ਚੰਗਾ ਨਹੀਂ ਕਹਿੰਦੀ, ਜਾਓ। ਨਹੀਂ ਕਹਿਦਾ ਤੂੰ ਫਿਰ। ਬੇਬੇ, ਇਹ ਸਮਝ ਹੀ ਨਹੀਂ ਰਹੀ। ਪੁੱਤ, ਇਹ ਤਾਂ ਸਮਝ ਗਈ, ਤੂੰ ਨਹੀਂ ਸਮਝੀ। ਜਾ ਭਗ ਜਾ। ਹਾਂ ਵੀ, ਕਿੱਧਰ ਜਾਣ ਦੀਆਂ ਤਿਆਰੀਆਂ ਹੋ ਰਹੀਆਂ? ਭੈਣ ਹੁਣੀ ਕਹਿ ਰਹੇ ਪੇਕੇ ਜਾਣਾ।
ਪੇਕੇ ਜਾਣਾ? ਕੁਛ ਨੀ, ਉਹ ਤਾਂ ਮੈਂ ਆਈ ਕਹਿੰਦੀ ਸੀ ਕਿ 4 ਵਜੇ ਦੀ ਬੱਸ ਤੋਂ ਪੇਕੇ ਵਗ ਜੂ। ਬੱਲੇ ਲੈ, ਮਿੰਟ ਤੇ 15 ਹੀ ਰਹਿ ਗਏ 4 ਵਜਣ ਚ। ਤੂੰ ਐ ਕਰਦਾ ਮਤਲਬ ਕੱਪੜੇ ਬੰਨ, ਮੈਂ ਤੇ ਮੋਟਰਸਾਈਕਲ ਤੇ ਅੱਡੇ ਛੱਡ ਕੇ ਆਉਣਾ। ਨਹੀਂ, ਅਜੇ ਤਾਂ ਮੈਂ ਰੋਟੀ ਵੀ ਨਹੀਂ ਖਾਧੀ। ਓ ਯਾਰ, ਰੋਟੀ ਉਸੇ ਜਾ ਕੇ ਖਾ ਲਈ, 2 ਘੰਟੇ ਦਾ ਤਰਾ ਆ। ਉਹ ਕੱਪੜੇ ਬੰਨ ਬੇਬੇ, ਨਾਲ ਕੱਪੜੇ ਬਣਵਾ। ਮੈਂ ਮਾੜਾ ਮੋਟਰਸਾਈਕਲ ਸਟਾਰਟ ਕਰਦਾ, ਨਹੀਂ ਤੇ ਗੱਲ ਕੱਲ ਤੇ ਜਾ ਵੜਨੀ। ਬਣਵਾ ਮੜੇ ਕੱਪੜੇ ਹੈ। ਭੈਣੇ, ਰੋਟੀ ਮੈਂ ਬਣਾ ਦਿੰਨੀ ਆ। ਆਹ ਜਾ ਜਾ, ਉਹਦਾ 5 ਮਿੰਟ ਰਹਿ ਗਏ, ਛੇਤੀ ਆ ਭੱਜ ਕੇ। ਚਲਿਏ। ਰੁਕੀ ਰੁਕੀ ਭੈਣੇ, ਰੋਟੀ ਤੇ ਖਾ ਜਾ। ਲੈ ਲੈ ਲੈ, ਕੁੱਕੂ ਬਣਾ ਲਾ, ਕੁੱਕੂ ਬਣਾ ਲਾ, ਬਣਾ ਲਾ, ਬਣਾ ਲਾ, ਦੋ ਦੋ। ਲੰਘਾਤੀ ਨਾ ਬਸ, ਕਦੋਂ ਦਾ ਕਹੀ ਜਾਣਾ, ਟਾਈਮ ਹੋ ਗਿਆ, ਟਾਈਮ ਹੋ ਗਿਆ, ਰੋਟੀ ਖਾਣੀ। ਮੈਂ ਕੱਲ ਨੂੰ ਵਗ ਜੂਗੀ ਤੁਹਾਡੇ ਲਈ, ਰਾਤ ਨੂੰ ਨਾ ਭਿੰਡੀਆਂ ਬਣਾਉ। ਖਬਰਦਾਰ, ਤੇ ਭਿੰਡੀਆਂ ਦਾ ਨਾਂ ਲਿਆ, ਭਿੰਡੀਆਂ ਲੰਘਦੀਆਂ ਹੁਣ ਮੇਰੇ। ਮੈਂ ਸਵੇਰੇ ਲੰਘ ਜੂਗੀ ਨਾ, ਸਵੇਰ ਕਿਤੇ ਹੁਣੀ ਆ ਜਾਣੀ, 12 ਘੰਟੇ ਪਏ ਸਵੇਰ ਹੋਣ ਚ। ਓ ਮੈਂਬਰਾ, ਬਸ ਕਦੀ ਲੰਘੀ, ਤੂੰ ਤਾਂ ਬੌਂਦਲੀ ਗਿਆ ਓਏ, ਹਲੇ ਤਾਂ ਪਰਲੇ ਮੋੜ ਤੇਰੀ ਗਈ ਹੋਣੀ, ਨੱਪਦੇ ਰਹੇ ਸੋ। ਮੈਨੂੰ ਸੇਟੀ ਨਾ ਦਿਓ। ਰੇੜਾ ਪਾਸੇ ਕਰ, ਬਸ ਲੰਘ ਜਾਣੀ ਹੈ, ਉੱਤਰ ਥੱਲੇ। ਰੇੜਾ ਪਰਾ ਕਰ, ਪਰਾ ਕਰ ਦੇ, ਕਮਾ ਕਮਾ ਕਮਾ। ਤੂੰ ਕੀ ਕਿਹਾ ਤੁਹਾਨੂੰ? ਬਸ ਆ ਜਾ, ਲੇਟ ਕਰਾ ਲਾਂਗੇ, ਬੈ ਬੈ, ਬਸ ਲੰਘ ਜਾਣੀ ਹੈ, ਬੈ ਪਿੱਛੇ। ਰੋਕੀ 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 ਵੀਰਾ, ਆ ਗਈ ਹਵਾ ਨਾਲ। ਚੱਲ ਕੋਈ ਨਹੀਂ, ਆ ਜਾ ਆ ਜਾ ਆ ਜਾ। ਓ ਮੈਂ ਤੇਰੇ ਨਾਲ ਰੇਸਾਂ ਨਹੀਂ ਹਲਾਉਂਦਾ, ਸਵਾਰੀ ਹੀ ਮੇਰੇ ਨਾਲ ਪਾਉਣੀ ਸੀ, ਤੇਰੀ ਮੈਂ ਕਰਦਾ ਗੱਲ ਪੰਚਾਇਤ ਨਾਲ। ਚੱਲ ਚੱਲ ਚੱਲ, ਤੂੰ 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 ਬਹਿ। ਚੰਗਾ, ਸਤਿ ਸ਼੍ਰੀ ਅਕਾਲ। ਲੈ ਲੈ ਪੁੱਤ, ਬੁਆ ਪਿਆਰ ਨਾਲ ਦਿੰਦੀ ਹੈ, ਹੈ। ਸਤਿ ਸ਼੍ਰੀ ਅਕਾਲ, ਚਲੋ ਆਪਾਂ ਬੱਤਾ ਪੀ ਕੇ ਆਉਂਦੇ ਹਾਂ। ਠੀਕ ਆ ਭਾਬੀ, ਫਿਰ ਚੰਗਾ। ਲੱਗਦੀ ਸਤਿ ਸ਼੍ਰੀ ਅਕਾਲ ਦੀ ਅੱਗੇ ਤੱਕ ਵੀ ਨਹੀਂ ਆਈ ਛੱਡਣ। ਪੁੱਤ, 4 ਕੁ ਦਿਨ ਹੋਰ ਲਾ ਜਾਂਦੀ, ਤੇਰੇ ਨਾਲ ਬਾਲਾ ਹੀ ਚਿੱਤ ਲੱਗਿਆ ਹੋਇਆ ਸੀ ਮੇਰਾ। ਰਹਿ ਤਾਂ ਜਾਂਦੀ ਬੇਬੇ, ਪਰ ਪਤਾ ਨਹੀਂ ਘਰ ਦਾ ਕੀ ਹਾਲ ਹੋਣਾ ਨਾ ਪਿੱਛੋਂ। ਕਿਰਨਾ ਵੀ ਨਿਆਣੀ ਹੈ, ਨਾਲੇ ਬੇਬੇ ਤੋਂ ਵੀ ਹੁਣ ਕੰਮ ਨਹੀਂ ਹੁੰਦਾ। ਆਹੋ ਪੁੱਤ, ਇੱਥੇ ਤੁਸੀਂ ਦੋਵੇਂ ਜਿਵੇਂ ਮਰਜ਼ੀ ਸੀ, ਉੱਥੇ ਦੋਵੇਂ ਭੈਣਾਂ ਪਿਆਰ ਨਾਲ ਰਹੋ। ਫਿਕਰ ਨਾ ਕਰ ਬੇਬੇ, ਮੈਂ ਤਾਂ ਕੁਛ ਹੋਰ ਹੀ ਸੋਚੀ ਬੈਠੀ ਹਾਂ। ਮੈਂ ਤਾਂ ਬਸ ਇਹਨਾਂ ਨੂੰ ਜਾ ਕੇ ਕਹਿ ਦੇਣਾ ਕਿ ਮੈਨੂੰ ਮੇਰਾ ਜਵਾਕ ਜੰਮ ਕੇ ਦੇ ਦਿਓ, ਫਿਰ ਭਾਵੇਂ ਮੈਨੂੰ ਤੇ ਮੇਰੇ ਪੁੱਤ ਮਲ ਨੂੰ ਖੇਤ ਕੋਠਾ ਪਾ ਦਿਓ, ਆਪਾਂ ਕੱਟ ਲਾਂਗੇ, ਸਾਨੂੰ ਕੁਛ ਨਹੀਂ ਚਾਹੀਦਾ। ਨਾ ਪੁੱਤ ਨਾ, ਐ ਨਾ ਕਹਿਦੀ, ਉੱਥੇ ਜਾ ਕੇ ਤੂੰ ਤਾਂ ਉਸ ਘਰ ਦੀ ਮਾਲਕਣ ਹੈ, ਮਰ ਜਾਣਗੇ ਤੇਰੇ ਬਿਨਾ। ਨਾਲੇ ਤੂੰ ਵੱਡੀ ਹੈ, ਸਿਆਣੀ ਹੈ ਮੇਰੀ ਧੀ, ਛੋਟੀ ਨੂੰ ਵੀ ਤਾੜ ਕੇ ਰੱਖੀ, ਮਿਲ ਕੇ ਰਹੋ ਦੋਏ ਭੈਣਾਂ। ਠੀਕ ਆ ਬੇਬੇ। ਚੰਗਾ, ਜਾ ਕੇ ਦੇਖਦੀ ਹਾਂ ਫਿਰ ਘਰ ਦਾ ਹਾਲ ਕਿਵੇਂ। ਕੁੜ
ਬੈਠੀ ਆ। ਅੱਛਾ ਤਾਲਾ ਲੱਗਿਆ, ਫਿਲਮ ਫਿਲਮ ਵੇਖਣ ਗਏ ਹੋਣੇ ਆ, ਜਾਂਦੇ ਰਹਿੰਦੇ ਆ ਕੇ। ਬੇਬੇ ਵੀ? ਲੈ ਬੇਬੇ, ਬੇਬੇ ਤਾਂ ਸਾਰਿਆਂ ਤੋਂ ਅੱਗੇ, ਉੱਚੀ ਅੱਡੀ ਵਾਲੇ ਸੈਂਡਲ ਪਾਉਂਦੀ ਓ। ਅਗਲੀ ਨੇ ਫਿਲਮਾਂ ਦੇ ਚੱਕਰ ਚ 3-4 ਭੋਗ ਛੱਡਦੇ ਨੇ। ਕਹਿੰਦੀ ਬੇਬੇ ਮਿੱਠੂ ਤੈਨੂੰ ਕੀ ਹੋ ਗਿਆ? ਮਿੱਠੂ ਹੁਣ ਬਦਲ ਗਿਆ ਚਾਚੀ। ਚਾਚੀ? ਹਾਂ ਚਾਚੀ ਹਾਂ, ਓਹੀ ਤੂੰ ਹੈ, ਓਹੀ ਮੈਂ ਆ। ਨਾ ਤੇਰਾ ਕੁਝ ਬਣਿਆ, ਨਾ ਤੂੰ ਮੇਰਾ ਕੁਝ ਬਣਨ ਦਿੱਤਾ। ਹੁਣ ਮੈਂ ਪੜ੍ਹ ਲਿਖ ਕੇ ਆਪਣੀ ਤਕਦੀਰ ਬਣਾਉਂਗਾ। ਕਦੋਂ ਤੱਕ ਗੈਰਾਂ ਦੇ ਘਰਾਂ ਵੱਲ ਦੇਖਦੇ ਰਵਾਂਗੇ? ਚੱਲ ਮੰਮੀ ਚੱਲੀਏ, ਘਰੇ ਜਾ ਕੇ ਪੜ੍ਹਾਈ ਵੀ ਕਰਨੀ ਆ। ਮੈਨੂੰ ਤਾਂ ਫਿਲਮ ਚ ਗੱਲ ਬਹੁਤ ਚੰਗੀ ਲੱਗੀ, ਜਦੋਂ ਪਾਰੂ ਰਾਹੁਲ ਨੂੰ ਕਹਿੰਦੀ ਹੈ ਨਾ, ਬੇ ਰਾਹੁਲ ਮੈਂ ਸਭ ਕੁਛ ਛੋਟ ਛਾਟ ਕਰ ਤੇਰੇ ਪਾਸ ਆ ਗਈ ਹੂੰ, ਅਬ ਤੂੰ ਮੁਝੇ ਬਣਾ ਲੇ। ਰਾਹੁਲ ਵੀ ਤੇ ਗਵਾੜ ਗਿਆ ਨਾ, ਉਹ ਕਹਿੰਦਾ ਤੂੰ ਫਿਕਰ ਮਤ ਕਰੋ, ਤੁਹਾਰੇ ਲਈ ਮੈਂ ਆਪਣੀ ਜਾਨ ਵੀ ਦੇ ਦੂੰਗਾ, ਕੱਲੇ ਕੱਲੇ ਕੋ ਭੂਤ ਕੇ ਰੱਖ ਦੂੰਗਾ। ਬੱਲੇ ਬੇਬੇ ਤੇਰੇ ਹੱਥ ਮਾਰਾ ਫਿਰ ਕਰੀ। ਰਾਹੁਲ ਵਰਮਾ ਯੇ ਤੁਮਨੇ ਕਿਆ ਕਹਿ ਦਿਆ, ਅਗਰ ਏਕ ਵੀ ਅੱਖਰ ਮੂੰਹ ਸੇ ਨਿਕਾਲਾ ਤੋ ਮੇਰੀ ਮਰੀ ਕਾ ਮੂੰਹ ਦੇਖੋ। ਜੀ ਕਿਆ ਕਹਿ ਦਿਆ ਤੂਨੇ ਰਾਹੁਲ, ਤੁਮੇ ਮੇਰੀ ਕਸਮ ਜੋ ਆਗੇ ਬੋਲੇ ਤੋ। ਯਾਰ ਕਿਹੜੀਆਂ ਗੱਲਾਂ ਚ ਪੈ ਗਏ, ਪ੍ਰਾਹੁਣੇ ਆਏ, ਚਾਹ ਚੂ ਤਰੋ। ਮੈਂ ਬਣਾਉਣੀ ਆ ਚਾਹ। ਕਿਰਨਾ ਇੱਕ ਮਿੰਟ, ਮੈਂ ਤੁਹਾਡੇ ਸਾਰਿਆਂ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ। ਤੁਸੀਂ ਮੈਨੂੰ ਮੇਰਾ ਜਵਾਕ ਦੇ ਕੇ ਅੱਡ ਕਰ ਦਿਓ, ਮੈਂ ਤੇ ਮੇਰਾ ਪੁੱਤ ਅੱਡ ਰਹਿ ਲਾਂਗੀ, ਭਾਵੇਂ ਸਾਨੂੰ ਖੇਤ ਕੋਠਾ ਪਾ ਦਿਓ, ਮੈਂ ਕੁਛ ਨਹੀਂ ਕਹੂੰਗੀ। ਹੈ ਕੀ? ਕਿਉਂ? ਤੁਸੀਂ ਸਾਰੇ ਖੁਸ਼ ਤਾਂ ਹੈਗੇ ਹੋ? ਖੁਸ਼ ਤਾਂ ਅਸੀਂ ਬਹੁਤ ਆ। ਨਾਲੇ ਤੈਨੂੰ ਚੰਗਾ ਭਲਾ ਪਤਾ ਵੀ ਹੁਣ ਜੇ ਵਿਆਹ ਹੋਇਆ ਤੇ ਅੱਡ ਕੋਠਾ ਪਾ ਦਈਏ, ਚਲੋ ਨਿਆਣਾ ਹੋਊਗਾ ਤਾਂ ਵੇਖੀ ਜਾਊਗੀ, ਉਹਦੇ ਚ ਮਾਰਾ ਦੇ ਦੇਵਾਂਗੇ। ਨਹੀਂ ਬੇਬੇ, ਭੈਣ ਕੋਲ ਇੰਨੀ ਵਾਰੀ ਕੋਠੇ ਚੜਿਆ ਉਤਰਿਆ ਦੇਣਾ ਇਸ ਉਮਰ ਦੇ ਵਿੱਚ, ਜੇ 60 ਪੈਟਲ ਵਾਲੀ ਫੇਰ ਆਪਾਂ ਆਹ ਕਮਰਾ ਦੇ ਦੇਵਾਂਗੇ। ਕਿਉਂ ਬੁੜੀਆ, ਸਮਾਨ ਬਾਹਰ ਕੱਢਣਾ ਹੈ? ਮੈਂ ਨਹੀਂ ਦਿੰਦੀ ਆਪਦਾ ਕਮਰਾ, ਤੁਸੀਂ ਦੇ ਦਿਓ ਆਪਦਾ ਕਮਰਾ। ਨਹੀਂ, ਇੱਕ ਮਿੰਟ ਖੜ ਜਾਓ, ਜਦੋਂ ਕਿਰਨਾ ਨੇ ਕਿਹਾ ਜਦੋਂ ਵਾਰ ਵਾਰ ਪੌੜੀਆਂ ਚੜੂਗੀ ਉਤਰੂਗੀ ਉਹਦੇ 60 ਫੀਟ ਲੱਗ ਗਈ, ਕੌਣ ਜ਼ਿੰਮੇਦਾਰ ਹੋਊਗਾ ਭਲਾ? ਭੈਣੇ ਸਾਰੇ ਘਰ ਦੇ ਉੱਤੇ ਹੱਕ ਤੇ ਰਹੀ, ਬਸ ਆਹ ਕਮਰਾ ਤੇ ਜੁਬਾਰੇ ਵਾਲਾ ਕਮਰਾ ਛੱਡ ਕੇ ਜਿੱਥੇ ਮਰਜ਼ੀ ਮੰਜੀ ਡਾ, ਇੱਕ ਇੱਕ ਚੀਜ਼ ਤੇ ਹੱਕ ਤੇ ਰਹੀ। ਹੋਰ ਕੀ? ਰਾਹੁਲ ਮੈਂ ਤਾਂ ਮਖੌਲ ਕਰਦੀ ਸੀ। ਆਹ ਕਿਹੜਾ ਮਖੌਲ ਹੋਇਆ, ਹੱਸਿਆ ਕੋਈ? ਹੱਸਿਆ ਜਾਂ ਚਾਹ ਬਣਾ ਕੇ ਲੈ ਕੇ ਹੁਣ ਜਾ, ਕਿੰਨਾ ਮੈਨੂੰ ਚਾਹ ਬਣਾਉਣਾ ਸਿਖਾ ਚੁੱਲ੍ਹੇ ਤੇ, ਚਲੋ ਵੈਰੀ ਗੁੱਡ, ਜਾਓ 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 ਬੇਬੇ। ਹਾਂ ਇੱਕ ਵਾਰੀ ਹੋਰ ਹੋ ਜੇ। ਹਾਂ ਚੱਲ। ਬੇਬੇ ਬੇਬੇ, ਰੂਪ ਪਸੰਦ ਦੀ ਕਹਾਣੀ ਸੁਣਾ ਤੇ। ਲੈ ਹੁਣ ਅੱਧੀ ਰਾਤ ਨੂੰ ਤੈਨੂੰ ਰੂਪ ਪਸੰਦ ਦੀ ਕਹਾਣੀ ਸੁਣਾਵਾਂ, ਸਾਹ ਚੁੱਪ ਕਰਕੇ।
ਤੈਨੂੰ 100 ਵਾਰੀ ਆਖਿਆ ਪੰਚਾਇਤ ਦਾ ਕੰਮ ਸੀ, ਲੇਟ ਹੋ ਗਿਆ ਲੇਟ ਹੋ ਗਿਆ। ਰਾਤ ਨੂੰ ਤੇਰੀਆਂ ਕਿਹੜੀਆਂ ਪੰਚਾਇਤਾਂ ਲੱਗਣ ਲੱਪੀਆਂ? ਉਹ ਰੌਲਾ ਨਾ ਪਾ, ਮੇਰੇ ਤੋਂ ਕੁਝ ਹੋਰ ਨਾ ਲੈਣੀ ਤੂੰ। ਹੱਥ ਤੇ ਲਾ ਕੇ ਵਿਖਾ। ਸੌਣ ਵੀ ਨਹੀਂ ਦਿੰਦੇ ਉਹ। ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ, ਦਿਮਾਗ ਖਰਾਬ ਕਰਕੇ ਰੱਖਤਾ। ਉਹ ਤੇਰੇ ਕਰਕੇ ਯਾਰ ਤੋਂ ਛੱਡ ਦੇ ਮੈਂ ਆਪਣੇ। ਛੱਡ ਦੇ ਫਿਰ। ਉਹ ਤੁਸੀਂ ਹਿੱਲੀਆਂ ਭੈਣਾਂ ਦੋਨੇ, ਮੈਨੂੰ ਲਾ ਕੇ ਗੱਲ ਚ ਪਾ ਲਓ ਆਪਣੇ। ਕਦੇ ਨੂੰ ਫਿਲਮ ਦਿਖਾਉਣ ਲੈ ਜਾਓ, ਕਦੇ ਨੂੰ ਭੂਆ ਕੋਲੇ ਲੈ ਜਾਓ, ਕਦੇ ਨੂੰ ਸ਼ਹਿਰ ਲੈ ਜਾਓ। ਉਹ ਮਜ਼ਾਕ ਬਣਾ ਰੱਖਿਆ ਹੋਏ। ਉਹ 10 ਮਿੰਟ ਸੌਣ ਵੀ ਨਹੀਂ ਦਿੰਦੇ। ਬੇਬੇ ਮੋਟਰਸਾਈਕਲ ਦੀ ਚਾਬੀ ਕਿੱਥੇ ਆ? ਮੈਂ ਮੋਟਰ ਤੇ ਬਹਿਣਾ ਜਾ ਕੇ। ਮੈਨੂੰ ਦੱਸੋ ਕੀ ਹੋਇਆ? ਤੈਨੂੰ ਮੈਂ ਕਹੀ ਜਾਣਾ ਮੋਟਰਸਾਈਕਲ ਦੀ ਚਾਬੀ ਲੈ ਗਿਆ। ਅੱਛਾ ਠੀਕ ਹੈ, ਮੈਨੂੰ ਨਾ ਦੱਸੋ, ਤੁਸੀਂ ਬਹਿ ਜਾਓ, ਤੁਸੀਂ ਆਰਾਮ ਨਾਲ ਬਹਿ ਜਾਓ। ਤੁਹਾਨੂੰ ਦਿਮਾਗ ਖਰਾਬ ਕਰਕੇ ਰੱਖਤਾ ਨੇ ਮੇਰਾ। ਆ ਵੇਲਾ ਵੇਲਾ ਤੇ ਤੁਹਾਨੂੰ ਲੱਗ ਪੁਣਾ ਚੰਗੀ ਆ ਇਹ। ਆਪੇ ਜ਼ਿੰਦਗੀ 'ਚ ਇੱਕ ਵਾਰ ਨਹੀਂ ਪੁੱਛਿਆ ਇਹਨੇ ਕਿੰਨੇ ਵਜੇ ਆਉਣਾ ਕਿੰਨੇ ਵਜੇ ਨਹੀਂ। ਚਲੋ ਕੋਈ ਗੱਲ ਨਹੀਂ, ਆਪਣਾ ਆਪਣਾ ਸੁਭਾਅ ਹੁੰਦਾ ਹੈ। ਤੁਸੀਂ ਆ ਜਾਓ, ਬੈਠੋ ਇੱਥੇ, ਬੈਠੋ ਆਰਾਮ ਨਾਲ ਬਹਿ ਜਾਓ। ਮੈਨੂੰ ਦੱਸੋ ਕੀ ਹੋਇਆ, ਕੀ ਹੋਇਆ? ਮੈਂ ਸਮਝਾਉਂਗੀ। ਉਹ ਨਿਆਣੀ ਆ ਨਾ, ਨਹੀਂ ਪਤਾ ਲੱਗਦਾ ਨਿਆਣੀ ਆ ਇਹ। ਤੈਨੂੰ ਮੈਂ ਗੱਲਾਂ ਦੱਸਾਂ, ਸਾਰੀ ਰਾਤ ਮੈਨੂੰ ਫਿਲਮਾਂ ਦੀਆਂ ਕਹਾਣੀਆਂ ਸੁਣਾਉਂਦੀ ਰਹਿੰਦੀ ਹੈ। ਪਤਾ ਨਹੀਂ ਕਿੱਥੋਂ ਇੰਨੇ ਫਿਲਮਾਂ ਵੇਖੀਆਂ ਨੇ। ਚਾਬੀ ਲੱਗ ਦੇ। ਤੁਸੀਂ ਕੁਛ ਨੀ ਕਰਨਾ, ਤੁਸੀਂ ਇੱਥੇ ਬਹਿ ਜਾਓ, ਬਹਿ ਜਾਓ। ਕਿਤੇ ਠੋਕਰਾਂ ਖਾਓਗੇ ਰਾਤ ਨੂੰ। ਹੈ ਭੈਣੇ ਜਾਣ ਦੇ, ਆਪੇ ਸਵੇਰੇ ਆ ਜਾਣਗੇ। ਸਵੇਰੇ ਕਿਹੜਾ ਦਿਨ ਨੀ ਚੜ੍ਹਨਾ। ਦਿੱਲੀ ਨਾ ਖਲੋਤੀ ਰਹੀ, ਤੈਨੂੰ ਪਤਾ ਤਾਂ ਤੇਰੀ ਮੈਂ ਭਾਂ ਫੜ ਜਾਵਾਂ। ਗੱਲ ਛੱਡ ਮੈਂ ਮੁੰਡਿਆ ਕਰੇ ਯਾਰ, ਇਹਨਾਂ ਨੇ ਮੇਰਾ ਮੈਂ ਕੁਝ ਕਹੀ ਨਾ ਕੁੜੀ ਨੂੰ। ਜਾਨੀ ਆ ਖੜਾ ਇੱਥੇ ਬੇਬੇ, ਕੋਈ ਗੱਲ ਨਹੀਂ, ਸਮਝਾਉਣ ਜਾ ਰਹੇ। ਕਿੱਧਰ ਵੜ ਜਾਣਾ ਤੇਰਾ, ਹਟ ਜਾ ਤੂੰ, ਖੜਾ ਆਰਾਮ ਨਾਲ। ਮਾਰਿਓ ਨਾ, ਹੈ ਕੋਈ ਨਹੀਂ। ਪੈ ਜਾ, ਮੈਨੂੰ ਲੱਗਦਾ ਕੁੜੀ ਨੇ ਸਮਝਾ ਲਿਆ ਉਹਨੂੰ, ਸਿਆਣੀ ਆ ਕੁੜੀ। ਖਾ ਲੋ ਖਾ ਲੋ। ਸਵੈਟਰ ਕਿਦਾ ਬੇਬੇ? ਤੇ ਆਪਣੀ ਉਹ ਮੇਰੇ ਮਲ ਦਾ ਲੈ, ਮਲ ਕੀ ਸਾਲਾ ਲੱਗਦਾ ਲੈ। ਉਹ ਬੇਬੇ ਅਸੀਂ ਤੁਹਾਨੂੰ ਦੱਸਿਆ ਨਹੀਂ, ਮੈਂ ਤੇ ਉਹਨਾਂ ਨੇ ਨਾ ਜਵਾਕ ਦਾ ਨਾਮ ਮਲ ਸੋਚਿਆ ਸੀ। ਮਲ? ਇਹ ਤਾਂ ਕੁਛ ਹੋਰ ਹੀ ਸੋਚੀ ਜਾਂਦੇ ਸੀ ਕੁੜੇ। ਕੀ ਨਾਂ ਰੱਖਿਆ ਜਵਾਕ ਦਾ? ਜਗਜੀਤ ਬੇਬੇ। ਜਗਜੀਤ ਨਹੀਂ, ਮਲ ਵਧੀਆ, ਵੱਡੇ ਹੋ ਕੇ ਆਪਣੀ ਜ਼ਮੀਨ ਮਲੂਗਾ। ਲੈ ਤੂੰ ਜ਼ਮੀਨ ਮਲਣ ਦੀ ਗੱਲ ਕਰਦੀ ਹੈ, ਇਹ ਦੁਨੀਆ 'ਚ ਤੈਨੂੰ ਫਿਰਦੇ ਨੇ। ਨਾਲੇ ਭੈਣੇ ਆਨਾ ਮਲ ਬੜਾ ਹੀ ਪੁਰਾਣਾ ਜਿਹਾ ਨਾਮ ਆ, ਜਗਜੀਤ ਵਧੀਆ। ਬੇਬੇ ਅਸੀਂ ਨਹੀਂ ਆ ਜਵਾਕ ਨੂੰ ਜ਼ਮੀਨਾਂ ਜ਼ਮੂਨਾਂ ਦੇ ਚੱਕਰਾਂ 'ਚ ਪਾਉਣਾ, ਵਧੀਆ ਪੜ੍ਹਾ ਲਿਖਾ ਕੇ ਬਾਹਰ ਭੇਜਾਂਗੇ। ਹੋਰ ਬਾਹਰ ਭੇਜਾਂਗੇ ਮੁੰਡੇ ਨੂੰ। ਆ ਆ ਆ ਨੀ ਤੇਰਾ ਤੇ ਨਾ ਮਲ ਰਿਹਾ ਤੇ ਨਾ ਨਿਰਮਲ। ਹਾਂ ਨੀ ਮੈਂ ਹੀ ਪਾਪਣਿਆ, ਮੈਨੂੰ ਮਾਰ ਲੈ ਜੁੱਤੀਆਂ ਜਿਹੜੀਆਂ ਮਾਰਨੀਆਂ ਸੀ। ਮੈਥੋਂ ਹੀ ਗਲਤੀ ਹੋ ਗਈ ਵੀ ਜਿਹੜੀ ਮੈਂ ਤੈਨੂੰ ਇਹ ਭੈਣਾਂ ਵਾਲੀ ਸਲਾਹ ਦੇ ਬੈਠੀ। ਮੈਨੂੰ ਕੀ ਪਤਾ ਸੀ ਵੀ ਤੇਰੀ ਭੈਣ ਤੇਰੇ ਨਾਲ ਬਗਾਨਿਆ ਤੋਂ ਵੀ ਮਾੜੀ ਕਰੂਗੀ। ਨੀ ਦੁੱਖ ਤੇ ਮੈਨੂੰ ਉਦੋਂ ਜ਼ਿਆਦਾ ਹੁੰਦਾ ਜਦੋਂ ਮੈਨੂੰ ਪਤਾ ਚੱਲਿਆ ਵੀ ਉਹ ਤੇ ਕੁੜੀ ਚੰਗੀ ਬੜੀ ਨਿਕਲੀ ਜਿਹਨੂੰ ਤੁਸੀਂ ਰੁਪਈਆ ਦੇ ਕੇ ਆਏ ਸੀ। ਤੁਸੀਂ ਰੁਪਈਆ ਫੜਾ ਕੇ ਆਏ ਤੇ ਕੁੜੀ 1,25,000 ਦੀ ਨਿਕਲੀ, ਮੇਰੇ ਮਾਮੇ ਦੇ ਮੁੰਡੇ ਨਾਲ ਵਿਆਹੀ ਗਈ। ਚੱਲ ਮੁੰਡੇ ਦਾ ਤੇ ਭਲਾ ਹੋਇਆ, ਵੇਖ ਰੰਗ ਪੀਲਾ ਬੱਗਾ ਹੋਇਆ ਆ। ਨੀ ਤੂੰ ਤੇ ਉਹ ਚਾਰ ਉੱਲੀ ਵਾਲਾ ਬਣ ਗਈ ਵੀ ਜਿਹੜਾ ਲੋਕੀ ਪਾ ਕੇ ਭੁੱਲ ਜਾਂਦੇ ਆ।
ਨਿੱਤੂ ਤੇ ਉਹ ਕੋਠਾ ਆ ਗਈ ਜਿਹਨੂੰ ਮਿਸਤਰੀ ਪੌੜੀ ਪਾਣਾ ਭੁੱਲ ਜਾਂਦਾ। ਨਿੱਤੇ ਨੂੰ ਤੇ ਹੱਥੀ ਲਾਏ ਬੂਟੇ ਦੀ ਛਾਣ ਹੀ ਨਸੀਬ ਹੋਈ ਨੀ। ਚੱਲ ਹੁਣ ਰੋਣਾ ਭਵੀ ਐਵੇਂ ਮੂੰਹ ਜਿਹੜਾ ਬਣਾਈ ਜਾ। ਨਾ ਨਾ ਰੋਈ ਨਾ। ਬਸ ਇੰਨਾ ਵੀ ਨੀ ਮਨ ਹੌਲਾ ਕਰੀਦਾ, ਥੋੜਾ ਗੁੱਸਾ ਮਨ ਚ ਵੀ ਰੱਖੀਦਾ ਵਾ। ਮੈਂ ਕੀ ਕਰਾਂ ਮਿੰਦੋ? ਲੈ ਹੁਣ ਜਨਾਨੀ ਨੂੰ ਵੀ ਦੱਸਣਾ ਪਾਓ ਵੀ ਕੀ ਕਰਨਾ। ਤੂੰ ਇੱਥੇ ਸਾਂ, ਮੈਂ ਉੱਥੇ ਸਾਂਭਦੀ। ਕਹਿ ਦੀ ਜੀ, ਦੋ ਬੋਤਲਾਂ ਫੜ ਕੇ ਲਿਆਓ ਠੇਕੇ ਤੋਂ। ਇੱਧਰ ਆ ਭੈਣੇ, ਮੈਂ ਅੱਜ ਵੀ ਕਿਤੇ ਬਾਹਰ ਜਾਣ ਦੀ ਤਿਆਰੀ ਹੋ ਰਹੀ ਹੈ। ਨਹੀਂ, ਇਹ ਤਾਂ ਮੈਨੂੰ ਕਹੀ ਜਾਂਦੇ ਸੀ, ਮੈਂ ਹੀ ਮਨਾ ਕਰਤਾ। ਨਿੱਤ ਨਿੱਤ ਫਿਲਮਾਂ ਵੇਖਣ ਅੱਖਾਂ ਖਰਾਬ ਹੋ ਜਾਂਦੀਆਂ ਨਾ। ਬਾਲਾ ਰੂਪ ਚੜਿਆ, ਸੋਹਣੀ ਲੱਗ ਰਹੀ ਹੈ। ਲੈ ਤੂੰ ਘੱਟ ਸੋਹਣੀ ਹੈ। ਮੇਰਾ ਕੀ ਹੈ, ਮੈਨੂੰ ਤਾਂ ਹੁਣ ਬਸ ਆਹੀ ਆ ਕਿ ਮੇਰੇ ਵਾਂਗ ਮੈਂ ਤੇਰਾ ਰੂਪ ਫਿੱਕਾ ਨਹੀਂ ਪੈਣ ਦੇਣਾ। ਨਾ ਕੀ ਮਤਲਬ? ਹੁਣ ਮੈਂ ਤੈਨੂੰ ਕਿਵੇਂ ਸਮਝਾਵਾਂ? ਵਧੀਆ ਲੱਗਿਆ ਮੈਨੂੰ ਜਿਹੜਾ ਤੂੰ ਕੱਲ ਰਾਤ ਨੂੰ ਕੀਤਾ, ਹੈ ਨਾ? ਤੇ ਹੋਰ ਕਹਿਣਾ ਹੀ ਸੀ। ਹਾਂ, ਹੁਣ ਆਈ ਰੱਖੀ, ਪਿੱਛੇ ਨਹੀਂ ਹਟਣਾ। ਨਾ ਵੇਖ, ਮੇਰੇ ਹੱਥੋਂ ਤਾਂ ਨਿਕਲ ਗਿਆ, ਹੁਣ ਤੂੰ ਤਾਂ ਸਾਂਭ ਲੈ। ਅੱਜ ਚਾਰ ਜਾਣੇ 'ਚ ਬਹਿ ਕੇ ਦੋ ਪੈਗ ਲਾ ਕੇ ਆਇਆ, ਕੱਲ ਨੂੰ ਦੋ ਜਾਣੇ 'ਚ ਬਹਿ ਕੇ ਚਾਰ ਪੈਗ ਲਾ ਕੇ ਆਊ। ਬੰਦੇ ਘੱਟਦੇ ਜਾਣਗੇ, ਪੈਗ ਵੱਧਦੇ ਜਾਣਗੇ। ਲੈ ਇਹ ਤਾਂ ਕੱਲਾ 6-6 ਪੈਗ ਲਾ ਲੈਂਦਾ। ਨਹੀਂ, ਮੈਂ ਤਾਂ ਨਹੀਂ ਵੇਖਿਆ ਕਦੀ ਇੰਨੇ ਲਾਉਂਦੇ ਆ। ਸਾਹਮਣੇ ਥੋੜ੍ਹੀ ਲਾਊਗਾ, ਉਹ ਤਾਂ ਤੁਹਾਡੇ ਵਿਆਹ ਤੋਂ ਪਹਿਲਾਂ ਮੈਂ ਹੱਥ ਜੋੜ ਕੇ ਵੱਡੇ ਮਹਾਰਾਜ ਦੇ ਸੌਂਖ ਵਾਈ ਕਿ ਇੱਕ ਮਹੀਨਾ ਦਾਰੂ ਨਹੀਂ ਪੀਣੀ। ਅੱਜ ਹੋ ਗਿਆ ਇੱਕ ਮਹੀਨਾ, ਹੁਣ ਇਸ ਤੋਂ ਪਹਿਲਾਂ ਕਿਉਂ 8 ਪੈਗ ਲਾ ਕੇ ਘਰ ਆਉਣਾ ਸ਼ੁਰੂ ਕਰ ਦੇਵੇ? ਉਹਨੂੰ ਆਪਣੇ ਕਾਬੂ 'ਚ ਕਰ ਲਾ, ਕੰਨ ਖਿੱਚ ਕੇ ਰੱਖ ਉਹਦੇ। ਉਹ ਸਾਡੇ ਪਿੰਡ ਮੱਗਰ ਹੈ ਨੀ, ਉਹਨੇ ਦਾਰੂ ਪੀ ਕੇ ਆਪਦੀ ਜਨਾਨੀ ਫੈਂਟਦੀ, ਕੁੱਟ ਕੁੱਟ ਕੇ ਉਹਦੀ ਪਸਲੀ ਬਾਹਰ ਕੱਢਦੀ। ਪਿੰਡ ਵਾਲਿਆਂ ਨੂੰ ਲੱਗਦਾ ਖੋਰੇ ਭਾਬੀ ਡੱਬ 'ਚ ਬੋਤਲ ਰੱਖ ਕੇ ਫੈਂਟਦੀ ਹੈ। ਇੱਕ ਦੋ ਨੇ ਤਾਂ ਮੰਗ ਵੀ ਲਈ, ਕਹਿੰਦੇ ਭਾਬੀ 1-2 ਪੈਗ ਹੀ ਲਵਾ ਦੇ। ਮੈਨੂੰ ਤਾਂ ਉਸੇ ਦਿਨ ਦਾ ਡਰ ਹੈ ਭਾਈ, ਜਦੋਂ ਇੰਨੇ ਵੀ ਦਾਰੂ ਪੀ ਕੇ ਆਉਣਾ ਤੇ ਸਾਨੂੰ ਫੈਂਟਣਾ। ਇਸ ਉਮਰੇ ਮੈਂ ਤਾਂ ਕੁੱਟ ਖਾ ਨਹੀਂ ਸਕਦੀ ਭੈਣੇ, ਤੂੰ ਤਾਂ ਹੋਰ 2-4 ਸਾਲ ਕੁੱਟ ਸਹਿ ਲੇਂਗੀ। ਕੁੱਟ ਖਾਂਦੀ ਮੇਰੀ ਜੁੱਤੀ, ਹੱਥ ਤੇ ਲਾ ਕੇ ਵਿਖਾਵੇ। ਤੂੰ ਵਿੱਚ ਨਾ ਆਈ, ਤੂੰ ਹੁਣ ਪਾਸੇ ਹੋ ਜਾ। ਨਹੀਂ, ਪਾਸੇ ਤਾਂ ਮੈਂ ਹੋ ਜਾਣੀ ਆ। ਨਹੀਂ ਚੱਲ, ਪਾਸੇ ਨਾ ਕਰ, ਮੈਂ ਵਿੱਚ ਨਹੀਂ ਆਉਂਦੀ, ਹੈ ਨਾ? ਬਸ ਸੱਚੇ ਪਾਤਸ਼ਾਹ 'ਚ ਰਚਿਆ ਨਾ ਆਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਿਓ ਦਾ ਪੁੱਤ ਆ ਨਾ, ਅੱਜ ਪੀ ਕੇ ਆਈ ਫਿਰ। ਚੰਗਾ ਮੈਂ ਭਰਾ, ਮੈਂ ਚੱਲਦਾ ਚੱਲਦਾ। ਆਹ ਭਰਜਾਈ ਦਾ ਡਰ ਵੀ ਹੈ ਫਿਰ, ਕਈ ਵਾਰ ਗੁੱਸੇ ਵੀ ਹੋ ਜਾਂਦੀ ਆ ਤੀਵੀਆਂ। ਵੇਖਿਆ, ਮੈਂ ਕਿਹਾ ਸੀ ਨਾ ਕਿਰਨਾ ਤੋਂ ਡਰਦਾ ਤੁਹਾਡਾ ਯਾਰ। ਹਾਂ ਨਹੀਂ, ਡਰਨ ਵਾਲੀ ਕਿਹੜੀ ਗੱਲ, ਡਰਨ ਵਾਲੇ ਨੀ ਕੋਈ ਗੱਲ। ਇਹ ਤਾਂ ਕਦੇ ਕਦੇ ਨਾ ਘਰ ਦਾ ਰਾਹ ਭੁੱਲ ਜਾਂਦਾ। ਆਉਣ ਤਾਂ ਦੇ ਅੱਜ, ਰਾਹ ਰੂਹ ਤੇ ਵੇਖੀ ਨੂੰ ਮੈਂ ਚੰਗੀ ਤਰ੍ਹਾਂ ਚੇਤੇ ਕਰਾਉਂਦੀ। ਉਹੀ ਕਹੀ ਜਾਂਦੀ ਹੈ, ਡਰਦਾ ਕਿਤੇ ਭਰਾ ਸਾਡਾ, 4 ਪੈਗ ਲਾ ਗਿਆ ਇਕੱਠੇ। ਕਹਦਾ ਡਰ ਹੈ, ਪਾ ਯਾਰ ਪੈਗ ਪਾ ਦੋ ਹਾਂ ਵਿਚਾਰੇ ਨੂੰ, ਪੈਣ ਜੁਗਾ ਤੇ ਕਰ ਦੋ। ਉਹਦੀ ਉਡੀਕ ਛੱਡ ਦੇ, ਉਹ ਕਲੈਣੀ ਰਾਤ ਆ ਕੇ ਅੱਜ ਤਾਂ ਮੈਨੂੰ ਡਰ ਸੀ, ਅੱਜ ਤਾਂ ਸੌਂ ਟੁੱਟੀ ਤੇ ਅੱਜ ਹੀ। ਤੂੰ ਪੈ ਜਾ ਪੈ ਜਾ ਪੈ ਜਾ ਕਿਰਨ। ਨਹੀਂ ਸੌਂ ਜਾ ਕੁੜੀਓ, ਇੰਨੇ ਚੜਾਇਆ ਉਹਨੂੰ, ਸਾਰੇ ਸਿਆਪੇ ਦੀ ਚੜ੍ਹਦਾ ਆਹੀ ਆ। ਤੂੰ ਹੁਣ ਇਹਨੂੰ ਕੁਛ ਨਾ ਕਹਿ ਦੀ, ਕਿਵੇਂ ਨਾ ਕਵਾਂ।
ਨਿੱਕੀ ਖੁਸਰ ਫੁਸਰ ਲਾਈ ਹੈ। ਤੂੰ ਚੁੱਪ ਕਰਕੇ ਸੋਇਆ। ਤੂੰ ਕਿੱਥੇ ਚੱਲੀ? ਨਾ ਗਾਣਾ ਵੀ ਉਹੀ ਆ। ਗਾਣਾ ਤੇ ਇਹਦਾ ਮੈਂ ਗਵਾਉਣੀ ਅੱਜ। ਮੇਰੀ ਗੱਲ ਸੁਣ ਲਾ, ਆਪਾਂ ਸਵੇਰੇ ਉੱਠ ਕੇ ਗੱਲ ਕਰਾਂਗੇ ਕਿਰਨ। ਖਾ ਨਹੀਂ ਚੱਲਿਆ? ਨਾ ਤੈਨੂੰ ਤੇ ਗੁੱਸੇ ਦਾ ਨਹੀਂ ਪਤਾ ਕਿਰਨ। ਐਵੇਂ ਨਾ ਡਰੀ ਜਾ ਕਰ, ਹਾਂ ਉਹਨੇ ਕੋਈ ਚੱਕ ਕੇ ਮਾਰ ਦੇਣਾ। ਮਾਰ ਕੇ ਤਾਂ ਵਿਖਾਏ। ਦਾਰੂ ਤਾਂ ਨਾਲ ਜੱਟ ਦੇ। ਰੋਟੀ ਲੈ ਕੇ ਆਓ। ਕੇਕ ਨਾ ਖਵਾਈਏ ਤੈਨੂੰ? ਕੇਕ ਕਿੱਥੋਂ ਆਇਆ ਡਾਫ ਮਾਰ ਕੇ? ਇੱਧਰ ਉੱਧਰ ਕੀ ਜਾਗਦਾ ਤੈਨੂੰ? ਕਿਹਾ ਤੈਨੂੰ ਸਮਝਿਆ ਨਹੀਂ ਮੈਂ, ਪਹਿਲਾਂ ਪੀਣੀ ਮਾਰਨੀ ਘੱਟ ਹੀ ਨਾ। ਕੁੜੇ ਹਾਲੀ ਪੁੱਤ ਤੂੰ ਚੁੱਪ ਕਰ ਜਾ, ਤੂੰ ਹੀ ਚਮਲਾਇਆ ਇਹਨੂੰ। ਸ਼ੁਰੂ ਤੋਂ ਲਗਾਮ ਪਾਈ ਹੁੰਦੀ ਤਾਂ ਸਿੱਧਾ ਖਾਣ ਜੋਗਾ ਹੁੰਦਾ। ਬੇਬੇ ਕੱਲ ਤੱਕ ਤੁਸੀਂ ਨਹੀਂ ਸੁਣਦੀ, ਤੂੰ ਕਹਿਤਾ। ਚੱਲ ਕੋਈ ਨਹੀਂ ਪੁੱਤ, ਮੈਨੂੰ ਤੂੰ ਕਹਿਤਾ ਕੋਈ ਗੱਲ ਨਹੀਂ, ਤੂੰ ਹੁਣ ਇਹਨੂੰ ਕੁਛ ਨਾ ਕਹੀਂ। ਕਹਿਣਾ ਤਾਂ ਕੀ ਹੈ ਬੇਬੇ, ਮੈਂ ਲਾਉਣ ਵਾਲੇ ਤਾਂ ਮੈਂ ਲਾ ਕੇ ਨਹੀਂ ਆਇਆ ਅਜੇ। ਮੈਂ ਕੁਛ ਪੀਣ ਨੂੰ ਲੈ ਕੇ ਆਵਾਂ? ਭੈਣੇ ਘਰੇ ਤਾਂ ਬੰਦਾ ਇੱਕ ਦੋ ਲਾ ਹੀ ਸਕਦਾ, ਮੈਂ ਲੈ ਕੇ ਆਈ ਜੀ। ਸਸਰੀ ਸਸਤਾ, ਇਹ ਕੁੜੀ ਨੇ ਅੱਜ ਤੱਕ ਕੋਈ ਜਵਾਬ ਨਹੀਂ ਦਿੱਤਾ, ਤੂੰ ਮੇਰੇ ਮਨ ਨੂੰ ਲੈ ਗਈ। ਠੀਕ ਆ, ਮੈਂ ਵੀ ਵੇਹਨੀ ਅੱਜ, ਯਾ ਅੱਜ ਦਾਰੂ ਤੇ ਯਾ ਅੱਜ ਮੈਂ। ਲਵਗੀ ਲਵਗੀ ਲਵਗੀ, ਆ ਵਾਲੀ ਚੱਲੂਗੀ? ਸੋਚ ਲਾ ਸੋਚ ਲਾ, ਆ ਯਾ ਮੈਂ। ਇਹ ਤਾਂ ਗੁੰਡੀ ਵਿਚਾਰੀ ਦਾ ਕੀ ਕਸੂਰ ਆ, ਤੂੰ ਚੱਲ ਇੱਥੋਂ। ਤੁਸੀਂ ਨਾ ਮੇਰਾ ਮਾਨ ਤੋੜਤਾ ਅੱਜ। ਚੱਲ ਮਾਨ ਤੋੜਤਾ ਲੈ, ਆ ਵੀ ਛੋਟੀਆਂ ਛੋਟੀਆਂ ਗੱਲਾਂ ਦਾ ਗੁੱਸਾ ਮਾਨ ਜਾਂਦੀ ਹੈ। ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ, ਆਪਾਂ ਸੁੱਕੀ ਨਹੀਂ ਪੀਣੀ ਅੱਜ, ਹੈ ਨਾ? ਮੈਂ ਪਾਣੀ ਲੈ ਕੇ ਆਉਂਦੀ। ਲਓ ਜੀ ਵਾਹ ਭੈਣੇ, ਤੂੰ ਤਾਂ ਕਹਿੰਦੀ ਸੀ ਬੇਬੇ ਨੇ ਚਮਲਾਇਆ, ਪਰ ਨਾ ਅਸਲੀ ਸਿਆਪੇ ਦੀ ਜੜ ਤੂੰ ਆ ਤੂੰ। ਪੀਓ ਪੀਓ, ਆ ਆ ਬੇਬੇ ਨੂੰ ਵੀ ਦੇ, ਆਪ ਵੀ ਪਾ ਤੇ ਉਹਨੂੰ ਵੀ ਦੇ, ਸਾਰਾ ਟੱਬਰ ਬਹਿ ਕੇ ਨਾ ਮਨਾਓ ਮੇਰੀ ਬਰਬਾਦੀ ਦਾ ਜਸ਼ਨ। ਨਾਲੇ ਮੱਗਰ ਕੰਨੀ ਨਾ ਤੂੰ ਵਿਆਹੀ ਹੋਣੀ ਚਾਹੀਦੀ ਸੀ, ਤੇਰੀ ਨਿਕਲਦੀ ਪਸਲੀ ਸਾਰਾ ਪਿੰਡ ਤੈਨੂੰ ਕਹਿੰਦਾ, ਭਾਬੀ ਪੈਗ ਲਵਾ ਦੇ ਪੈਗ। ਇਹਨੂੰ ਕਹਿਤੀ ਭਗਤਣੀ ਨੂੰ? ਕੋਈ ਗੱਲ, ਮੈਂ ਵੱਡੀ ਭੈਣ ਆ ਉਹ ਛੋਟੀ, ਮੈਨੂੰ ਤਾਂ ਕਹਿੰਦੀ ਰਹਿੰਦੀ, ਮੈਨੂੰ ਬੁਰਾ ਨਹੀਂ ਲੱਗਦਾ। ਇੱਕ ਮਿੰਟ ਹਿੱਲੀ ਨਾ, ਪੜਦਾ ਵੇਖੀ ਕੀ ਆ ਤੇਰੀ, ਮੈਂ ਭਾਏ ਨੂੰ ਖਲੋ ਜਾ ਸਮਝਾ ਕੇ। ਨਹੀਂ ਨਹੀਂ ਨਹੀਂ, ਸਮਝਾਉਣਾ ਨਹੀਂ, ਨਾ ਪਿੱਛੇ ਜਾ, ਮੈਂ ਨਹੀਂ ਜਾਣਦਾ, ਤੁਸੀਂ ਬਹਿ ਜਾਓ ਇੱਥੇ। ਉਸ ਫਰੈਂਡ ਤੋਂ ਠੀਕ ਆ ਫਿਰ, ਜਾਂ ਤਾਂ ਉਹਨੂੰ ਸਮਝਾ ਲਿਓ ਜਾਂ ਫਿਰ ਮੇਰੀ ਗੱਲ ਸਮਝ ਕੇ ਆਪੇ ਖਿੱਚੋ। ਉਹਨੂੰ ਸਮਝਾ ਕੇ ਆਊਂਗਾ, ਪਰੇਡ ਤੋਂ ਹਟ ਖੜ ਜਾ, ਬਿਲਕੁਲ ਖਲੋ ਇੱਥੇ। ਕਾਕੇ ਬੂਆ ਖੋਲ ਮੇਰੇ ਪੁੱਤਰ, ਓਏ ਓ ਮੇਰੇ ਪੁੱਤਰ ਬੂਆ ਖੋਲਦੇ ਹੈ। ਹੁਣ ਡਰ ਕੇ ਅੰਦਰ ਵੜ ਗਈ, ਸਵੇਰੇ ਸਮਝਾਉਣਾ ਇਹਨੂੰ ਬੈਠ ਕੇ। ਦੇਖ ਲਿਆ ਮੈਂ ਕਿਵੇਂ ਸਮਝਾਉਣਾ ਤੂੰ, ਮਾਰ ਕੀ ਬਣਦਾ ਕੀ ਸਵੇਰੇ। ਚੱਲ ਓ ਪੁੱਤਰ ਤੇ ਗੱਲ ਤੇ ਸੁਣ ਸਿੱਬੋ। ਕਾਕੇ ਓ ਮੇਰਾ ਪੁੱਤਰ ਰੋਟੀ ਬਣਾ ਦੇ, ਭੁੱਖ ਬੜੀ ਲੱਗੀ ਕਾਕਾ। ਓ ਬਿਗਲੇ ਪੁੱਤਰੇ ਆ ਜਾ ਪੁੱਤ, ਪੈ ਜਾ, ਮੈਂ ਤੈਨੂੰ ਰੂਪ ਬਸੰਤ ਦੀ ਕਹਾਣੀ ਸੁਣਾਉਣੀ ਹੈ। ਦਬਾਏ ਫਿਰ ਦਬਾਇਓ, ਚਲੋ। ਦੋ ਭਰਾ ਸੀ ਰੂਪ ਤੇ ਬਸੰਤ। ਵੱਡਾ ਕੌਣ ਸੀ ਬੇਬੇ? ਰੂਪ ਵੱਡਾ ਸੀ ਪੁੱਤ। ਅੱਛਾ। ਰਾਣੀ ਕਹਿੰਦੀ ਰਾਜੇ ਨੂੰ ਵੀ ਜੇ ਮੈਂ ਮਰ ਗਈ ਤੂੰ ਦੂਜਾ ਵਿਆਹ ਨਾ ਕਰਾਈ, ਜੇ ਤੂੰ ਮਰ ਗਿਆ ਤਾਂ ਮੈਂ ਨਹੀਂ ਕਰਾਉਂਦੀ। ਭਾਈ ਰਾਣੀ ਮਰ ਗਈ ਤੇ ਰਾਜੇ ਨੇ ਦੂਜਾ ਵਿਆਹ ਕਰਾ ਲਿਆ। ਆਹੀ ਗਲਤੀ ਕਰ ਗਿਆ ਬੇਬੇ ਰਾਜਾ।
ਕਿਰਨਾ ਮੈਂ ਰਾਤੀ ਭੁੱਖਾ ਹੀ ਸੌਂ ਗਿਆ, ਕੋਈ ਖਾਧਾ ਨਹੀਂ, ਭੁੱਖ ਬੜੀ ਲੱਗੀ, ਰੋਟੀਆਂ ਲਾ ਦੇ। ਹੈਂ ਗੁੱਸਿਆ ਗੱਲਾਂ ਬੜੀਆਂ ਲਾਲ ਕੀਤੀਆਂ ਟਮਾਟਰ ਵਰਗੀਆਂ, ਤੜਕੇ ਹੀ ਲਾ ਲਈਏ, ਕੋਨੇ ਕੁੱਟਾਂਗੇ ਆਪਾਂ ਉਹਨੂੰ, ਲਾ ਦੇ ਦੋ ਕੁ ਰੋਟੀਆਂ। ਹੈਂ ਓਏ ਕਾਕੇ ਸੋਹਣਿਆ ਸੋਹਣਿਆ, ਓ ਕਾਕੇ ਮਿੱਠੇ ਮੇਰੇ ਗੁਲਗੁਲੇ, ਓਏ ਸਿੱਪੂ ਮੈਂ ਰਾਤੀ ਕੁਛ ਖਾਧਾ ਨਹੀਂ, ਭੁੱਖ ਬੜੀ ਲੱਗੀ, ਦੋ ਕੁ ਰੋਟੀਆਂ ਲਾ ਦੇ। ਹੈਂ ਗੁੱਸੇ ਹੈ ਗੱਲਾਂ ਬੜੀਆਂ ਲਾਲ ਕੀਤੀਆਂ ਟਮਾਟਰ ਵਰਗੀਆਂ, ਤੜਕੇ ਹੀ ਲਾ ਲਈਏ, ਉਹ ਕੁੱਟਾਂਗੇ ਆਪਾਂ ਉਹਨੂੰ। ਹੈਂ ਰੋਟੀਆਂ ਲਾ ਦੇ ਦੋ ਕੁ ਸੋਹਣਿਆ। ਕਾਕੇ ਓਏ ਮਿੱਠੇ ਮੇਰੇ ਗੁਲਗੁਲੇ, ਗਲਤ ਰੋਟੀ ਲਾ ਦੇ, ਭੁੱਖ ਬੜੀ ਲੱਗੀ ਆ, ਨਾਲੇ ਗੱਲਾਂ ਬੜੀਆਂ ਲਾਲ ਕੀਤੀਆਂ ਟਮਾਟਰ ਵਰਗੀਆਂ, ਦੋ ਰੋਟੀਆਂ ਦੇ ਚੱਕਰ ਚ ਤੀਜਾ ਜਬ ਨਾ ਪਾ ਲਈ, ਚੱਲ ਕੁੜੀਏ ਬਾਹਰ ਕੰਮ ਕਰ। ਆਜਾ ਪੁੱਤ ਮੈਂ ਪਕਾ ਕੇ ਦਿੰਦੀ ਤੈਨੂੰ ਰੋਟੀ। ਰੋਟੀ ਨੀ ਖਾਧੀ ਨਾ ਗੁੱਸਾ, ਮਾੜੀ ਜੀ ਖਾ ਲੈ, ਮੈਂ ਲਾਲ ਟਮਾਟਰਾਂ ਦੀ ਚਟਨੀ ਆਪਣੇ ਹੱਥੀ ਕੁੱਟ ਕੇ ਲਿਆ, ਪਤਾ ਤੇਰੀ ਸੌ ਅੱਜ ਤੂੰ ਮੁੜ ਕੇ ਸ਼ਰਾਬ ਨੀ ਪੀਂਦਾ, ਮੈਨੂੰ ਤਾਂ ਇੰਨੇ ਵਿਗਾੜਿਆ ਪਤਾ, ਰਾਤੀ ਵੇਖਿਆ ਪੈ ਕੇ ਕਿਵੇਂ ਬਣਾ ਬਣਾ ਕੇ ਦੇਣ ਡਈ ਸੀ, ਮੈਂ ਤੈਨੂੰ ਬੱਸੇ ਚੜਾ ਦੀਏ, ਰਾਤੀ ਮੈਂ ਟਰਕਾਇਆ ਤੇ ਬੜਾ ਵੀ, ਬੂਹਾ ਖੋਲ ਦੇ ਬੁੱਗੇ ਸੋਹਣਿਆ, ਬੂਹਾ ਖੋਲ ਦੇ, ਜੇ ਕਿਤੇ ਬੂਹਾ ਖੋਲ ਦਿੰਦੀ, ਕੁੱਟ ਕੁੱਟ ਕੇ ਕੁੱਟ ਕੁੱਟ ਕੇ ਅਸਲੀ ਬਾਹਰ ਕੱਢ ਦੇਣੀ ਸੀ ਮੈਂ, ਫਿਰ ਕਿਵੇਂ ਲੱਗਣਾ ਸੀ ਭਲਾ, ਜਿਵੇਂ ਡੱਬ ਚ ਬੋਤਲ ਡੰਗੀ ਹੁੰਦੀ ਆ। ਲੋਕਾਂ ਨੇ ਕੀ ਕਹਿਣਾ ਸੀ ਭਲਾ, ਲੋਕਾਂ ਨੇ ਕਹਿਣਾ ਸੀ ਪੀਪੇ ਕਲਵਾਈ, ਤੂੰ ਇੱਥੇ ਕਰਦੀਆਂ, ਮੈਂ ਤਾਂ ਰੋਟੀ ਲੈ ਕੇ ਆਈ ਸੀ, ਤੂੰ ਕੀ ਬਣਾ, ਮੈਂ ਤਾਂ ਚਟਨੀ ਕੁੱਟ ਲਈ ਸੀ ਮਿੱਠਿਆ, ਓਏ ਮੈਂ ਬੜਾ ਜਾਇਆ ਸਮਝਾ ਕੇ, ਹੈ ਤੂੰ ਆ ਖਾ ਰੋਟੀ, ਨਾਲੇ ਉਹਦਾ ਰੋਟੀ ਲੈ ਕੇ ਆਉਣਾ, ਓਏ ਮਿੱਠੇ ਓਏ ਮੇਰੇ ਗੁਲਗੁਲੇ ਸੋਹਣਿਆ, ਓਏ ਉਹ ਗੱਲ ਤੇ ਸੁਣ, ਓਏ ਮਿੱਠਿਆ ਇੱਕ ਮਿੰਟ, ਓਏ ਕਾਕਾ ਗੁੱਸਾ ਐਡਾ ਗੁੱਸਾ ਕੀ, ਕੀ ਸੁਣ ਲਿਆ ਤੂੰ, ਹੈ ਦੱਸ ਮੈਨੂੰ ਦੱਸ ਕੀ ਸੁਣ ਲਿਆ, ਜਦੋਂ ਕੋਈ ਬੰਦਾ ਰੁੱਸਿਆ ਹੁੰਦਾ ਉਹਨੂੰ ਮਨਾਉਣ ਵਾਸਤੇ ਬੰਦਾ ਵੱਧ ਘੱਟ ਗੱਲ ਕਰ ਦਿੰਦਾ, ਮੈਂ ਵੱਧ ਘੱਟ ਕਿਹਦੇ ਵਾਸਤੇ ਤੇਰੇ ਵਾਸਤੇ ਗਰੇਣੀ ਕਿ ਨਹੀਂ, ਤੈਨੂੰ ਪਤਾ ਤਾਂ ਹੈਗਾ ਉਹ ਸ਼ੁਦੈਣ ਆ ਜਮਾ, ਉਹਦਾ ਦਿਮਾਗ ਘੱਟ ਆ, ਨਾਲੇ ਬੋਲਣ ਦਾ ਤੈਨੂੰ ਪਤਾ ਨੀਗਾ, ਅਖੇ ਪੜ੍ਹੀ ਲਿਖੀ ਆ ਜੀ, ਕੱਚ ਨੂੰ ਤਾਂ ਚਾਕੂ ਆਉਂਦੀ ਆ ਉਹ, ਨਹੀਂ ਮਾਰਨਾ ਖੰਗੂਰਾ, ਪਹਿਲਾਂ ਤਾਂ ਤੁਹਾਨੂੰ ਮੈਂ ਖੰਗੂਰੇ ਮਾਰਨੇ ਸਿਖਾਉਣਾ, ਕਾਕੇ ਓਏ ਓਏ ਮਿੱਠੇ ਓ ਗੱਲ ਤੇ ਸੁਣ, ਓਏ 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 ਪੁੱਤਰ ਗੱਲ ਸੁਣ, ਓਏ ਕਾਕੇ ਕਾਕੇ ਓਏ ਓਏ ਮੇਰੇ ਗੁਲਗੁਲੇ ਕਾਕੇ।
ਕੇ ਓਏ ਬੂਆ ਖੋਲਦੇ ਓਏ ਓਏ ਸੋਹਣੇ ਓਏ ਬੇ ਨਿਰਮਲਾ ਪੁੱਤ ਮੇਰੇ ਕੋਲੇ ਆ ਜਾ ਮੈਂ ਤੈਨੂੰ ਬਾਤ ਸੁਣਾਉਣੀ ਆ ਬੇਬੇ ਹਨੇਰਾ ਤੇ ਪੈ ਲੈਣ ਦੇ ਹਨੇਰਾ ਤਾਂ ਪੈ ਗਿਆ ਪੁੱਤ ਤੇਰੀ ਜ਼ਿੰਦਗੀ 'ਚ ਆ ਜਾ ਬੇਬੇ ਮਸਲਾ ਸਵੇਰੇ ਪੰਚਾਇਤ 'ਚ ਨਾ ਲੈ ਜਾਈਏ ਇੰਨੀ ਛੇਤੀ ਪੁੱਤ ਜ਼ਰੂਰੀ ਆ ਬੇਬੇ ਵੇਖੋ ਜੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਇੱਥੇ ਮੈਂ ਪੰਚਾਇਤ ਮੈਂਬਰ ਪਹਿਲਾਂ ਅਤੇ ਤੁਹਾਡਾ ਘਰ ਵਾਲਾ ਬਾਅਦ 'ਚ ਹੈ ਹਾਲਾਂਕਿ ਦੋਨੇ ਧਿਰਾਂ ਬਹੁਤ ਸਜ ਰਹੀਆਂ ਨੇ ਵੇਖੋ ਜੀ ਇਸ ਘਰ ਦੇ ਵਿੱਚ ਬੀਤੇ ਦਿਨੀ ਜੋ ਕੁਝ ਵੀ ਹੋ ਰਿਹਾ ਬਹੁਤ ਦੁੱਖਦਾਇਕ ਹੈ ਲੁੱਕ ਲੁੱਕ ਕੇ ਅੱਡ ਅੱਡ ਕਮਰਿਆਂ 'ਚ ਬਹਿ ਕੇ ਗੱਲਾਂ ਕਰਨ ਦੇ ਨਤੀਜੇ ਮੈਂ ਬਹੁਤ ਬੁਰੀ ਤਰ੍ਹਾਂ ਭੁੱਕ ਚੁੱਕਿਆ ਮੈਂ ਸੋਚਿਆ ਵੀ ਇਕੱਠੇ ਪੰਚਾਇਤ 'ਚ ਬਹਿ ਕੇ ਗੱਲ ਦਾ ਫੈਸਲਾ ਕੀਤਾ ਜਾਵੇ ਆਪਾਂ ਸਾਰੇ ਸਿਆਣੇ ਇਕੱਠੇ ਹੋਏ ਹਾਂ ਅਤੇ ਆਪਾਂ ਪੰਚਾਇਤ ਸ਼ੁਰੂ ਕਰਦੇ ਹਾਂ ਹਾਂ ਪੁੱਤ ਅਤੇ ਬੇਬੇ ਜੀ ਜੇ ਮੈਂ ਕਿਤੇ ਮਾੜਾ ਮੋਟਾ ਵੀ ਗਲਤ ਹੋਇਆ ਤਾਂ ਮੈਨੂੰ ਅਗਾਹ ਜ਼ਰੂਰ ਕਰ ਦਿਓ ਪੰਚਾਇਤ ਮੁਤਾਬਕ ਅਤੇ ਉਮਰ ਦੇ ਹਿਸਾਬ ਨਾਲ ਸਿੱਬੋ ਜੀ ਦਾ ਪੱਖ ਆਪਾਂ ਪਹਿਲਾਂ ਲੈਂਦੇ ਹਾਂ ਸਿੱਬੋ ਜੀ ਮੈਂਬਰ ਸਾਹਿਬ ਜਿਹੜੀ ਗੱਲ ਤੋਂ ਡਰਦੀ ਨੇ ਕਿ ਬੇਗਾਨੀ ਆਊਗੀ ਤਾਂ ਮੇਰਾ ਘਰ ਖੋਲੂਗੀ ਮੈਂ ਆਪਦੀ ਛੋਟੀ ਭੈਣ ਨੂੰ ਇੰਨੇ ਮਾਣ ਨਾਲ ਇਸ ਘਰ 'ਚ ਵਿਆਹ ਕੇ ਲੈ ਕੇ ਆਈ ਸੀ ਉਹਨੇ ਤਾਂ ਮੇਰੇ ਨਾਲ ਬੇਗਾਨਿਆਂ ਤੋਂ ਵੀ ਵੱਧ ਕੇ ਕੀਤੀ ਮੇਰੇ ਘਰ ਦੇ ਨਾਲ ਨਾਲ ਮੇਰਾ ਘਰ ਵਾਲਾ ਵੀ ਦੱਬ ਲਿਆ ਮੈਂ ਫਿਰ ਵੀ ਚਾਰ ਗਈ ਪਰ ਜਦੋਂ ਇਹਨਾਂ ਨੇ ਮੇਰੇ ਮਲ ਨੂੰ ਮਲ ਲਿਆ ਨਾ ਮੇਰੇ ਤੋਂ ਜਰ ਨਹੀਂ ਹੋਏ ਹੁਣ ਦੱਸੋ ਮੇਰੀ ਕੀ ਗਲਤੀ ਮੇਰਾ ਕੀ ਕਸੂਰ ਆ ਦੇਖੋ ਮੈਂਬਰ ਸਾਹਿਬ ਜਿਵੇਂ ਇਹਦੇ ਕਹਿਣ ਮੁਤਾਬਕ ਇੱਕ ਮਹੀਨੇ 'ਚ ਇਹਦਾ ਘਰ ਤੇ ਘਰ ਵਾਲਾ ਵਸਟ ਕਰ ਲਿਆ ਗਿਆ ਉਹ ਤੇ ਇਹਦਾ ਹੈ ਹੀ ਨਹੀਂ ਸੀ ਇਹਦਾ ਵਹਿਮ ਸੀ ਮੈਂ ਇਹਨਾਂ ਵਸਟ ਕਰਦੀ ਤਾਂ ਕੋਈ ਹੋਰ ਕਰ ਲੈਂਦਾ ਪਕਾਈ ਨਾ ਮਾਰ ਵੇਖੋ ਪੰਚਾਇਤ ਦੀ ਮਰਿਆਦਾ ਨਾ ਭੰਗ ਕਰੋ ਸ਼ਬਦਾਂ ਦੀ ਜਿਹੜੀ ਚੋਣ ਹੈ ਉਹ ਸਹੀ ਕਰੋ ਪਕਾਈ ਤਾਂ ਕੁਛ ਹੋਰ ਵੇਖ ਲਓ ਉਲਟਾ ਚਲਾਕੀਆਂ ਤੇ ਇਹ ਕਰਦੀ ਮੇਰੇ ਨਾਲ ਮੇਰੇ ਕੰਨ ਭਰੇ ਤੇ ਮੈਨੂੰ ਮੇਰੇ ਘਰ ਵਾਲੇ ਨਾਲ ਲੜਾਤਾ ਮੈਨੂੰ ਤਾਂ ਦਾਰੂ ਇੰਨੀ ਮਾੜੀ ਲੱਗਦੀ ਵੀ ਨਹੀਂ ਸੀ ਜਿੰਨੀ ਇਹਨੇ ਲੱਗਣ ਲਾਤੀ ਹਾਂ ਜਿਹੜਾ ਮੇਰਾ ਘਰ ਵਾਲਾ ਤੂੰ ਆਪਦੇ ਵਸਟ ਕਰ ਲਿਆ ਉਹ ਮੇਰੀ ਤਾਂ ਸੁਣਦਾ ਹੀ ਨਹੀਂ ਆ ਤੇਰੇ ਪਿੱਛੇ ਪਿੱਛੇ ਲੱਗਿਆ ਰਹਿੰਦਾ ਤੂੰ ਕਰ ਲੈਂਦੀ ਵਸਟ 10 ਸਾਲ ਤੇਰੇ ਕੋਲ ਹੀ ਸੀ ਮੈਂ ਤਾਂ ਇਹਨੇ ਮਾਂ ਨਾਲ ਵਿਆਹ ਕੇ ਆਈ ਕਿ ਮੇਰੀ ਵੱਡੀ ਭੈਣ ਆ ਮਾਵਾਂ ਵਰਗੀ ਆ ਮੇਰਾ ਖਿਆਲ ਰੱਖੂਗੀ ਪਰ ਤੂੰ ਤਾਂ ਮੇਰਾ ਘਰ ਹੀ ਦੱਬਣ ਤੇ ਆ ਗਈ ਡੈਣੇ ਇੱਕ ਤਾਂ ਤੂੰ ਮੈਨੂੰ ਮਾਮੂ ਕਹਿਣਾ ਛੱਡ ਦੇ ਤੇਰੇ ਤੋਂ ਬਸ 6 ਸਾਲ ਵੱਡੀ ਆ ਮੈਂ ਆ ਕੀ ਲਾਏ ਹੋਏ ਕਿ ਪੌੜੀਆਂ ਨਾਲ ਚੜ ਉਮਰ ਹੋ ਗਈ ਪੌੜੀਆਂ ਨਾਲ ਉੱਤਰ ਉਮਰ ਹੋ ਗਈ ਅੱਜ ਵੀ 3 ਦਿਨ ਕੇਸ਼ ਦੇ ਕਾਰਨ ਨਾਲ ਨਾ ਤੇਰੇ ਤੋਂ ਤਾਂ ਬਹੁਤ ਸੋਹਣੀ ਲੱਗਾਂਗੀ ਆਈ ਵੱਡੀ ਸ਼੍ਰੀ ਦੇਵੀ ਬੂਥਾ ਵੇਖੇ ਕਿਤੇ ਆਪਣਾ ਬਕਵਾਸ ਕਰਦੀ ਆ ਦੇਖ ਲਓ ਕਿਵੇਂ ਗੱਲ ਕਰਦੀ ਮੇਰੇ ਨਾਲ ਹਜੇ ਤਾਂ ਮੈਂ ਪੰਚਾਇਤ 'ਚ ਬੈਠੀ ਹਾਂ ਦੇਖੋ ਜਿਹੜੀ ਪੰਚਾਇਤ ਦੀ ਗੱਲ ਆ ਉਹ ਤਾਂ ਕਰ ਜਾ ਤੂੰ ਆਇਆ ਵੱਡਾ ਮੈਂਬਰ ਸਾਹਿਬ 10 ਸਾਲਾਂ 'ਚ ਆ ਤੇ ਤੇਰੇ ਤੋਂ ਸਿੱਧੀ ਕੀਤੀ ਨਹੀਂ ਗਈ ਕਿੰਨੀ ਚੱਪੜ ਕਰਦੀ ਹੈ ਤੂੰ ਤਾਂ ਕਹਿੰਦੀ ਸੀ ਵੀ ਇੱਕ ਹੋਊਗੀ ਮੇਰੇ ਨਾਲ ਲੜੂਗੀ ਤੇ ਜੇ ਦੋ ਹੋਣਗੀਆਂ ਤੇ ਮੇਰੇ ਲਈ ਲੜਨਗੀਆਂ ਸਲਟਾ ਇਹਨੂੰ ਤੇ ਨਾਲੇ ਮੇਰੇ ਨਜ਼ਾਰੇ ਉਹ ਚੋਰਿਆ ਤੈਨੂੰ ਨਜ਼ਾਰਿਆ ਜੀ ਭਈ ਇੱਥੇ ਤੇਰਾ ਘਰ ਉੱਜੜ ਚੱਲਿਆ ਕੀ ਕਹਿੰਦੀ ਸੀ ਤੂੰ ਦੱਸ ਮੈਨੂੰ ਤੂੰ ਨਾ ਮੀਸਣੀ ਹੈ ਜੀ ਬਹੁਤਾ ਬੋਲ ਨਾ ਮੈਨੂੰ ਮੀਸਣੀ ਹੈ ਨਾ ਕਿ ਡਰਦੀ ਨਹੀਂ ਤੇਰੇ ਘਰ ਵੇਖਾ ਆ ਚੱਲ ਦੇਖ ਲੈਣਾ ਚੱਲ ਚੱਲ ਸ਼ਬਦਾਂ ਦੀ ਜਿਹੜੀ ਚੋਣ ਸਹੀ ਪੰਚਾਇਤ ਦਾ ਫੈਸਲਾ ਤਾਂ ਸੁਣ ਲਓ ਫੈਸਲਾ ਕੇਸ਼ ਨਖਾਰੀ ਕਰੂ ਹੁਣ ਆਹੋ ਉਹ ਇਹ ਤਾਂ ਤੇਰਾ ਤਰੀਕਾ ਹੀ ਗਲਤ ਹੈ ਉਹਦੇ ਕੋਲੇ ਜਾ ਕੇ ਉਹਦੀਆਂ ਗੱਲਾਂ ਉਹਦੇ ਕੋਲੇ ਜਾ ਕੇ ਉਹਦੀਆਂ ਗੱਲਾਂ ਜਿਹੜੀ ਕੋਲੇ ਬਹਿਣਾ ਉਹਦੀ ਤਾਰੀਫ ਐ ਕਿਤੇ ਕੰਮ ਚੱਲਦੇ ਹੁੰਦੇ ਆ ਐ ਤਾਂ ਉਹਨਾਂ ਨੂੰ ਹੋ ਗਿਆ ਨਾ ਤੂੰ ਬੰਦਾ ਦਿਲ ਦਾ ਚੰਗਾ ਕੱਲੀ ਕੱਲੀ ਨੂੰ ਮਨਾਉਂਦਾ ਫਿਰਦਾ ਪਿੱਛੇ ਪਿੱਛੇ ਐ ਨਹੀਂ ਤੀਵੀਆਂ ਮੰਨਦੀਆਂ ਹੁੰਦੀਆਂ ਉਹ ਗੱਲ ਸੁਣ ਯਾਰ ਹੁਣ ਘਰੇ ਜਾਏਗਾ ਨਾ ਪਹਿਲਾਂ ਤਾਂ ਜਾਣ ਸਾਰ ਮਾਰ ਲਲਕਣਾ ਹੋਰ ਕੀ ਫੇਰ ਛੰਡ ਇੱਕ ਦੇ ਗਿੱਟਿਆ ਦੂਜੀ ਤਾਂ ਤੇਰੇ ਮਗਰ ਭੱਜੀ ਫਿਰੂ ਖਾਲੇ ਰੋਟੀ ਜੀ ਖਾਲੇ ਰੋਟੀ ਜੀ ਤੇ ਤੂੰ ਖਾਣੀ ਨਹੀਂ ਓਏ ਅਸੀਂ ਤਾਂ ਇੱਕ ਇੱਕ ਨੂੰ ਐ ਰੱਖਦੇ ਆ ਉਹ ਤੇਰੇ ਤਾਂ 2 ਐ ਖਿੱਚ ਕੇ ਰੱਖ ਹੋਰ ਕੀ ਆਹੀ ਮੌਕਾ ਹੈ ਸਾਂਭ ਲੈ ਨਹੀਂ ਤਾਂ ਬੱਚੂ ਤੇਰੀ ਮੰਜੀ ਵੀ ਚਾਚੇ ਵਾਂਗੂ ਮੋਟਰ ਤੇ ਆਈ ਲੈ ਬੁੱਟੇ ਮੈਨੂੰ ਤਾਂ ਘਰ ਛੱਡ ਗਿਆ ਯਾਰ ਤੂੰ ਤਾਂ ਟਰੈਕਟਰ ਤੇ ਆਇਆ ਸੀ ਉਹ ਟਰੈਕਟਰ ਤੇ ਟਾਈਮ ਲੱਗ ਜੂ
ਤੂੰ ਆ ਕੇ ਪਤਾ ਸਟਾਰਟ ਕਰ ਲੈ, ਚੱਲ ਚੱਲ ਜਿਹਨੇ ਤਾਂ ਮੈਂ ਪੜਤਾ ਵੇਖੀ ਕੀ ਅੱਜ ਦੇਖੀ ਲੈ। ਦੇਖੀ ਮੈਂ ਬੜਾ ਜ਼ਿਆਦਾ ਦਿੱਤਾ ਨਾ ਚਲੀ, ਉਹ ਇਹਨਾਂ ਨੂੰ ਫੜਾ ਲਓ ਪੀਤਾ ਉਹਨਾਂ ਨੇ ਮੈਂ ਖੜ ਜਾ ਤੁਹਾਡੀ ਭਾਏ ਤੂੰ ਤੁਹਾਡੀ ਨੂੰ ਮੈਂ ਤੇਰਾ ਖਤਮ ਕਰਾਂਗਾ, ਉਹ ਖੜੀ ਜਾਈ ਨਾ ਖੜੀ ਆ ਕਰ ਲੈ ਫਿਰ ਮੇਰਾ ਤਾਂ ਖਤਮ ਹੈਗਾ ਵੀ ਨਹੀਂ, ਮੇਰਾ ਤਾਂ ਨਿਰਮਲ ਸੀ ਜਿਹੜਾ ਤੂੰ ਦੱਬ ਲਿਆ ਡੇੜ ਨੀ ਕੁੱਤੀਆ ਤੂੰ ਬਸ ਕਰ ਹੁਣ ਛੱਡ ਦੇ ਕੁੱਤੀਆ ਨਾ ਕਿ ਮੈਨੂੰ ਕੁੱਤੀਆ ਦੇ ਦੇ ਤੂੰ ਨਾ ਅੰਦਰ ਆਏ ਪੁੱਤ ਬਹਿ ਜਾ ਬਹਿ ਜਾ ਇੱਥੇ ਬਹਿ ਜਾ ਪੁੱਤ ਬਾਗੀ ਮੈਂ ਮੈਂਬਰ ਸਾਹਿਬ ਤੋਂ ਚੌਰਾ ਕਦੋਂ ਦਾ ਹੋ ਗਿਆ ਜਦੋਂ ਮੈਂ ਤੁਸੀਂ ਸੱਤੂ ਹੋ ਗਈ ਪੁੱਤ ਬੇਬੇ ਵਾਲਾਂ ਦਾ ਕੀ ਹਾਲ ਕੀਤਾ ਜੀ ਕਿਵੇਂ ਆ ਮੈਂਬਰਾ ਬਾਹਰ ਬੈਠੇ ਹੋ ਉਹ ਕੁਛ ਨਹੀਂ ਥੜੀ ਬਣਵਾਈ ਸੀ ਅਸੀਂ ਕਦੇ ਬਹਿ ਕੇ ਨੀ ਵੇਖਿਆ ਮੈਂ ਸੋਚਿਆ ਮੈਂ ਤੇ ਬੇਬੇ ਬਹਿ ਕੇ ਵੇਖ ਲਈਏ ਚਲੋ ਅਸੀਂ ਤੇ ਮੌਜਾਂ ਲੈ ਰਹੇ ਹਾਂ ਹਾਂ ਬੇਬੇ ਤਗੜੀ ਆ ਮੈਂ ਤਾਂ ਬਹੁਤ ਤਗੜੀ ਆ ਦੀਦੀ ਤੇ ਮਾਮਾ ਨਾਲ ਵੀ ਵੱਧ ਧਿਆਨ ਰੱਖਦੇ ਆ ਕਿ ਖਰਾਵਾਂ ਗੱਲ ਆ ਕਰਿਓ ਫੜ ਹਾਂ ਬੇਬੇ ਰੌਣਕਾਂ ਹੀ ਰੌਣਕਾਂ ਪੂਰਾ ਖਿਆਲ ਰੱਖਦੀ ਮੈਂ ਬੇਬੇ ਤੇ ਸਿੰਦੀਆਂ ਹੋਰ ਕੀ ਪਤਾ ਨੀ ਪੁੱਤ ਮੈਂ ਤਾਂ ਚੰਗੀਆਂ ਭੜੀਆਂ ਨੂੰ ਲੜਦੀਆਂ ਛੱਡ ਕੇ ਗਈ ਸੀ ਬੇਬੇ ਮੇਰੇ ਬਿਨਾਂ ਤਾਂ ਬਿਲਕੁਲ ਨੀ ਸਰਦਾ ਇਹਨਾਂ ਦਾ ਲੈ ਸਰਦਾ ਹੁੰਦਾ ਤਾਂ ਮੈਨੂੰ ਇੱਥੇ ਲੈ ਕੇ ਆਉਂਦੀ ਓ ਨਾ ਨਾ ਲਾਂਬਾ ਨੀ ਲਿਆਉਂਦੀ ਅੱਗੇ ਕਦੀ ਤੇਰੀ ਧੀ ਨੇ ਲਾਂਬਾ ਲਿਆਉਂਦਾ ਓ ਬੇਬੇ ਉਹ ਆ ਗਏ ਨੇ ਮੈਂ ਨਾ ਉਹਨਾਂ ਨੂੰ ਕੁਛ ਖਵਾ ਦਾਂ ਆ ਗਿਆ ਲੱਗ ਗਿਆ ਤੇਰਾ ਟਾਈਮ ਇੱਧਰ ਉੱਧਰ ਕੀ ਝਾਕੀ ਜਾਂਦਾ ਤੈਨੂੰ ਕਿਹਾ ਤੈਨੂੰ ਅੱਜ ਲਾ ਪੰਚਾਇਤ ਚਾਰ ਜਨਾਨੀਆਂ ਚ ਮੈਨੂੰ ਆਂਦੀ ਇਹ ਤੇਰਾ ਕੀ ਹੱਕ ਹੈ ਇਸ ਘਰ ਚ ਤੈਨੂੰ ਨਿਆਣੇ ਜੰਮਣ ਨੂੰ ਲਿਆਂਦਾ ਸੁਣ ਲੈ ਮੇਰੀ ਗੱਲ ਮੈਂ ਹੋਮ ਸਾਇੰਸ ਕੱਲੀ ਨਿਆਣੇ ਜੰਮਣ ਨੂੰ ਨਹੀਂ ਕੀਤੀ ਦੱਸ ਮੈਨੂੰ ਮੈਂ ਕੀ ਝੂਠ ਕਹਿਤਾ ਨਹੀਂ ਲਿਆਂਦਾ ਆਪਾਂ ਨੂੰ ਨਿਆਣੇ ਜੰਮਣ ਲਈ ਦੱਸੋ ਮੈਨੂੰ ਆ ਖੜੇ ਦੋ ਗਵਾ ਪੁੱਛ ਲੈ ਇਹਨਾਂ ਨੂੰ ਲਾ ਲਾ ਪੰਚਾਇਤ ਲਾ ਪੰਚਾਇਤ ਉਹ ਤੁਸੀਂ ਪੰਚਾਇਤ ਹੀ ਸੁਣਦੀਆਂ ਕਿੱਥੇ ਹੋ ਨਾਲੇ ਇੱਥੇ ਤੁਸੀਂ ਮੇਰਾ ਪਿਆਰ ਵੇਖਿਆ ਤੁਸੀਂ ਮੇਰਾ ਗੁੱਸਾ ਨਹੀਂ ਵੇਖਿਆ ਤੁਹਾਨੂੰ ਮੈਂ ਦੱਸਾਂ ਇੱਕ ਮਿੰਟ ਪਹਿਲਾਂ ਤੁਸੀਂ ਗੁੱਸਾ ਦਿਖਾ ਵਿਖਾ ਵਿਖਾ ਦਿਖਾਓ ਰਹਿਣ ਦੇ ਪੁੱਤ ਸੰਭਾਲ ਕੇ ਰੱਖ ਕਿਤੇ ਚੰਗੇ ਕੰਮ ਆਊਗਾ ਸਿਫਤਾ ਬੇਬੇ ਦੀ ਬਚਾ ਲਿਆ ਤੁਹਾਨੂੰ ਆ ਰਹਿਣ ਦੋ ਉਹ ਆ ਕਿਹੜੀ ਘਟ ਆ ਕੀ ਕਹਿ ਕੇ ਭੱਜੀ ਹਾਂ 2 ਮਿੰਟ ਪਹਿਲਾਂ ਇਹ ਤੁਹਾਡੀ ਮਾਂ ਨੇ ਤਾਂ ਅਕਲ ਨਹੀਂ ਸਿਖਾਈ ਕੀ ਕਮੀ ਆ ਸਾਡੀ ਪਰਵਰਿਸ਼ 'ਚ ਹੱਸੂ ਹੱਸੂ ਕਰਦੇ ਸਾਡੇ ਚਿਹਰੇ ਆ ਇਹਨੂੰ ਕੋਈ ਪੁੱਛੇ ਕਿੰਨੀ ਕੁ ਅਕਲ ਦੇਤੀ ਇਹਨੇ ਆਪਦੇ ਪੁੱਤ ਨੂੰ ਦਵਾਨੀ ਦਾ ਤੂੰ ਬੰਦਾ ਨਹੀਂ ਪੈਰ ਪੈਰ ਦੇ ਬਦਲ ਜਾਣਾ ਖਬਰਦਾਰ ਜੀ ਮੇਰੇ ਮੁੰਡੇ ਨੂੰ ਦਵਾਨੀ ਦਾ ਕਿਹਾ ਹਾਲੇ ਤਾਂ ਮੈਂ ਤੁਹਾਡੀ ਲਿਹਾਜ਼ ਕਰਦੀ ਆ ਜੇ ਮੈਂ ਆਪਦੀ ਆਈ ਤੇ ਆ ਗਈ ਨਾ ਤੁਹਾਡੀਆਂ ਗੁੱਦਰੀਆਂ ਘੁਮਾ ਦੂੰਗੀ ਮੈਂ ਓ ਬਹਿ ਜਾ ਟਿਕ ਜਾ ਟਿਕ ਜਾ ਆਈ ਵੱਡੀ ਗੁੱਤਾਂ ਘੁਮਾਉਣ ਵਾਲੀ ਮੈਂ ਪੈਰੀ ਹੱਥ ਲਾ ਕੇ ਚੱਕ ਵੀ ਲੈਣੀ ਓ ਖੁਸ਼ ਹੈ ਹੋਰ ਜਾ ਇਹਦੇ ਨਾਲ ਉੱਚੀ ਆਡੀ ਵਾਲੇ ਸੈਂਡਲ ਬਾਬਾ ਫਿਲਮਾਂ ਦੇਖਣ ਓਏ ਆ ਜੋੜੇ ਹੱਥ ਬਿਮਾਰੀ ਦੱਸੋਗੇ ਕੀ ਹੈ ਕੀ ਮਸਲਾ 100 ਗੱਲਾਂ ਦੀ ਇੱਕ ਗੱਲ ਆ ਮੈਨੂੰ ਨਹੀਂ ਚਾਹੀਦਾ ਮਲ ਮੈਨੂੰ ਚਾਹੀਦਾ ਨਿਰਮਲ ਤੁਸੀਂ ਚਾਹੀਦੇ ਹੋ ਮੈਨੂੰ ਆ ਖੜੀ ਪੁੱਛ ਲੈ ਨੂੰ ਜੇ ਦਿੰਦੀ ਆ ਹੈ ਆ ਕੌਣ ਹੁੰਦੀ ਹੈ ਮੈਨੂੰ ਦੇਣ ਵਾਲੀ ਇਹਨੂੰ ਤਾਂ ਮੈਂ ਇੱਥੇ ਲੈ ਕੇ ਆਈ ਆ ਓ ਤੂੰ ਕੌਣ ਹੁੰਨੀ ਆ ਮੈਨੂੰ ਇੱਥੇ ਲੈ ਕੇ ਆਉਣ ਵਾਲੀ ਮੈਨੂੰ ਲੈ ਕੇ ਆਈ ਇੱਥੇ ਮੇਰੀ ਮਾੜੀ ਕਿਸਮਤ ਓਏ ਤੂੰ ਥੱਕਦੀ ਨੇ ਆਪਸ ਚਲਾ ਲੜਕੇ ਓ ਬਾਹਰੋਂ ਆਏ ਆਹੀਂ ਥੱਕੇ ਹਾਰੇ ਆਏ ਆ ਕੋਈ ਬੰਦਾ ਮਾੜਾ ਮੋਟਾ ਚਾਹ ਪਾਣੀ ਪੁੱਛ ਲੈ ਰੋਟੀ ਪੁੱਛ ਲੈ ਤੁਸੀਂ ਵੇਖ ਕੇ ਰੋਟੀ ਖਾ ਲਓ ਆਪਾਂ ਇੱਥੇ ਹੀ ਸ਼ੁਰੂ ਕਰ ਲਾਂਗੇ ਤੂੰ ਮੈਨੂੰ ਮੰਗਿਆ ਉਹਨੇ ਤੈਨੂੰ ਜਵਾਬ ਦਿੱਤਾ ਇੱਥੇ ਸ਼ੁਰੂ ਕਰਾਂਗੇ ਨਾ ਬੇਬੇ ਚਲੋ ਬੇ ਜਾ ਕੋਈ ਲਿਆ ਖਾਣ ਨੂੰ ਮੈਂ ਨਹੀਂ ਲਿਆਉਂਦੀ ਹੁਣ ਉਹਦੇ ਤੋਂ ਮੰਗਣਾ ਜਿੱਦੋਂ ਤੋਂ ਮੈਂ ਤੁਹਾਨੂੰ ਮੰਗਣਾ ਸੀ ਹਾਂ ਤੇ ਮੈਂ ਬਣਾ ਦਿੰਨੀ ਆ ਬਣਾ ਫਿਰ ਸਰਦਾਰ ਜੀ ਕੀ ਖਾਓਗੇ ਪਰ ਜੀ ਪੁੱਤ
ਮੈਂ ਹੁਣੇ ਬਣਾ ਕੇ ਲਿਆਈ। ਲੈ ਪੁਰਜੀ ਕਿਹੜੀ ਖਾਣ ਵਾਲੀ ਚੀਜ਼ ਹੈ, ਮੈਂ ਬਣਾਉਣੀ ਹੈ ਪਰਵੇ ਕਰੇਲੇ। ਹਾਂ ਪਰਵੇ ਕਰੇਲੇ, ਬੈਂਗਣ ਬੈਂਗਣ ਬਣਾ ਕੇ ਖਵਾਉਣੀ ਤੁਹਾਨੂੰ ਸਰਦਾਰ ਜੀ। ਆਲੂ ਮਟਰ ਬਣਾਓ। ਬੜੇ ਭੈੜੇ ਬਣਾਉਂਦੀ, ਮੈਂ ਤੁਹਾਨੂੰ ਖੁੰਬਾ ਖਵਾਉਣੀ ਆ। ਕੁੱਕੜ ਕੁੱਕੜ ਬਤਾਵੇ, ਬੱਕਰਾ ਸਰਦਾਰ ਜੀ, ਬੱਕਰਾ ਮੱਸੀ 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 ਟਟੀਰੀ ਸਰਦਾਰ ਜੀ। ਮੈਂ ਕਰ ਗਿਆ ਨੀ ਜਲੇਬੀ ਜੂੜਾ। ਕੀ ਆਂਦੀਆਂ ਹੀ ਕੀ ਚੱਪਣੀ ਚ ਪਾਣੀ ਲੈ ਕੇ ਡੁੱਬ ਮਰ। ਤੂੰ ਮਰ ਕੇ ਤੂੰ ਮਰ ਨਹੀਂ ਤੂੰ ਮਰ ਕੇ ਤੂੰ। ਕੀ ਹੋ ਗਿਆ ਸਰਦਾਰ ਜੀ? ਹਿੱਲ ਗਿਆ ਮੈਂ। ਸਕੰਜਵੀ ਬਣਾਵਾਂ? ਨਾ ਤੁਹਾਡੇ ਤੋਂ ਬਣਨੀ ਨਹੀਂ ਹੁਣ। ਆ ਟੁੱਟੇ ਹੱਥਾਂ ਨਾਲ ਠੰਡੇ ਕੱਪ ਨਹੀਂ ਨਾ ਚੱਕੇ ਜਾਣੇ। ਚਲੋ ਨਿਕਲੋ। ਰੋਟੀ ਕੌਣ ਬਣਾਊਗਾ? ਹੈਗੀ ਮੀਨਾ। ਚਲੋ ਕੱਪੜੇ ਪਾਉਣ ਜਾਣ ਕੇ ਚਲੋ ਤੁਰਦੀ ਹੈ ਕਿ ਨਹੀਂ। ਭੁੱਖ ਲੱਗੀ ਹੈ ਸਰਦਾਰ ਜੀ। ਰੋਟੀ ਲੈ ਕੇ ਆ। ਚਲੋ ਚਲੋ ਪਰਾ ਮਾਰ ਛਾਉਣਾ ਸਰਦਾਰ। ਅਕੇ ਕਮਰ ਮਾਰ ਤੋਰ ਅਗਲੇ ਪਾਸੇ ਪਰ ਜਾਨੀ ਇੱਕ ਨਹੀਂ ਅਬ ਦੁਗੀ ਕਰ ਲੈ ਓਏ ਚਾਉਣੇ ਨੇ ਚੰਗਾ ਭਲਾ ਮੈਨੂੰ ਜ਼ਰੂਰ ਸਰਦਾਰ ਜੀ। ਅਬੇ ਮੈਂ ਡਾਂਗ ਫੜ ਦੇਣਾ ਜੋ ਹਿੱਲੀ ਕੋ ਤੇ ਮੌਰਾਂ ਚ ਮਾਰੀ ਇੱਕ ਫੜ ਆਪਣੀ ਰੋਟੀ ਦੁਗੀ ਕਰ ਲੈ ਨਾਲੇ ਬਾਂਦਰੀਆਂ ਹੀ ਨੇ। ਤੁਸੀਂ ਧਿਆਨ ਰੱਖਿਓ ਆਪਣਾ। ਰੋਟੀ ਟਾਈਮ ਨਾਲ ਖਾ ਲਿਓ ਸਰਦਾਰ ਜੀ। ਰਾਜੇ ਨੇ ਨਾ ਰਾਣੀ ਨੂੰ ਬਥੇਰਾ ਸਮਝਾਇਆ ਵੀ ਮੇਰਾ ਰੂਪ ਪੁੱਤ ਇਹ ਜਾਨੀ ਤਾਂ ਬਾਹਲੇ ਚੰਗਾ, ਪਰ ਰਾਣੀ ਕਿੱਥੇ ਮੰਨਦੀ ਹੈ ਪੁੱਤ? ਮਤਰੇਈ ਮਾਂ ਉਹ ਕਹਿੰਦੀ ਜਾਂ ਤਾਂ ਰੂਪ ਰਹੂਗਾ ਜਾਂ ਮੈਂ ਰਹੂੰਗੀ। ਉਹਦਾ ਆਖਾ ਮੰਨ ਕੇ ਰੂਪ ਨੂੰ ਰਾਜੇ ਨੇ ਦਰਬਾਰ ਚ ਬੁਲਾ ਲਿਆ ਤੇ ਉਹਨੂੰ ਦੇਸ਼ ਨਿਕਾਲਾ ਦੇਤਾ। ਬਈ ਕੀ ਹੋ ਗਿਆ ਪੁੱਤ? ਤੂੰ ਤਾਂ ਕਦੇ ਨਿੱਕਾ ਹੁੰਦਾ ਨੀ ਇੰਨਾ ਰੋਇਆ ਸੀ। ਕਾਕੇ ਓਏ ਓ ਮਿੱਠੇ ਸੋਹਣਿਆ ਓਏ ਮੇਰੇ ਗੁਗਲੇ ਦੱਸ ਆ ਜਾ ਪੁੱਤ
ਹੈ ਨੀ ਤੇਰੇ ਬੁੱਗੇ ਬਾਗੇ। ਆ ਜਾ ਮੇਰੇ ਕੋਲ ਆ ਜਾ। ਮੈਨੂੰ ਕਿਹੜਾ ਯਾਦ ਆਉਣ ਡੀ ਉਹਨਾਂ ਦੀ ਬੇਬੇ। ਖੁਸ਼ ਹਾਂ ਮੈਂ, ਬਹੁਤ ਖੁਸ਼ ਹਾਂ। ਆਪਾਂ ਤਾਂ ਖੁਸ਼ ਹੈ ਪੁੱਤ, ਉਹਨਾਂ ਦਾ ਬੁਰਾ ਹਾਲ ਹੋਊਗਾ, ਕਿਤੇ ਮਰਨੀ ਆ ਕੁਛ ਖਾ ਪੀ ਨਾ ਲੈਣ। ਜੋ ਕਰਦੀਆਂ ਕਰ ਲੈਣ ਬੇਬੇ, ਪਰ ਮੈਂ ਨੀ ਜਾਣਾ ਲੈਣ ਇੱਕ ਦੋ ਦਿਨ ਹੋਰ। ਠੀਕ ਹੈ ਪੁੱਤ, ਇੱਕ ਦੋ ਦਿਨ ਹੋਰ ਸਭ ਸਿਖਾ ਦੀ ਉਹਨਾਂ ਨੂੰ। ਪ੍ਰਾਹੁਣਾ ਕਿਵੇਂ ਪਿਆ ਉਰੇ? ਉਹਦਾ ਗਹਿਣੇ ਦੀ ਕੁੜੀ ਕੋਮਲ ਦੇ ਵਿਆਹ ਤੇ ਗਏ ਨੇ ਸਾਰੇ ਹੀ, ਉੱਥੇ ਮਿਲਣਗੇ ਤੈਨੂੰ, ਉੱਥੇ ਜਾ ਰਿਹਾ। ਬੇਬੇ ਕੌਣ ਹੈ ਭਾਈ? ਬੇਬੇ ਅਸੀਂ ਸੀਬੋ ਤੇ ਕਿਰਨਾ। ਸਤਿ ਸ੍ਰੀ ਅਕਾਲ ਭਾਈ। ਹਾਏ ਬੇਬੇ, ਆ ਕੀ ਹਾਲ ਬਣਾ ਲਿਆ, ਉੱਠੋ ਆਰਾਮ ਨਾਲ, ਆਰਾਮ ਨਾਲ। ਬੇਬੇ ਸਾਨੂੰ ਮਾਫ ਕਰ ਦੇ, ਅਸੀਂ ਨਾ ਆਉਣ ਚ ਲੇਟ ਜੀਆਂ ਹੋ ਗਈਆਂ ਥੋੜੀਆਂ। ਸਰਦਾਰ ਜੀ ਕਿੱਥੇ ਨੇ ਬੇਬੇ? ਕਿਹੜੇ ਸਰਦਾਰ ਜੀ ਪੁੱਤ? ਬੇਬੇ ਮੈਂਬਰ ਸਾਹਿਬ। ਮੈਂਬਰ? ਹੁਣੇ ਮੈਂਬਰ ਮੁੰਬਰ ਨਹੀਂ ਰਿਹਾ, ਉਹਨਾਂ ਨੇ ਮੈਂਬਰੀ ਚੋਂ ਕੱਢ ਤਾ। ਕਹਿੰਦੇ ਪਹਿਲਾਂ ਆਪਦੇ ਘਰ ਦੇ ਮਸਲੇ ਸੁਲਝਾ ਲਓ। ਲੈ ਤਾਂ ਵਧੀਆ ਹੋ ਗਿਆ ਬੇਬੇ, ਉੱਥੋਂ ਖਿੱਚ ਕੇ ਆਉਂਦੇ ਸੀ ਸਾਡੇ ਨਾਲ ਲੜਦੇ ਸੀ। ਮੈਂਬਰੀ ਮੁੰਬਰੀ 'ਚ ਕੀ ਰੱਖਿਆ, ਕਿੱਥੇ ਨੇ ਹੁਣ? ਉਹ ਤਾਂ ਤੁਹਾਨੂੰ ਲੈਣ ਗਿਆ ਸੀ ਪੁੱਤ ਉਹ। ਪਰ ਉਹਨਾਂ ਨੂੰ ਆਇਆਂ ਨੂੰ ਤਾਂ 3 ਦਿਨ ਹੋ ਗਏ, ਸਾਨੂੰ ਤਾਂ ਚੱਜ ਨਾਲ ਮਿਲ ਕੇ ਵੀ ਨਹੀਂ ਆਏ। 3 ਦਿਨ ਹੋ ਗਏ? ਹਾਂ। ਮੈਂ ਡੁਬੜੀ ਸੋਚੀ ਜਾਂਦੀ ਹਾਂ ਵੀ ਤੁਹਾਡੇ ਕੋਲੇ ਗਿਆ, ਆਪਦੀ ਮਾਂ ਨੂੰ ਭੁੱਲ ਗਿਆ। ਕਿਧਰੇ ਤੁਹਾਡੇ ਸਿਆਪੇ 'ਚ ਮੇਰਾ ਮੁੰਡਾ ਨਾ ਨਿਕਲ ਜੇ। ਹਾਏ ਬੇਬੇ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਬਾਬਾ ਜੀ, ਆਹ ਬੰਦਾ ਤਾਂ ਨੀ ਵੇਖਿਆ ਗੁਰਦੁਆਰੇ ਆਉਂਦਾ ਜਾਂਦਾ? ਨਾ ਜੀ। ਅੱਛਾ, ਉਹ ਤੁਹਾਡੀ ਉਹੀ ਕੁਛ ਹੋ ਗਿਆ ਜੀ ਦਾ ਡਰ ਸੀ, ਘਰ ਦਾ ਕਲੇਸ਼ ਲੈ ਗਿਆ। ਇਹਨੂੰ ਤੈਰਨਾ ਤਾਂ ਨਹੀਂ ਆਉਂਦਾ ਸੀ?
ਫਿਰ ਨਹਾਉਣ ਤਾਂ ਨਹੀਂ ਗਿਆ ਹੁਣ? ਰੱਬ ਦੇ ਰੰਗ ਨੇ ਜੀ, ਖਾਲੀ ਹੱਥ ਆਇਆ ਸੀ, ਨੰਗੇ ਪੈਰੀਂ ਤੁਰ ਗਿਆ। ਜੁੱਤੀ ਛੱਡ ਗਿਆ ਆਖਰੀ ਨਿਸ਼ਾਨੀ। ਉਹ ਸਰਪੰਚ ਮਿਲ ਗਿਆ। ਅੱਛਾ, ਕਿੱਥੇ ਹੈ? ਉਹ ਦੱਸਣ ਵਾਲੀ ਗੱਲ ਨਹੀਂ, ਪਿੰਡ ਪਹੁੰਚਾ। ਚਲੋ ਵੀ ਚਲੋ ਚਲੋ ਚਲੋ। ਤੇਰਾ ਜੁੱਤੀ ਕੀ ਨਹੀਂ ਹੋਈ? ਉਹ ਹੋਣਾ ਕੋਈ ਰੱਬ ਦਾ ਜੀ। ਚਲੋ ਆ ਜਾਓ, ਉਹ ਤੋਰ ਤੋਰ ਦਬਾ ਦਾ। ਆ ਦੇਖਣਾ ਰਹਿ ਗਿਆ ਸੀ ਇਸ ਉਮਰ ਵਿੱਚ। ਮੈਨੂੰ ਪਹਿਲਾਂ ਹੀ ਪਤਾ ਸੀ ਜਦੋਂ ਹੱਸ ਹੱਸ ਕੇ ਡੋਕਰ ਚਕਾਉਂਦਾ ਸੀ, ਇਹ ਕਹਾਣੀ ਕਿਸੇ ਕੰਮ ਦੀਆਂ। ਹੋਰ ਬੰਦਾ ਸਹੀ, ਸਾਰਾ ਕੁਝ ਮੈਨੂੰ ਹੀ ਕਰਨਾ ਪੈਂਦਾ। ਮੈਂ ਕਹਿ ਰਿਹਾ, ਸਿੱਧੀ ਤਰ੍ਹਾਂ ਦੱਸ ਦੇ ਮੈਂਬਰ ਕਿੱਥੇ ਆ। ਹਮ ਕਹਿ ਰਹੇ ਹਾਂ, ਮੈਂ ਕੁਛੋ ਨਹੀਂ ਮਾਲੂਮ। ਐ ਨਹੀਂ ਦੱਸਦੀ, ਮੈਂ ਪੁੱਛਦੀ ਆ ਕਿੱਥੇ ਨੇ ਤੇਰੇ ਖਸਮ? ਉਹ ਤਾਂ ਬਿਹਾਰ ਗਏ ਹੈ। ਤੇ ਇਹਨਾਂ ਦਾ ਖਸਮ ਕੋਈ ਨਹੀਂ ਕੋ ਪਤਾ ਹੋਗਾ? ਮੀਨਾ ਤੂੰ ਦੱਸ, ਨਹੀਂ ਤਾਂ ਮੈਂ ਤੇਰੀ ਗੁੱਤ ਪੜ ਦੇਣੀ ਹੈ। ਆਪ ਚਾਹੇ ਕੁਛ ਵੀ ਕਰ ਲੋ, ਹਮ ਨਹੀਂ ਬਤਾਏਂਗੇ। ਸਰਦਾਰ ਜੀ ਨੇ ਹਮੇ ਆਪਣੀ ਕਸਮ ਦੀ ਹੈ ਕਿ ਕਿਸੇ ਕੋ ਕੁਛ ਨਹੀਂ ਬਤਾਨਾ ਹੈ। ਤੁਸੀਂ ਚਾਕਦੇ ਕੀ ਹੋ? ਫੜ ਲੋ ਇਹਨੂੰ। ਅਰੇ ਰੁਕੋ, ਹਮ ਬਤਾਤੀ ਹੈ। ਹਾਏ ਮੈਂ ਬਾਜਾ, ਮੇਰਾ ਮੁੰਡਾ ਇੱਥੇ ਆ। ਅਰੇ ਨਹੀਂ, ਯਹਾਂ ਤੋ ਚਾਬੀ ਹੈ। ਹਮ ਗਲਤ ਨਹੀਂ ਹੈ, ਅਗਰ ਹਮ ਨਹੀਂ ਸੰਭਾਲਦੇ ਨਾ ਤੋ ਕੁਛ ਕਰ ਲਿਓ ਤੇ ਸਰਦਾਰ ਜੀ, ਹਮ ਤੋ ਬਹੁਤ ਇੱਜ਼ਤ ਕਰਦੇ ਹਾਂ ਸਰਦਾਰ ਜੀ ਕੀ। ਸੋਏ ਹੈ ਵਿਚਾਰੇ। ਦੇਖੀਏ, ਜ਼ਿਆਦਾ ਲੋਕ ਅੰਦਰ ਨਹੀਂ ਆਈਏਗਾ, ਨਹੀਂ ਤਾਂ ਪਰੇਸ਼ਾਨ ਹੋ ਜਾਤੇ ਹੈ। ਇੱਕ ਇੱਕ ਕਰਕੇ ਦੇਖ ਲੀਜੀਏ। ਦੇਖਣ ਨੂੰ ਅਸੀਂ ਤਮਾਸ਼ਾ ਨਹੀਂ ਦੇਖਣਾ ਹੈ, ਸਾਡਾ ਮੁੰਡਾ ਅਸੀਂ ਲੈਣ ਆਏ ਹਾਂ। ਜਾਏਂਗੇ ਵਿਚਾਰੇ। ਅਰੇ ਕਿੰਨਾ ਮਿਸ਼ਕ ਮਾਰਦਾ। ਨਿਮਿਆ, ਨਿਮਿਆ ਪੁੱਤ ਕੌਣ ਹੈ? ਮੀਨਾ ਕੀ ਹਾਲ ਬਣਾਤਾ ਸਰਦਾਰ ਜੀ ਦਾ? ਮੀਨਾ ਤੂੰ ਧਿਆਨ ਨਹੀਂ ਰੱਖਿਆ, ਬਾਹ ਵੀ ਟੁੱਟੀ ਹੋਈ ਆ। ਦੋਨੋਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਉਣ ਜੋਗੀ ਵੀ ਨਹੀਂ ਛੱਡਿਆ ਇਹਨਾਂ ਨੂੰ ਤਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਨਿਕਲੋ ਇੱਥੋਂ, ਚਲੋ ਨਿਕਲੋ ਇੱਥੋਂ, ਚਲੋ। ਅਰੇ ਚੁੱਪ ਕਹਿ ਰਹੇ ਹੈ, ਤੂੰ ਜਾਈਏ ਨਾ। ਚੁੱਪ ਕਰ ਨਹੀਂ, ਬੜ ਜਾ ਮੁੰਡੇ, ਆ ਜਾਓ ਤੁਸੀਂ, ਆ ਜਾਓ ਆ ਜਾਓ। ਇਹ ਕਿਵੇਂ ਗਰਮੀ ਚ ਜੁੱਲੜ ਲਈ ਪਿਆ? ਚੱਲ ਪੁੱਤ, ਤੈਨੂੰ ਰਹਿਣ ਆਏ ਆ। ਹਮ ਨਹੀਂ ਜਾਏਂਗੇ ਅੰਮਾ, ਹਮ ਨਹੀਂ ਜਾਏਂਗੇ। ਮੀਨਾ, ਮੀਨਾ ਨੀ ਪੁੱਤ, ਆ ਦੇਖ ਤੇਰੀ ਕਿਰਨਾ, ਆ ਦੇਖ ਤੇਰੀ ਸੀਬੋ। ਮਾਰਾ ਕੋਨ ਨੇਮ ਆ, ਹਮ ਨਹੀਂ ਜਾਏਂਗੇ। ਲਓ ਜੀ, ਮੀਨਾ ਤੇਰੀ ਪੰਜਾਬੀ ਵੀ ਲੈ ਗਈ। ਹਮ ਮੀਨਾ ਕੋ ਸਭ ਕੁਝ ਦੇਂਗੇ, ਉਸਨੇ ਮੇਰੀ ਦੇਖਭਾਲ ਕੀ, ਸਭ ਕੁਝ ਦੇਂਗੇ। ਹਾਈ ਸਰਦਾਰ ਜੀ, ਹਿੰਦੀ ਜਿੰਨੀ ਮਰਜ਼ੀ ਬੋਲੋ ਪਰ ਇਦਾਂ ਤਾਂ ਨਾ ਕਹੋ। ਕੌਣ ਸਰਦਾਰ ਜੀ? ਸਰਦਾਰ ਜੀ ਉਹਦੀ ਮਰ ਗਿਆ ਸੀ ਜਦੋਂ ਉੱਥੇ ਲੰਬੀ ਬਾਂਹ ਕੱਢ ਕੇ ਬੋਲੀ ਪਾਈ ਸੀ। ਓ ਮਰੇ ਤੁਹਾਡੇ ਦੁਸ਼ਮਣ, ਜਾਓ ਮਰ ਜਾਓ, ਜਾ ਕੇ ਤੁਸੀਂ ਮਰੋ ਦੋਨੇ, ਤੁਸੀਂ ਮਰ ਜਾਓ ਜਾ ਕੇ। ਓ ਚਲੋ ਯਾਰ ਮੁੰਡੇ, ਆਹ ਤੈਨੂੰ ਆਹੋ ਯਾਰ, ਚੱਕੋ ਯਾਰ, ਬਾਵਾ ਤੂੰ ਗੱਲ ਕਰ। ਕਿੰਨੇ ਵਾਰੀ ਸਮਝਾਇਆ ਨਾ ਪੀਆ ਕਰ। ਦੇਖ ਕੇ ਮੈਂ ਮੁਸ਼ਕ ਮਾਰਦਾ, ਸਾਰਾ ਕੁਝ ਵਿੱਚੇ ਕਰੀ ਫਿਰਦਾ। ਰੱਬ ਦਾ ਸ਼ੁਕਰ ਹੈ ਐਤਕੀ ਇਹ ਮਿਲ ਗਿਆ। ਮੇਰੀ ਮੰਨੋ ਤਾਂ ਦੋਨੇ ਪਿੰਡਾਂ ਦੀਆਂ ਪੰਚਾਇਤਾਂ ਬਿਠਾ ਕੇ ਇਹਨਾਂ ਦਾ ਨਿਬੇੜ ਦਿਓ, ਨਹੀਂ ਤਾਂ ਮੁੰਡਾ ਹੱਥੋਂ ਗਵਾ ਲੋਗੇ। ਕੋਈ ਨੀ, ਇਹੀ ਕਰਦੇ ਫਿਰ। ਅਰੇ ਮੀਨਾ, ਥੋੜੀ ਚੁੰਦਰੀਆ ਤਾਂ ਹਮਰੇ ਪਾਸ ਰਹਿ ਗਈ। ਬੇ ਚੁੰਦਰੀ ਦੇ ਲੱਗਦੇ, ਆਪਦੀ ਪੱਗ ਸੰਭਾਲ ਲੈ। ਦੇਖੋ ਅੱਜ ਤੱਕ ਪੰਚਾਇਤਾਂ ਘਰ ਜੋੜਦੀਆਂ ਆਈਆਂ, ਇਹ ਪਹਿਲੀ ਵਾਰੀ ਹੈ ਕਿ ਸਾਡੀਆਂ ਪੰਚਾਇਤਾਂ ਅੱਧਾ ਘਰ ਤੋੜਨ ਲੱਗੀਆਂ। ਇਤਿਹਾਸ 'ਚ ਇਹ ਨਵੀਂ ਗੱਲ ਹੈ, ਇਸ ਲਈ ਪੰਚਾਇਤਾਂ ਥੋੜੀਆਂ ਉਤਸੁਕ ਹੈ। ਜੇ ਅੱਜ ਦਾ ਫੈਸਲਾ ਠੀਕ ਬੈਠ ਗਿਆ, ਅੱਗੇ ਨੂੰ ਵੀ ਸਮਾਜ ਦੀ ਭਲਾਈ ਲਈ ਇਹੋ ਜਿਹੇ ਫੈਸਲੇ ਲਿਆ ਕਰਾਂਗੇ। ਉਮਰ ਦੇ ਤਕਾਜੇ ਨਾਲ ਮਾਤਾ ਜੀ ਦੱਸਣਗੇ ਹੋਇਆ ਕੀ ਹੈ। ਦੱਸ ਮਾਤਾ। ਮੈਂ ਚੰਦ ਕੌਰ ਜੀ, ਪਤਨੀ ਸੁਰਜਨ ਸਿੰਘ। ਪਤਾ ਹੈ, ਅੱਗੇ ਚੱਲ। ਮੇਰਾ ਕੀ ਪਤਾ, ਮੈਂ ਦੋ ਕੁ ਦਿਨ, ਚਾਰ ਦਿਨ, ਛੇ ਮਹੀਨੇ ਆ
10 साल ਇਹ ਨਹੀਂ ਪਤਾ ਅੱਗੇ ਬੋਲ ਮੇਰੀਆਂ ਨਾ ਦੋਨੇ ਨੂੰਹਾਂ ਇੱਕੋ ਜਿੱਕੀਆਂ ਜੀ ਮੇਰੇ ਲਈ ਪਰ ਸੁੱਖ ਕਿਸੇ ਦਾ ਨਹੀਂ ਇਹ 4 ਦਿਨ ਆਪਦੇ ਪੇਕੇ ਗਈਆਂ ਸੀ ਉਹ ਸਾਡੀ ਜ਼ਿੰਦਗੀ ਦੇ ਸਭ ਤੋਂ ਸੋਹਣੇ ਦਿਨ ਸੀ ਚਾਹੇ ਭੂਕਾ ਮਾਰ ਮਾਰ ਕੇ ਮੇਰੇ ਦੰਦ ਕਾਲੇ ਹੋ ਗਏ ਅੱਖਾਂ ਚਿੱਟੀਆਂ ਹੋ ਗਈਆਂ ਪਰ ਮੈਂ ਤੇ ਮੇਰਾ ਪੁੱਤ ਚੈਨ ਦੀ ਨੀਂਦ ਸੌਂਦੇ ਸੀ ਅੱਛਾ ਬੇਬੇ ਐਂ ਦੱਸ ਫਿਰ ਤੂੰ ਕੀ ਚਾਹੁੰਦੀ ਹੈ ਕਿਹੜੀ ਕੁੜੀ ਰੱਖਣੀ ਹੈ ਦੋਨਾਂ ਚੋਂ ਤਾਂ ਜੇ ਪੰਚਾਇਤ ਦੀ ਇਜਾਜ਼ਤ ਹੋਵੇ ਤਾਂ ਮੈਂ ਇਹ ਫੈਸਲਾ ਅੱਧੇ ਘੰਟੇ ਲਈ ਮਹਿਫੂਜ਼ ਰੱਖ ਸਕਦੀ ਹਾਂ ਜੀ ਰੱਖ ਸਕਦੀ ਹਾਂ ਹਾਂ ਕਾਕਾ ਤੂੰ ਦੱਸ ਮੇਰੇ ਵਾਸਤੇ ਤਾਂ ਦੇਖੋ ਜੀ ਤਿੰਨੇ ਇੱਕੋ ਜਿਹੇ ਜੀ ਤਿੰਨੇ ਇੱਕ ਮੇਰੀ ਬੀਬੀ ਓ ਵੇਖੋ ਜੀ ਜੇ ਮੈਂ ਅੱਜ ਤੁਹਾਡੇ ਸਾਰਿਆਂ ਸਾਹਮਣੇ ਸਹੀ ਸਲਾਮਤ ਖਲੋਤਾ ਨਾ ਜੀ ਤੇ ਆ ਮੀਨਾ ਸ਼੍ਰੀ ਜੀ ਦੀ ਬਦੌਲਤ ਉਹਨੇ ਧਰਮ ਨਾਲ ਬੜਾ ਬੜਾ ਧਿਆਨ ਰੱਖਿਆ ਜੀ ਉਹ ਤਾਂ ਠੀਕ ਹੈ ਕਾਕਾ ਤੂੰ ਇਹ ਦੱਸ ਵੀ ਇਹ ਸ਼ੁਰੂਆਤ ਕਿਵੇਂ ਹੋਈ ਮੈਂ ਤੁਹਾਨੂੰ ਸਾਰੀ ਗੱਲ ਮੁੜ ਤੋਂ ਦੱਸਦਾ ਜੀ ਮੈਂ ਜੀ ਆਪਣੀ ਧਰਮ ਪਤਨੀ ਨਸੀਬ ਕੌਰ ਦੇ ਕਹਿਣ ਤੇ ਜੀ ਨਿਆਣੇ ਵਾਸਤੇ ਕਿਰਨਾਂ ਨਾਲ ਦੂਜਾ ਵਿਆਹ ਕੀਤਾ ਜੀ ਸੁੱਖ ਨਾਲ ਸਗਨਾਂ ਦਾ ਦਿਨ ਚੜਿਆ ਜੀ ਅਸੀਂ ਸਾਰਾ ਟੱਬਰ ਲੈ ਕੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਬਰਾਤ ਗਏ ਲਾਵਾਂ ਹੋਈਆਂ ਜੀ ਸਾਰਿਆਂ ਨੇ ਪ੍ਰਸ਼ਾਦਾ ਪਾਣੀ ਛਕਿਆ ਚਾਹ ਪੀਤੀ ਤੇ ਸ਼ਾਮ ਨੂੰ ਘਰ ਆਏ ਹਾਂ ਜੀ ਤੇ ਫਿਰ ਮੁੜ ਕੇ ਜੀ ਉਹ ਘੜੀ ਆ ਗਈ ਜਿਹਦਾ ਸਾਰਿਆਂ ਨੂੰ ਇੰਤਜ਼ਾਰ ਸੀ ਸੁਹਾਗ ਰਾਤ ਤੇ ਸੁਹਾਗ ਰਾਤ ਦਾ ਟਾਈਮ ਆਇਆ ਜੀ ਮੈਂ ਪੌੜੀਆਂ ਚੜਿਆ ਬੂਹਾ ਖੁੱਲ੍ਹਾ ਸੀ ਮੈਂ ਅੰਦਰ ਵੜਿਆ ਜੀ ਤੇ ਮੈਂ ਕੁੰਡੀ ਲਾਈ ਏ ਫਿਰ ਤੇ ਮੈਂ ਬੈੱਡ 'ਤੇ ਬੈਠਾ ਜਾ ਕੇ ਅਤੇ ਫਿਰ ਘੁੰਡ ਚੁੱਕਿਆ ਮੈਂ ਆਖਿਆ ਸਤਿ ਸ਼੍ਰੀ ਅਕਾਲ ਉਹ ਵੀ ਅੱਗੋਂ ਆਉਂਦੀ ਸਤਿ ਸ਼੍ਰੀ ਅਕਾਲ ਜੀ ਸੰਸਕਾਰੀ ਹੈ ਹਾਂਜੀ ਅਤੇ ਮੈਂ ਆਖਿਆ ਦੁੱਧ ਪੀਤਾ ਆਉਂਦੀ ਵੀ ਨਹੀਂ ਮੈਂ ਦੁੱਧ ਦੇਖਿਆ ਅਤੇ ਦੁੱਧ ਨਹੀਂ ਅਤੇ ਇੰਨੇ ਨੇ ਬੰਦ ਕਰ ਲਾ ਯਾਰ ਕੀ ਟਕ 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 ਲਾਈ ਆ ਜਦੋਂ ਪੰਚਾਇਤ ਕੋਈ ਕੰਮ ਦੀ ਗੱਲ ਹੁੰਦੀ ਆ ਉਦੋਂ ਥੋੜੀ ਟਕ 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 ਨਹੀਂ ਮੁਕਦੀ ਉਹ ਮੈਂਬਰ ਸਾਹਿਬ ਸਾਨੂੰ ਸਾਰਾ ਕੁਝ ਸਮਝ ਆ ਰਿਹਾ ਉਹ ਕਾਕਾ ਤੂੰ ਚਾਲੂ ਰੱਖ ਆਪਣੀ ਠਕ ਠਕ ਬੰਦ ਕਰ ਬੰਦ ਕਰ ਨੂੰ ਰੱਖ ਯਾਰ ਉਹ ਮੈਂ ਤੇਰਾ ਮੋਰ ਬੰਦ ਕਰ ਹੋ ਗਿਆ ਤੈਨੂੰ ਬੰਦ ਕਰ ਭਾਈ ਤੂੰ ਕਮਾਲ ਕਰ ਭਾਈ ਯਾਰ ਚੱਲ ਯਾਰ ਚੱਲੂ ਹੋ ਜਾ ਬੰਦ ਕਰ ਯਾਰ ਨੂੰ ਕਿ ਤੁਰ ਜਾ ਕਾਕਾ ਹਾਂ ਹੋਰ ਦੱਸ ਯਾਰ ਕਾਕਾ ਐ ਨਹੀਂ ਪੂਰੀ ਤਫਸੀਲ ਨਾਲ ਦੱਸ ਜੇ ਕੋਈ ਗੱਲ ਰਹਿ ਗਈ ਫੇਰ ਫੈਸਲਾ ਸਹੀ ਨਹੀਂ ਹੋਣਾ ਹਾਂਜੀ ਤੇ ਪੰਚਾਇਤ ਜਦੋਂ ਤੁਹਾਡੀਆਂ ਆਹ ਗੱਲਾਂ ਮੁਕੰਮਲ ਹੋ ਗਈਆਂ ਨਾ ਸਾਨੂੰ ਉਦੋਂ ਸੱਦ ਲਿਓ ਖੜਾ ਹੋ ਬਾਪੂ ਆਹੋ ਭਾਈ ਸਾਹਿਬ ਇੱਕ ਮਿੰਟ ਕਾਕਾ ਸਾਨੂੰ ਸਾਰਾ ਕੁਝ ਪਤਾ ਲੱਗ ਗਿਆ ਪਰ ਤੂੰ ਦੱਸ ਤੂੰ ਕੀ ਚਾਹੁੰਦਾ ਇਹਨਾਂ ਦੋਹਾਂ ਵਿੱਚੋਂ ਤੂੰ ਕਿਹਦੇ ਨਾਲ ਰਹਿਣਾ ਚਾਹੁੰਦਾ ਮੇਰਾ ਤਾਂ ਫੈਸਲਾ ਉਦੋਂ ਹੀ ਹੋ ਗਿਆ ਸੀ ਜਦੋਂ ਇਹ ਵਿੱਚ ਆ ਕੇ ਪੈ ਗਈ ਸੀ ਵੀ ਜਦੋਂ ਤੇਰੀ ਸਹਿਮਤੀ ਨਾਲ ਵਿਆਹ ਹੋਇਆ ਸਾਰਾ ਕੁਝ ਤੇਰੇ ਕਹਿਣ ਮੁਤਾਬਕ ਹੋਇਆ ਨਿਆਣੇ ਵਾਸਤੇ ਵਿਆਹ ਹੋਇਆ ਵੀ ਤੂੰ ਥੱਲੇ ਪੈ ਜਾ ਐਡਾ ਕਦਾ ਦਰੇਵਾ ਹੋਇਆ ਵੀ ਤੂੰ ਸਵੇਰੇ ਮਿਲ ਲਈ ਵੇਖੋ ਮੇਰੇ ਵੱਲੋਂ ਕਸੂਰ ਵੱਡੀ ਦਾ ਹੀ ਠੀਕ ਹੈ ਫਿਰ ਇਸ ਹਿਸਾਬ ਨਾਲ ਕਸੂਰ ਸਾਰਾ ਆ ਵੱਡੀ ਕੁੜੀ ਦਾ ਕੁੜੀਏ ਸੁਣ ਲੈ ਸਾਰਾ ਕਸੂਰ ਤੇਰਾ ਹੈ ਮੇਰਾ ਕਿਵੇਂ ਕਸੂਰ ਹੈ ਮੈਂ ਤਾਂ ਖਾਨਦਾਨ ਦੇ ਵਾਅਦੇ ਲਈ ਕੀਤਾ ਸੀ ਨਾ ਬੀਬਾ ਤੂੰ ਕੋਈ ਬੱਚਾ ਗੋਦ ਲੈ ਲੈਂਦੀ ਗੱਲ ਤਾਂ ਖੂਨ ਦੀ ਹੁੰਦੀ ਹੈ ਨਾ ਆਪਣਾ ਖੂਨ ਤਾਂ ਆਪਣਾ ਹੀ ਹੁੰਦਾ ਓਏ ਖੂਨ ਨੂੰ ਇਹ ਪ੍ਰਿਥਵੀ ਰਾਜ ਚੌਹਾਨ ਦੇ ਖਾਨਦਾਨ ਚੋਂ ਨੇ ਬੁੜਾ ਇਹਦਾ ਤੂੜੀ ਦੇ ਕੁੱਪ ਥੱਲੇ ਆ ਕੇ ਮਰ ਗਿਆ ਇਹ ਮੋਟਰਸਾਈਕਲ ਤੋਂ ਬਾਂਹ ਤੁੜਾਈ ਫਿਰਦਾ ਜੇ ਕੋਈ ਸੋਹਣਾ ਜਿਹਾ ਜਵਾਕ ਗੋਦ ਲੈ ਲੈਂਦੇ ਤਾਂ ਆਹ ਸਮਾਜ ਨੂੰ ਵੀ ਕੋਈ ਸੇਧ ਮਿਲਦੀ ਕੁੱਲ ਮਿਲਾ ਕੇ ਸਾਰਾ ਕਸੂਰ ਤੇਰਾ ਹੀ ਆ ਕੁੜੀਏ ਠੀਕ ਆ ਫਿਰ ਜੇ ਕਸੂਰ ਮੇਰਾ ਨਾ ਸਭ ਕੁਝ ਮੈਂ ਹੀ ਕੀਤਾ ਸਾਰੇ ਫੈਸਲੇ ਮੈਂ ਹੀ ਲੈਤੇ ਤਾਂ ਫੈਸਲਾ ਵੀ ਫਿਰ ਮੈਂ ਹੀ ਲਾਉ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਅਸਲੀ ਕਸੂਰਵਾਰ ਕੌਣ ਹਾਂ ਹਾਂ ਮਿੱਠੂ ਹੈ ਅਸਲੀ ਕਸੂਰਵਾਰ
ਜਿਹਾ ਮੇਰੇ ਕੋਲ ਵੱਡੀ ਮੰਮੀ ਕਹਿ ਕਹਿ ਕੇ ਗੱਲ ਨਾ ਲੱਗਦਾ, ਨਾ ਮੇਰੇ ਅੰਦਰ ਮਮਤਾ ਦੀ ਭਾਵਨਾ ਜਗਾਉਂਦਾ, ਨਾ ਮੇਰੇ ਅੰਦਰ ਡਰ ਪੈਦਾ ਹੁੰਦਾ ਕਿ ਕੋਈ ਮੇਰੀ ਜ਼ਮੀਨ ਤੇ ਕਬਜ਼ਾ ਕਰ ਲੂਗਾ, ਨਾ ਮੈਂ ਫਿਕਰਾਂ ਲੈ ਲੈ ਮਰਦੀ। ਜਿਹਾ ਮਾਂ ਪੁੱਤ ਚੰਗੇ ਹੁੰਦੇ, ਇਹਨੂੰ ਮੈਂ ਗੋਦ ਲੈ ਹੀ ਲੈਣਾ ਸੀ। ਬਾਪੂ, ਇਹਦਾ ਮਤਲਬ ਸਾਰੀ ਪੰਜਾਬ ਮੇਰੇ ਤੇ ਪੈ ਗਈ? ਇਹਨਾਂ ਦੋਨਾਂ ਚੋਂ ਕੋਈ ਮੇਰੇ ਲੜ ਲਾ ਦੇਣ, ਆਪਾਂ ਭੱਜ ਚੱਲਦੇ ਹਾਂ। ਖੁਸ਼ ਹੋ ਸਾਰੇ, ਸੁਣ ਲਿਆ ਮੈਂ ਜੋ ਸੁਣਨਾ ਸੀ। ਓਹ ਫੈਸਲਾ ਤਾਂ ਲੈ ਜਾ ਕੁੜੀਏ, ਇਹਨਾਂ ਨੂੰ ਸੁਣਾਓ ਫੈਸਲਾ, ਮੈਂ ਤੁਹਾਡੇ ਫੈਸਲਿਆਂ ਤੇ ਨਹੀਂ ਟਿੱਕੀ। ਓਹ ਕੁੜੀਏ ਗੱਲ ਤਾਂ ਸੁਣ ਲੈ। ਉਹ ਬਈ, ਜਿਸ ਹਿਸਾਬ ਨਾਲ ਇਹ ਕੁੜੀ ਰੋ ਕੇ ਗਈ ਆ ਨਾ, ਮੈਨੂੰ ਤਾਂ ਲੱਗਦਾ ਪੰਚਾਇਤ ਤੋਂ ਗਲਤੀ ਹੋ ਚੱਲੀ ਸੀ। ਕਸੂਰ ਇਹਦਾ ਤਾਂ ਨਹੀਂ ਲੱਗਦਾ, ਮੇਰੇ ਹਿਸਾਬ ਨਾਲ ਤਾਂ ਕਸੂਰ ਆ ਨਿੱਕੀ ਦਾ। ਉਹ ਵੱਡੀ ਭੈਣ ਸੀ, ਜੇ ਉਹ ਤੈਨੂੰ ਸਹੇੜ ਕੇ ਲਿਆਈ ਸੀ ਤਾਂ ਸਮਾਈ ਨਾਲ ਰਹਿ ਲੈਂਦੀ ਆ, ਐਡੀ ਕਿਹੜੀ ਗੱਲ ਸੀ, ਕਸੂਰ ਤੇਰਾ ਹੀ ਹੈ। ਵੀਰੇ ਆ ਵੇਖ ਲਓ, ਤੁਹਾਡੇ ਸਾਹਮਣੇ ਪਹਿਲਾਂ ਵੱਡੀ ਭੈਣ ਜੀ ਦਾ ਕਸੂਰ ਕੱਢਦਾ, ਫਿਰ ਮੇਰਾ, ਆ ਦੋਵੇਂ ਨਹੀਂ ਦੇਖਦੇ ਅਸੀਂ ਦੋਨੋਂ ਭੈਣੇ ਮਾੜੀਆਂ ਹੋ ਗਈਆਂ। ਫੈਸਲਾ ਲੈ ਜਾ। ਓ ਕੁੜੀਏ, ਓ ਬਈ, ਇਹ ਕੁੜੀ ਵੀ ਮੈਨੂੰ ਦੁਖੀ ਲੱਗਦੀ ਹੈ, ਜਿਵੇਂ ਇਹ ਵੀ ਰੋ ਕੇ ਗਈ ਆ ਨਾ, ਮੈਨੂੰ ਲੱਗਦਾ ਕਸੂਰ ਇਹਦਾ ਵੀ ਨਹੀਂ ਹੋਣਾ। ਮੇਰੇ ਤਜਰਬੇ ਮੁਤਾਬਕ ਤਾਂ ਕਸੂਰ ਜਿਹੜਾ ਬਣਦਾ ਨਾ, ਉਹ ਤੇਰਾ ਬਣਦਾ। ਉਹ ਤੂੰ ਤਾਂ ਸਿਆਣੀ ਸੀ, ਜੇ ਸਹੇੜ ਕੇ ਲਿਆਈ ਸੀ ਦੋ ਦੋ ਨੂੰ ਤਾਂ ਰੱਖ ਲੈਂਦੀ ਸਮਾਈ ਨਾਲ। ਜੇ ਮੇਰੇ ਘਰ ਵਾਲਾ ਜਿਉਂਦਾ ਹੁੰਦਾ ਤਾਂ ਮੈਨੂੰ ਆਹ ਦਿਨ ਨਹੀਂ ਦੇਖਣਾ ਪੈਣਾ ਸੀ। ਮੈਂ ਤਾਂ ਫੈਸਲਾ ਮਹਿਫੂਜ਼ ਕਰਕੇ ਰੱਖਿਆ ਸੀ, ਪੰਚਾਇਤ ਮੇਰੇ ਪਿੱਛੇ ਪੈ ਗਈ ਆ, ਪਤਾ ਨਹੀਂ ਕੀ ਕਰਦੀ ਆ ਪੰਚਾਇਤ। ਉਹ ਫੈਸਲਾ ਤਾਂ ਲੈ ਜਾ ਮਾਤਾ। ਦੇਖੋ ਬਈ, ਮੈਨੂੰ ਲੱਗਦਾ ਕਸੂਰ ਸਾਰੇ ਟੱਬਰ ਦਾ ਨਹੀਂ ਹੈ। ਜਿਵੇਂ ਟੱਬਰ ਰੋਈ ਜਾਂਦਾ ਨਾ, ਕਸੂਰ ਤਾਂ ਫਿਰ ਬਈ ਮੈਂਬਰ ਆ ਤੇਰਾ ਹੀ ਆ। ਹਾਂ ਹਾਂ, ਕਸੂਰ ਤਾਂ ਮੇਰਾ ਹੀ ਆ, ਜਿਹੜਾ ਮੈਂ ਤੁਹਾਡੀਆਂ ਗੱਲਾਂ 'ਚ ਆ ਗਿਆ। ਅਖੇ ਮੇਲਾ ਚਾਰ ਦਿਨਾਂ ਦਾ, ਦੁਕਾਨਾਂ ਤੋਂ ਕਦੇ ਉਧਰੋਂ ਸੌਦਾ ਤੇ ਕਦੇ ਉਧਰੋਂ ਸੌਦਾ, ਜਲੂਸ ਕਢਾ ਕੇ ਰੱਖਤਾ ਮੇਰਾ ਤੁਸੀਂ, ਤੇ ਉੱਤੋਂ ਮੇਰੀ ਬੇਬੇ ਦੀ ਬੇਇੱਜ਼ਤੀ ਕੀਤੀ ਆ ਤੁਸੀਂ। ਖੜ ਜਾਓ ਲੱਤਾਂ ਮੇਰੇ ਸਾਲੇ ਦੇ ਪੁੱਤੇ। ਉਹ ਫੈਸਲਾ ਤਾਂ ਲੈ ਜਾ। ਫੈਸਲਾ ਹੀ ਨਹੀਂ ਲੈ ਕੇ ਗਏ ਸਰਪੰਚ ਸਾਹਿਬ, ਆਪਾਂ ਸਰਬਸੰਮਤੀ ਨਾਲ ਫੈਸਲਾ ਲੈ ਲੈਨੇ ਆ ਤੇ ਘਰੇ ਜਾ ਕੇ ਇਹਨਾਂ ਨੂੰ ਸੁਣਾ ਦਿੰਨੇ ਆ। ਬਿਲਕੁਲ ਹਾਂ, ਠੀਕ ਹੈ ਨਾ ਫਿਰ। ਚੋਲਾ ਚੱਕ ਕੇ ਮੈਂ ਵੱਡੀ ਹਾਂ ਮੈਂ ਜਾਊਂਗੀ ਬਸ ਘਰ ਚੋਂ ਨਿਕਲਣ ਲੱਗਿਆ ਨਾ ਕੋਈ ਵੱਡਾ ਛੋਟਾ ਨਹੀਂ ਹੁੰਦਾ ਨਾਲੇ ਅੱਜ ਇੰਨੀ ਮੇਰੀ ਬੇਇੱਜ਼ਤੀ ਹੋਈ ਨਾ ਪੰਚਾਇਤ ਮੇਰਾ ਤਾਂ ਇਸ ਪਿੰਡ ਚ ਰਹਿਣਾ ਵੀ ਨਹੀਂ ਬਣਦਾ ਹਾਂ ਤਾਂ ਮੇਰੀ ਨਹੀਂ ਹੋਈ
ਕਰਦੀਆਂ ਨੂੰ ਰੋਕਿਆ ਇਹਨਾਂ ਨੇ, ਆਇਆ ਇਹਨਾਂ ਦੇ ਦਿਲ ਚ ਰਹਿਮ, ਉੱਤੋਂ ਸਾਰੀ ਪੰਚਾਇਤ ਚ ਸਾਡੀ ਇੰਨੀ ਬੇਇੱਜ਼ਤੀ ਕੀਤੀ ਅੱਜ। ਹਾਂ ਫਿਰ ਇਹ ਤਾਂ ਜਿਹੋ ਜਿਹੇ ਹੈਗੇ ਨਾ, ਪਰ ਆਪਾਂ ਤਾਂ ਚੰਗੇ ਆ। ਉਹ ਤਾਂ ਚੱਲ ਸਾਡੀ ਪਰਵਰਿਸ਼ ਇੰਨੀ ਵਧੀਆ ਆ। ਵਧੀਆ ਨਾ, ਫਿਰ ਵੱਡੀ ਭੈਣ ਦੀ ਸੁਣ, ਮੈਂ ਜਾਊਂਗੀ ਤੂੰ ਨਹੀਂ। ਜਾਊਂਗੀ ਤਾਂ ਮੈਂ ਹੀ। ਤੈਨੂੰ ਸੁਣਦਾ ਨਹੀਂ,
ਮੈਂ ਜਾਊਂਗੀ ਮੈਂ ਜਾਊਂਗੀ ਮੈਂ ਜਾਊਂਗੀ ਮਤਲਬ ਮੈਂ ਹੀ ਜਾਊਂਗੀ ਮੈਂ ਜਾਊਂਗੀ ਮੈਂ ਜਾਊਂਗੀ ਮੈਂ ਕਿਹੜੀ ਇੱਕ ਮਿੰਟ ਜਾਂਦੀਆਂ ਜਾਂਦੀਆਂ ਉਹ ਬੋਲੀ ਪਾ ਕੇ ਵਿਖਾਓ ਉਹ ਜਿਹੜੀ ਆਪਦੇ ਘਰੇ ਪਾਉਂਦੀਆਂ ਸੀ ਤੁਸੀਂ ਪੇਕੇ ਦੋਵੇਂ ਭੈਣਾਂ ਨੱਚੀਆਂ ਸਹੁਰੇ ਸਹੁਰੇ ਕੌਣ ਨੱਚਿਆ ਸੀ ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ ਆ ਕਿਹੜਾ ਵੇਲਾ ਸਰਦਾਰ ਜੀ ਉਹ ਮੈਨੂੰ ਐ ਲੱਗਦਾ ਵੀ ਆਪਾਂ ਗਲਤ ਮੌਕੇ ਤੇ ਆ ਗਏ ਰੰਗ ਚ ਭੰਗ ਪਾਤਾ ਨਹੀਂ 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 ਕੋਈ ਰੰਗ ਚ ਭੰਗ ਨਹੀਂ ਆਪਣੀ ਪੰਚਾਇਤ ਦਾ ਫੈਸਲਾ ਸੁਣਾਓ ਲਓ ਭਾਈ ਸੁਣੋ ਦੋਵਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਸਰਬਸੰਮਤੀ ਨਾਲ ਨਸੀਬ ਕੌਰ ਨੂੰ ਘਰੋਗੀ ਮਸਲੇ ਦਾ ਦੋਸ਼ੀ ਮੰਨਦੇ ਹੋਏ ਇਹ ਫੈਸਲਾ ਕੀਤਾ ਕਿ ਕਿਰਨ ਕੌਰ ਨਿਰਮਲ ਸਿੰਘ ਨਾਲ ਆਪਣਾ ਘਰ ਵਸਾਏਗੀ ਤੇ ਨਸੀਬ ਕੌਰ ਵਾਪਸ ਆਪਣੇ ਪੇਕੇ ਪਰਤੇ ਪੰਚਾਇਤਾਂ ਦੀ ਇਹ ਜ਼ਿੰਮੇਦਾਰੀ ਹੋਏਗੀ ਕਿ ਨਸੀਬ ਕੌਰ ਦਾ ਸਾਰਾ ਸਮਾਨ ਤੇ ਜ਼ਮੀਨ ਦਾ ਤੀਜਾ ਹਿੱਸਾ ਨਸੀਬ ਕੌਰ ਨੂੰ ਦਵਾਉਣਗੀਆਂ ਦਸ ਮੈਂਬਰਾਂ ਫੈਸਲਾ ਮਨਜ਼ੂਰ ਹੈ ਸੱਚੀ ਸਿੱਬੋ ਦਾ ਕੀ ਹਾਲ ਹੈ ਤੇਰੇ ਵਿਆਹ ਤੋਂ ਅਗਲੇ ਦਿਨ ਆਈ ਸੀ ਦਿਖਾਉਣ ਸਿੱਬੋ ਰੱਜੇ ਦੀ ਕੁੜੀ ਨਾਲ ਆਈ ਸੀ ਸਿੱਬੋ ਵਿਚਾਰੀ ਨੂੰ ਤੇ ਬਸ ਇੰਨੇ ਪੂਰਾ ਪ੍ਰਣਾ ਚਲਾ ਬਹਿ ਜਾ ਮਨੇ ਪੁੱਤ ਮਜਾ ਡਾ ਬਹਿ ਜਾ ਪ੍ਰਣਾ ਪੁੱਤ ਪਹਿਲਾਂ ਚਾਹ ਬਣਾਵਾਂ ਕਿ ਰੋਟੀ ਖਾਏਗਾ ਨਹੀਂ ਜੀ ਮੈਨੂੰ ਕਾਲੀ ਆ ਮੈਂ ਨਿਕਲਣਾ ਨਾ ਨਾ ਚੰਦਰਿਆ ਇੰਨੀ ਛੇਤੀ ਵਿਗੜਨਾ ਨਾ ਹੋ ਹੈ ਤਾਂ ਤੂੰ ਸਾਡਾ ਹੀ ਚਾਹ ਬਣਾ ਕੁੜੇ ਰੋਟੀ ਬਾਅਦ ਚੋਂ ਪਕਾਉਂਦੇ ਆ ਮੇਰੀ ਪੇਟੀ ਨਹੀਂ ਲੈ ਕੇ ਆਏ ਪੇਟੀ ਬੇਬੇ ਦਾ ਸਮਾਨ ਪਿਆ ਸੀ ਉਹਦੇ 'ਚ ਮੈਂ ਘੱਲ ਦੂੰਗਾ ਹਫ਼ਤੇ ਤੱਕ ਹਾਂ ਮੋੜ ਦਿਓ ਮੇਰਾ ਵੀ ਨਹੀਂ ਸਰਨਾ ਪੱਖੀਆਂ ਵੀ ਨਹੀਂ ਦੇਖ ਰਹੀਆਂ ਪੱਖੀਆਂ ਪੱਖੀਆਂ ਚੱਲ ਮਾਰੀ ਚ ਜੇ ਨਾ ਹੋਈਆਂ ਚੱਲ ਜੇ ਨਹੀਂ ਲੱਭੀਆਂ ਫਿਰ ਮੈਂ ਨਵੀਆਂ ਲਿਆ ਦੂੰਗਾ ਲਿਆ ਦਿਓ ਮੈਂ ਆਪਣੇ ਹੱਥੀ ਕੱਢੀਆਂ ਸੀ ਕੁਆਰੀ ਹੁੰਦੀ ਨੇ ਤੋਤੇ ਮੈਣੇ ਚ ਬਣੇ ਹੋਏ ਸੀ ਜੇ ਨਾ ਲੱਭੀਆਂ ਫਿਰ ਮੈਂ ਕਿਰਨਾਂ ਨੂੰ ਕਹਿ ਦੂੰਗਾ ਕੱਢ ਦੂਗੀ ਨਹੀਂ ਰਹਿਣ ਦੋ ਹਾਰ ਤੇ ਕਾਂਟੇ ਹੈ ਨਹੀਂ ਉਹ ਤਾਂ ਪੁੱਤ ਮੁੰਡੇ ਵਾਲਿਆਂ ਨੇ ਪਾਏ ਸੀ ਤਾਂ ਹੀ ਰੱਖ ਲੈਣ ਬੇਬੇ ਨੇ ਹਾਂ ਠੀਕ ਆ ਫਿਰ ਤਾਂ ਫਿਰ ਸਮਾਨ ਪੂਰਾ ਭੈੜੇ ਤੇਰਾ ਸਾਰਾ ਸਮਾਨ ਨਹੀਂ ਆਇਆ ਮੈਂ ਦੇਖ ਲਿਆ ਕੁਛ ਨਹੀਂ ਰਹਿੰਦਾ ਦਹੀ ਹੈ ਸਮਾਨ ਮੇਰਾ ਨਾ ਮੈਨੂੰ ਪਤਾ ਪਰ ਤੇਰੀ ਸਭ ਤੋਂ ਕੀਮਤੀ ਚੀਜ਼ ਤਾਂ ਮੇਰੇ ਕੋਲ ਵਧਾਈਆਂ ਪੁੱਤ ਸਿੱਬੂ ਇੱਕ ਵਾਰੀ ਤੂੰ ਮੈਨੂੰ ਬੱਚੇ ਲਈ ਲੈਣ ਆਈ ਸੀ ਨਾ ਅੱਜ ਮੈਂ ਤੈਨੂੰ ਬੱਚੇ ਲਈ ਲੈਣ ਆਈ
ਬਾਲੂ ਬਾਹਰ ਨਹੀਂ ਭੇਜਣਾ, ਇੱਥੇ ਹੀ ਖੇਤੀ ਕਰੂਗਾ। ਤੂੰ ਹੀ ਸਭ ਹੀ ਲਿਆੜਿਆ ਨੂੰ ਫਿਰ ਤੋਂ ਨਹੀਂ ਪਾਲੇ ਜਾਂਦੇ। ਲੈ ਬੇਬੇ, ਆਪਾਂ ਤਾਂ ਪਹਿਲਾਂ ਨਹੀਂ ਸਾਨੂੰ ਪੁੱਛਦੇ ਹਾਂ, ਹੁਣ ਤਾਂ ਸਮੱਸਿਆ ਦੀ ਜੜ ਆ ਗਈ, ਹੁਣ ਕਿਹਨੇ ਪੁੱਛਣਾ ਆਪਾਂ ਨੂੰ। ਲੈ, ਤੁਸੀਂ ਤਾਂ ਸਾਡੇ ਸਿਰ 'ਤੇ ਸਾਈ ਹੋ। ਮੇਰੀ ਸਾਲੀ ਪਹਿਲਾਂ ਸੀ, ਹੁਣ ਪੱਕੀ ਘਰ ਵਾਲੀ। ਉੱਤੇ 7 ਸਾਲ ਹੋ ਗਏ ਤੇਰੇ ਵਿਆਹ ਹੋਏ ਨੂੰ, ਤੇਰੇ 4 ਜਵਾਕ ਹੈ। ਵਿਚਾਰ ਓ ਜਗਜੀਤ, ਓ ਕਮਲ, ਆ ਜੋਤੀ, ਓ ਮਲ। ਓ ਕੌਣ ਬੇਬੇ? ਓ ਦੇਖ ਮਲ ਖੜਾ। ਨਾ ਲੈ ਬਾਬਾ ਨਾ ਲੈ। ਖੜ ਜਾ, ਸਾਰਾ ਕੁਝ ਤੇਰੇ ਕਰਕੇ ਹੋਇਆ। ਓ ਸਰਪੰਚ, ਸਾਈ ਆ ਗਿਆ। ਓਏ ਸਾਈ, ਓ ਚੱਕਦੇ ਚੱਕਦੇ ਚੱਕਦੇ, ਇਹਦਾ ਕੀ ਪਤਾ ਸਰਚ ਮਾਰੀ ਆ ਕੇ। ਓ ਸਾਈ, ਕਿੱਧਰ ਚੱਲੇ ਆ? ਇੱਧਰ ਇੱਧਰ ਨਾ ਜਾਈ, ਇੱਧਰ ਠੱਠਾ ਪੁੱਛ ਰਿਹਾ ਫਿਰਦਾ। ਠੱਠਾ? ਹਾਂ, ਮੈਂ ਇੱਧਰ ਹੀ ਆਉਂਗਾ। ਫਿਰ ਉੱਧਰ ਚਲਾ ਗਿਆ ਤੂੰ। ਓਏ ਤਾਂ ਦੋ ਦੋ ਤੀਵੀਆਂ ਸਾਂਭੀ ਫਿਰਦਾ, ਇਹਨੂੰ ਠੱਠਾ ਕੀ ਕਹੂ? ਮੌਲੀ ਚੁੱਪ ਹੀ ਕਰਦਾ। ਓਏ ਛੇਤੀ ਚੱਲੋ।